ਅੱਜ ਆਪਾਂ ਚਰਚਾ ਕਰਨ ਜਾ ਰਹੇ ਹਾਂ ਸੈਲਫ ਅਵੇਅਰਨੈਸ ਅਤੇ ਕੌਨਸ਼ੀਅਸਨੈਸ ਬਾਰੇ। ਇਸ ਵਿਸ਼ੇ 'ਤੇ ਚਰਚਾ ਕਰਨ ਲਈ ਸਾਡੇ ਨਾਲ ਜੁੜੇ ਨੇ ਰਤਨ ਸਿੰਘ ਅਤੇ ਹਰਦਿਆਲ ਸਿੰਘ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਸੈਲਫ ਅਵੇਅਰਨੈਸ ਔਰ ਕੌਨਸ਼ੀਅਸਨੈਸ ਹੈ ਕੀ ਹੈ। ਇਸ ਬਾਰੇ ਚਰਚਾ ਹੋਏਗੀ ਔਰ ਵਿੱਚ ਕੁਛ ਸਵਾਲ ਵੀ ਹੋਣਗੇ ਜਿਨ੍ਹਾਂ ਬਾਰੇ ਅਸੀਂ ਅੱਜ ਚਰਚਾ ਕਰਾਂਗੇ, ਅਤੇ ਇਸ ਬਾਰੇ ਥੋੜ੍ਹਾ ਜਿਹਾ ਚਾਨਣਾ ਹਰਦਿਆਲ ਸਿੰਘ ਜੀ ਪਾਉਣਗੇ। ਸੈਲਫ ਅਵੇਅਰਨੈਸ ਮੇਰੇ ਹਿਸਾਬ ਨਾਲ ਇੱਕ ਉਹ ਥਾਂ ਜਿੱਥੇ ਬੰਦਾ ਆਪਣੇ ਆਪ ਨੂੰ ਥਰਡ ਪਰਸਨ ਪੁਆਇੰਟ ਆਫ ਵਿਊ 'ਤੇ ਦੇਖਦਾ, ਆਪਣੇ ਆਪ ਨੂੰ ਜੱਜ ਕਰਦਾ, ਆਪਣੇ ਆਪ ਨੂੰ ਪਰਖਦਾ। ਅਤੇ ਕੌਨਸ਼ੀਅਸਨੈਸ ਜੀ ਰਤਨ ਸਿੰਘ ਤੁਸੀਂ ਥੋੜ੍ਹਾ ਕਰੋ ਨਾਲ। ਕੌਨਸ਼ੀਅਸਨੈਸ ਆਪਾਂ ਕਹਿ ਸਕਦੇ ਹਾਂ ਕਿ ਇੱਕ ਸਟੇਟ ਆਫ ਮਾਈਂਡ ਜਿਹਦੇ 'ਚ ਜਿਹੜਾ ਇੰਡੀਵਿਜੂਅਲ ਹੈਗਾ ਐਕਸਪੀਰੀਅੰਸ ਕਰਦਾ ਕਿ ਉਹ ਪੂਰਾ ਜਾਗਰੂਕ ਹੈ। ਆਪਣੀ ਲਾਈਫ, ਉਹਦਾ ਜਿਹੜਾ ਇੱਕ ਲਾਈਫ ਸਟਾਈਲ ਹੈਗਾ ਬਹੁਤ ਜ਼ਿਆਦਾ ਸਮੂਥ ਹੈ। ਛੋਟੀ ਛੋਟੀ ਜਿਹੜੀ ਡਿਟੇਲ ਹੈਗੀ ਹੈ ਲਾਈਫ ਦੇ ਤੌਰ 'ਤੇ ਜੇ ਆਪਾਂ ਦੇਖੀਏ, ਉਹ ਉਸ ਇੰਡੀਵਿਜੂਅਲ ਨੂੰ ਉਹ ਹਰ ਇੱਕ ਡਿਟੇਲ, ਮਾਈਨਰ ਡਿਟੇਲ ਉਹਨੂੰ ਪਤਾ ਚੱਲਦੀ ਪਈ ਹੈ। ਇੰਨਾ ਜ਼ਿਆਦਾ ਉਸ ਕੌਨਸ਼ੀਅਸ ਅਤੇ ਸੈਲਫ ਅਵੇਅਰ ਹੋ ਚੁੱਕਿਆ। ਇੱਕ ਤਰ੍ਹਾਂ ਇਹ ਵੀ ਕਹਿ ਸਕਦੇ ਹਾਂ ਕਿ ਹਰ ਤਰ੍ਹਾਂ ਦਾ ਝੂਠ ਖਤਮ ਹੋ ਜਾਂਦਾ ਉੱਥੇ, ਸਿਰਫ ਸੱਚ ਨਿਰੰਤਰ ਚੱਲਦਾ। ਕਿਉਂਕਿ ਝੂਠ ਦੇ ਵਿੱਚ ਹੀ ਵੰਗ ਵਲੇਵੇਂ ਆਉਂਦੇ, ਸੱਚ ਸਿੱਧਾ ਅਤੇ ਸਪਸ਼ਟ ਹੁੰਦਾ। ਇਹੀ ਗੁਰੂ ਸਾਹਿਬ ਜਾਂ ਸਾਰੇ ਕਿਤੇ ਬਾਣੀਆਂ 'ਚ ਦੱਸਦੇ, ਜਾਂ ਕੋਈ ਵੀ ਮਹਾਤਮ ਪੁਰਖ ਉੱਤੇ ਦੱਸਦਾ, ਜਾ ਕੇ ਸਿੱਧਾ ਹੋ ਜਾਂਦਾ ਬੰਦਾ ਜਿਹੜਾ ਇਸ ਵੱਲ ਤੁਰਦਾ। ਇਸ ਤਰ੍ਹਾਂ ਹੀ ਹੈ ਵੀ ਜਦੋਂ ਤੁਸੀਂ ਇੱਕ ਗੱਲਬਾਤ ਦਾ ਹਿੱਸਾ ਹੁੰਦੇ ਹੋ ਅਤੇ ਤੁਸੀਂ ਉਸ ਨਜ਼ਰੀਏ ਨਾਲ ਨਹੀਂ ਵੇਖ ਸਕਦੇ ਜਿਸ ਨਜ਼ਰੀਏ ਨਾਲ ਇੱਕ ਥਰਡ ਪਰਸਨ ਜਾਂ ਤੀਸਰਾ ਬੰਦਾ ਤੁਹਾਨੂੰ ਗੱਲ ਕਰਦਿਆਂ ਵੇਖ ਕੇ ਸਮਝ ਸਕਦਾ ਵੀ ਤੁਸੀਂ ਕਿਸ ਬਾਰੇ ਗੱਲ ਕਰਨ ਦੇ ਹੋ ਜਾਂ ਕੀ ਹੋਣਾ ਚਾਹੀਦਾ, ਕਿਸ ਤਰ੍ਹਾਂ ਹੋਣਾ ਚਾਹੀਦਾ। ਪਰ ਜਦੋਂ ਆਪਾਂ ਆਪਣੇ ਖਿਆਲਾਂ ਨੂੰ ਵੇਖਣ ਲੱਗ ਪੈਂਦੇ ਹਾਂ ਅਤੇ ਉਦੋਂ ਫਿਰ ਇਹ ਸਭ ਦਿਸਣ ਲੱਗ ਪੈਂਦਾ, ਸਹੀ ਗਲਤ ਪਤਾ ਲੱਗਣ ਲੱਗ ਪੈਂਦਾ, ਸੱਚ ਝੂਠ ਦਾ ਫਰਕ ਪਤਾ ਲੱਗਣ ਲੱਗ ਪੈਂਦਾ। ਸੋ ਇਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਸੈਲਫ ਅਵੇਅਰਨੈਸ ਇਹ ਚੀਜ਼ ਹੁੰਦੀ ਹੈ। ਅਤੇ ਇਸ ਬਾਰੇ ਆਪਾਂ ਥੋੜ੍ਹਾ ਜਿਹਾ ਹੋਰ ਅੱਗੇ ਵੇਖਾਂਗੇ ਵੀ ਇਸ ਦਾ ਰੋਜ਼ਾਨਾ ਜ਼ਿੰਦਗੀ ਉੱਤੇ ਕੀ ਪ੍ਰਭਾਵ ਹੈ ਔਰ ਡੇਲੀ ਲਾਈਫ ਦੇ ਵਿੱਚ ਆਪਾਂ ਇਹਨੂੰ ਕਿਵੇਂ ਵਰਤ ਸਕਦੇ ਹਾਂ, ਜਾਂ ਆਪਾਂ ਕਿਵੇਂ ਇਸ ਚੀਜ਼ ਨੂੰ ਆਪਣੇ ਅੰਦਰ ਪਛਾਣ ਸਕਦੇ ਹਾਂ। ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕਣ ਦੇ ਵਿੱਚ ਇਸ ਚੀਜ਼ ਦਾ ਮਹੱਤਵ ਹੈ। ਤੁਸੀਂ ਰੋਜ਼ਾਨਾ ਜ਼ਿੰਦਗੀ ਉਸ ਤਰੀਕੇ ਨਾਲ ਜੀ ਹੀ ਨਹੀਂ ਸਕਦੇ ਜਿਵੇਂ ਤੁਸੀਂ ਸੈਲਫ ਅਵੇਅਰ ਹੋ ਕੇ ਜੀਂਦੇ ਹੋ। ਫ਼ਰਕ ਕੀ ਹੈ ਦੋਵਾਂ 'ਚ? ਫ਼ਰਕ ਇਹ ਵੇ ਵੀ ਜਦੋਂ ਤੁਸੀਂ ਸੈਲਫ ਅਵੇਅਰ ਨਹੀਂ ਹੁੰਦੇ, ਤੁਹਾਨੂੰ ਆਪਣਾ ਖਿਆਲ ਹੀ ਨਹੀਂ ਹੁੰਦਾ, ਉਦੋਂ ਤੁਸੀਂ ਜਿਸ ਤਰ੍ਹਾਂ ਜੀ ਰਹੇ ਹੁੰਦੇ ਹੋ, ਤੁਸੀਂ ਇੱਕ ਬਿਲਕੁਲ ਮਕੈਨੀਕਲ ਆਰਡਰ 'ਚ ਜੀਂਦੇ ਹੁੰਦੇ ਹੋ। ਤੁਹਾਨੂੰ ਆਪਣੀ ਸੁਰਤ ਜਾਂ ਆਪਣੇ ਆਪ 'ਤੇ ਕੋਈ ਫੋਕਸ ਨਹੀਂ ਹੁੰਦਾ। ਬੇਸਿਕਲੀ ਤੁਹਾਡਾ ਫੋਕਸ ਹੁੰਦਾ ਹੈ ਬਾਹਰਲੀਆਂ ਚੀਜ਼ਾਂ 'ਤੇ, ਜੋ ਕਿ ਅਨਅਵੇਅਰ ਹੋ ਕੇ ਵੀ ਈਜ਼ੀਲੀ ਕੀਤਾ ਜਾ ਸਕਦਾ। ਆਪਣੇ ਆਪ 'ਤੇ ਫੋਕਸ ਕਰਨਾ ਜਿਹੜਾ ਹੈ, ਇਹ ਇੱਕ ਅਵੇਅਰਨੈਸ ਦਾ ਵਿਸ਼ਾ ਹੈ। ਜੇ ਤੁਸੀਂ ਕੁਛ ਅਵੇਅਰਨੈਸ ਬਾਰੇ ਜਾਣਦੇ ਹੋ ਜਾਂ ਤੁਸੀਂ ਸੈਲਫ ਕੌਨਸ਼ੀਅਸ ਹੋ ਥੋੜ੍ਹੇ ਬਹੁਤ, ਫਿਰ ਤੁਸੀਂ ਆਪਣੇ ਆਪ ਨੂੰ ਓਬਜ਼ਰਵ ਕਰ ਸਕਦੇ ਹੋ ਵੀ ਤੁਸੀਂ ਕੀ ਕਰਨ ਦੇ ਹੋ। ਹੁਣ ਫੋਰ ਐਗਜ਼ਾਮਪਲ ਆਪਾਂ ਲੋਕਾਂ ਨੂੰ ਵੇਖਦੇ ਹਾਂ ਵੀ ਕੋਈ ਬੰਦਾ ਸਾਡੇ ਨਾਲ ਈਰਖਾ ਕਰਨ ਦਿਆ ਹੈ, ਜਾਂ ਕੋਈ ਬੰਦਾ ਸਾਡਾ ਕਿਤੇ ਕੁਛ ਮਾੜਾ ਕਰਨ ਬਾਰੇ ਸੋਚਣ ਦਿਆ ਹੈ, ਸਾਡੇ ਨਾਲ ਕੋਈ ਜ਼ਬਰਦਸਤੀ ਕੁਛ ਗਲਤ ਕਰਨ ਦਿਆ ਹੈ, ਕਰਨ ਦੀ ਇੱਛਾ ਦੇ ਵਿੱਚ। ਅਤੇ ਆਪਾਂ ਨੂੰ ਸਿਰਫ ਲੋਕ ਦਿਸਦੇ ਨੇ ਕਿ ਲੋਕ ਕਿੰਨੇ ਮਾੜੀ ਸੋਚਦੇ ਨੇ। ਕਈ ਵਾਰ ਆਪਾਂ ਸੋਚਦੇ ਹਾਂ ਵੀ ਲੋਕ ਹਮੇਸ਼ਾ ਗਲਤੀ ਕਰਨ ਬਾਰੇ ਸੋਚਦੇ ਨੇ, ਕੁਛ ਨਾ ਕੁਛ ਕਿਸੇ ਦਾ ਕੁਛ ਨਾ ਕੁਛ ਵਿਗਾੜਨ ਬਾਰੇ ਸੋਚਦੇ ਨੇ। ਅਤੇ ਪਰ ਆਪਾਂ ਕਦੀ ਆਪਣੇ ਆਪ ਦੇ ਉੱਤੇ ਨਹੀਂ ਕਦੇ ਧਿਆਨ ਮਾਰਿਆ ਵੀ ਅਸੀਂ ਲੋਕਾਂ ਬਾਰੇ ਕੀ ਸੋਚਦੇ ਹਾਂ। ਅਸੀਂ ਸੋਚਦੇ ਵੀ ਸ਼ਾਇਦ ਅਸੀਂ ਪਤਾ ਨਹੀਂ ਹਮੇਸ਼ਾ ਸਹੀ ਸੋਚਦੇ ਹਾਂ, ਪਰ ਅਸੀਂ ਵੀ ਉਹਨਾਂ ਲੋਕਾਂ 'ਚੋਂ ਹੀ ਹਾਂ। ਜਿੱਦਣ ਤੁਸੀਂ ਸੈਲਫ ਅਵੇਅਰ ਹੁੰਦੇ ਹੋ, ਉਦੋਂ ਤੁਹਾਨੂੰ ਆਪਣੀਆਂ ਹਰਕਤਾਂ ਦਿਸਣੀਆਂ ਸ਼ੁਰੂ ਹੁੰਦੀਆਂ ਨੇ। ਸਭ ਤੋਂ ਵੱਡੀ ਤਾਂ ਗੱਲ ਇਹ ਹੁੰਦੀ ਹੈ। ਜਿਵੇਂ ਸ਼ੁਰੂਆਤ ਹੀ ਇੱਥੋਂ ਹੁੰਦੀ, ਜਦੋਂ ਬੰਦਾ ਸੈਲਫ ਅਵੇਅਰ ਹੁੰਦਾ ਹੈ, ਉਹ ਸ਼ੁਰੂਆਤ ਹੀ ਆਪਣੇ ਆਪ ਤੋਂ ਕਰਦਾ ਹੈ। ਜਿਵੇਂ ਇੱਕ ਛੋਟੀ ਛੋਟੀ ਜੇ ਉਹ ਕੋਈ ਵੀ ਹਰਕਤ ਹੁੰਦੀ ਪਈ ਹੈ, ਆਪਾਂ ਉਦੋਂ ਹੀ ਉਹਨਾਂ ਨੂੰ ਪੁਆਇੰਟ ਆਊਟ ਕਰਦੇ ਹਾਂ। ਬਿਲਕੁਲ, ਆਪਣੇ ਸਾਰੇ ਜਿੰਨੇ ਗੁਰੂ ਹੋਏ ਨੇ, ਜੋ ਗੁਰਬਾਣੀ ਦੇ ਵਿੱਚ ਆਪਾਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ, ਉਹ ਸਾਰੀ ਸੈਲਫ ਅਵੇਅਰਨੈਸ ਔਰ ਕੌਨਸ਼ੀਅਸਨੈਸ 'ਤੇ ਹੀ ਬੇਸਡ ਹੈ। ਕਿਵੇਂ ਤੁਸੀਂ ਆਪਣੇ ਆਪ ਨੂੰ ਨੋਟਿਸ ਕਰਨਾ ਸ਼ੁਰੂ ਕਰ ਸਕਦੇ ਹੋ, ਜਾਂ ਆਪਣੀਆਂ ਗਤੀਵਿਧੀਆਂ ਕਿਵੇਂ ਦੇਖ ਸਕਦੇ ਹੋ ਤੁਸੀਂ। ਫਿਲਹਾਲ ਤੱਕ ਆਪਾਂ ਸਿਰਫ ਸਾਹਮਣੇ ਵਾਲੇ ਨੂੰ ਦੇਖਦੇ ਹਾਂ ਵੀ ਉਹ ਕੀ ਕਰਨ ਦਿਆ, ਔਰ ਇਹ ਸਾਰੀ ਜੜ੍ਹ ਹੈ ਸਾਰੀਆਂ ਪ੍ਰੋਬਲਮਾਂ ਦੀ, ਸਾਰੀਆਂ ਪਰੇਸ਼ਾਨੀਆਂ ਦੀ, ਸਾਰੇ ਡਿਪਰੈਸ਼ਨ, ਐਂਗਜ਼ਾਇਟੀ, ਸਾਰੀਆਂ ਚੀਜ਼ਾਂ ਇੱਥੋਂ ਕ੍ਰੀਏਟ ਹੁੰਦੀਆਂ ਨੇ। ਤੁਸੀਂ ਆਪਣੇ ਆਪ ਨੂੰ ਜਦੋਂ ਬਿਲਕੁਲ ਡਿਟਰਮਿਨ ਹੀ ਨਹੀਂ ਕਰ ਪਾਉਂਦੇ ਵੀ ਤੁਹਾਡਾ ਕੀ ਰੋਲ ਹੈ ਹਰ ਇੱਕ ਸਿਚੁਏਸ਼ਨ ਦੇ ਵਿੱਚ, ਤੁਸੀਂ ਕਿੱਥੇ ਯੋਗਦਾਨ ਪਾ ਰਹੇ ਹੋ, ਤੁਸੀਂ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਪਾਉਂਦੇ। ਨਾ ਕੰਟਰੋਲ ਕਰਨ ਕਰਕੇ ਜਿਹੜੀ ਵੀ ਚੀਜ਼ ਕੋਈ ਹੈਪਨ ਹੁੰਦੀ ਹੈ, ਉਹਦੀ ਤਕਲੀਫ ਤੁਸੀਂ ਝੇਲਦੇ ਹੋ ਕਿ ਤੁਸੀਂ ਤਾਂ ਕਦੇ ਚਾਹ ਹੀ ਨਹੀਂ ਹੁੰਦਾ ਕਿ ਹੋਵੇ। ਤੁਹਾਨੂੰ ਤਾਂ ਪਤਾ ਹੀ ਨਹੀਂ ਕਿ ਹੋਣ ਦਿਆ ਤੁਹਾਡੇ ਨਾਲ, ਤੁਹਾਡਾ ਧਿਆਨ ਨਹੀਂ ਹੁੰਦਾ ਆਪਣੇ ਆਪ 'ਤੇ ਕਦੀ। ਇੱਥੇ ਕਈ ਵਾਰੀ ਇੱਕ ਹੋਰ ਚੀਜ਼ ਵੀ ਹੋ ਜਾਂਦੀ ਹੈ ਵੀ ਆਪਾਂ ਸੋਚਦੇ ਹਾਂ ਵੀ ਆਪਾਂ ਜੋ ਕਰਨ ਦੇ ਹਾਂ ਸਾਨੂੰ ਪਤਾ ਹੈ,
ਔਰ ਆਪਾਂ ਸੋਚਦੇ ਹਾਂ ਵੀ ਜੋ ਅਸੀਂ ਕਰਨ ਦੇ ਹਾਂ ਅਸੀਂ ਵੇਖ ਵੀ ਪਾ ਰਹੇ ਹਾਂ, ਸਮਝ ਵੀ ਪਾ ਰਹੇ ਹਾਂ, ਪਰ ਫਿਰ ਵੀ ਆਪਾਂ ਨੂੰ ਉਸ ਚੀਜ਼ ਦਾ ਪਰਿਣਾਮ ਉਵੇਂ ਨਹੀਂ ਮਿਲਦਾ ਵੀ ਜਿਵੇਂ ਆਪਾਂ ਸੋਚਿਆ ਹੁੰਦਾ ਹੈ ਜਾਂ ਆਪਾਂ ਚਾਹੁੰਦੇ ਹੁੰਦੇ ਹਾਂ। ਹਾਲਾਂਕਿ ਆਪਾਂ ਜੇ ਵਿਚਾਰ ਕੇ ਆਪਣੇ ਅੰਦਰ ਵਹਿੰਦੇ ਵੀ ਹਾਂ ਤਾਂ ਵੀ ਆਪਾਂ ਨੂੰ ਐਵੇਂ ਲੱਗਦਾ ਵੀ ਨਹੀਂ ਆਪਾਂ ਬਿਲਕੁਲ ਸਹੀ ਹੀ ਕਰਨ ਦੇ ਆ, ਪਰ ਉਸ ਤਰ੍ਹਾਂ ਨਹੀਂ ਵੀ ਹੁੰਦਾ। ਕਈ ਵਾਰ ਉਹ ਇੱਕ ਸਮਝ ਜਦੋਂ ਪੈਦਾ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਫਿਰ ਉਹ ਚੀਜ਼ਾਂ ਇੱਕ ਕਹਿ ਲਓ ਵੀ ਨਿਊਟਰਲ ਪਰਸਪੈਕਟਿਵ ਤੋਂ ਸਾਨੂੰ ਸਮਝ ਆਉਣ ਲੱਗ ਪੈਂਦੀਆਂ ਨੇ। ਇੱਕ ਆਪਾਂ ਉੱਥੋਂ ਦੇਖਣ ਨਜ਼ਰੀਏ ਉਸ ਤੋਂ ਦੇਖਣ ਲੱਗ ਪੈਂਦੇ ਆ ਵੀ ਆਪਾਂ ਨੂੰ ਫਿਰ ਸਹੀ ਗਲਤ ਪਤਾ ਲੱਗਣ ਲੱਗ ਪੈਂਦਾ। ਹਾਂ, ਉਸ ਤੋਂ ਪਹਿਲਾਂ ਤੁਸੀਂ ਸਹੀ ਗਲਤ ਸਮਝਦੇ ਹੀ ਅਨਅਵੇਅਰ ਆਪਣੀ ਕੰਡੀਸ਼ਨ ਦੇ ਵਿੱਚ ਤੁਸੀਂ ਗਲਤ ਸਹੀ ਵੀ ਉਹਨਾਂ ਚੀਜ਼ਾਂ ਨੂੰ ਸਮਝਦੇ ਹੋ ਨਾ। ਹੁਣ ਜੇ ਤੁਸੀਂ ਸੋਚਦੇ ਹੋ ਵੀ ਗਲਤ ਕੀ ਹੈ ਮੇਰੇ ਨਾਲ, ਮੈਂ ਬਿਲਕੁਲ ਸਹੀ ਕਰਨ ਦਿਆ ਵਾਂ, ਮੇਰੇ ਨਾਲ ਗਲਤ ਹੋਣ ਦਿਆ ਹੈ, ਤੁਸੀਂ ਦੇਖੋਗੇ ਵੀ ਉਹਨੂੰ, ਤੇ ਤੁਸੀਂ ਦੇਖੋਗੇ ਵੀ ਦੂਜੀਆਂ ਚੀਜ਼ਾਂ ਨੂੰ, ਆਪਣੇ ਆਪ ਨੂੰ ਤਾਂ ਫਿਰ ਨਹੀਂ ਤੁਸੀਂ ਦੇਖਦੇ। ਤੁਸੀਂ ਸਾਹਮਣੇ ਵਾਲੇ ਨੂੰ ਜੱਜ ਕਰਨ ਦੇ ਹੁੰਦੇ ਵੀ ਇਹਨੇ ਗਲਤੀ ਕੀਤੀ ਜਿਹਦੇ ਕਰਕੇ ਮੈਂ ਪਰੇਸ਼ਾਨ ਹੁੰਦੇ ਆ, ਤੁਸੀਂ ਉਹਨੂੰ ਬਲੇਮ ਕਰਨ ਦੇ ਹੁੰਦੇ ਹੋ ਉਸ ਚੀਜ਼ ਦੇ ਵਿੱਚ। ਸਭ ਤੋਂ ਪਹਿਲਾਂ ਗੱਲ ਨਜ਼ਰੀਆ ਬਦਲਣ ਦੀ ਹੀ ਹੈ, ਫਿਰ ਹੀ ਆਪਾਂ ਫਿਗਰ ਆਊਟ ਕਰ ਸਕਦੇ ਹਾਂ ਵੀ ਕੀ ਸਹੀ ਔਰ ਗਲਤ ਹੈ। ਬਿਲਕੁਲ, ਪਹਿਲਾਂ ਆਪਣੇ ਆਪ ਨੂੰ ਪਰਖੇ, ਕਿੱਥੇ ਮੈਂ ਸਹੀ ਹਾਂ ਕਿੱਥੇ ਗਲਤ ਹਾਂ, ਮੇਰਾ ਕੀ ਇਸ ਸਿਚੁਏਸ਼ਨ ਦੇ ਵਿੱਚ ਮੇਰੀ ਕੀ ਗਲਤੀ ਸੀ ਪਹਿਲਾਂ। ਸ਼ੁਰੂਆਤ ਹੀ ਇਸੇ ਚੀਜ਼ ਤੋਂ ਹੁੰਦੀ ਹੈ, ਸ਼ੁਰੂਆਤ ਹੀ ਮਤਲਬ ਬਿਲਕੁਲ ਇਹ ਬਿਲਕੁਲ ਸਟਾਰਟਿੰਗ ਪੁਆਇੰਟ ਹੈ। ਪਰ ਆਮ ਬੰਦਾ ਮੇਰੇ ਹਿਸਾਬ ਨਾਲ ਜਿਵੇਂ ਮੈਂ ਦੇਖ ਰਿਹਾ ਕਿ ਆਮ ਬੰਦਾ ਆਪਣੀ ਗੱਲ ਹੀ ਕਰਦਾ, ਆਪਣੇ ਆਪ ਨੂੰ ਦੇਖਣ ਨੂੰ ਵੀ ਬੜਾ, ਹਰ ਕੋਈ ਨਹੀਂ ਦੇਖਦਾ ਆਪਣੇ ਆਪ ਨੂੰ, ਦੇਖਣਾ ਵੀ ਨਹੀਂ ਚਾਹੁੰਦਾ ਆਪਣੇ ਆਪ ਨੂੰ। ਨਹੀਂ, ਆਪਣੇ ਆਪ ਨੂੰ ਤਾਂ ਦੇਖਣਾ ਹੀ ਨਹੀਂ ਨਾ ਚਾਹੁੰਦੇ ਹੋ। ਆਪਣੇ ਆਪ ਨੂੰ ਦੇਖਣ ਤੋਂ ਬਾਅਦ ਸਭ ਤੋਂ ਪਹਿਲਾਂ ਰੀਅਲਾਈਜੇਸ਼ਨ ਇਹ ਹੋਣੀ ਸ਼ੁਰੂ ਹੁੰਦੀ ਹੈ ਕਿ ਇੰਨੇ ਚਿਰ ਤੱਕ ਮੈਂ ਸਾਰਾ ਕੁਝ ਤੇ ਬੇਵਕੂਫੀ ਦੇ ਵਿੱਚ ਕਰਨ ਦਿਆ ਹਾਂ, ਉਹਨੂੰ ਦੇਖਣਾ ਨਹੀਂ ਚਾਹੁੰਦੇ। ਸੋ ਜਦੋਂ ਵੀ ਸੈਲਫ ਅਵੇਅਰਨੈਸ ਦੀ ਕੋਈ ਵੀ ਗਲਿੰਪਸ ਉਹਦਾ ਆਉਣਾ ਸ਼ੁਰੂ ਹੁੰਦਾ ਹੈ, ਬੰਦਾ ਸਭ ਤੋਂ ਪਹਿਲਾਂ ਉਹਨੂੰ ਅਵੋਇਡ ਕਰਨਾ ਚਾਹੁੰਦਾ ਹੈ ਵੀ ਕਿਉਂਕਿ ਉਹਦੇ ਵਿੱਚ ਤੇ ਗਲਤੀਆਂ ਸਾਰੀਆਂ ਆਪਣੀਆਂ ਦਿਖਦੀਆਂ ਨੇ, ਉਹ ਦੇਖਣੀਆਂ ਨਹੀਂ ਚਾਹੁੰਦੇ ਆਪਾਂ, ਕਿਉਂਕਿ ਉਹ ਬੜੇ ਸਾਲਾਂ ਦੀ ਇੱਕ ਜਿਹੜੀ ਆਦਤ ਬਣੀ, ਇੱਕ ਜਿਹੜਾ ਪ੍ਰੋਸੈਸ ਸੀ ਉਹ ਉੱਥੇ ਹੀ ਸ਼ੈਟਰਡ ਹੋ ਜਾਣਾ। ਬਿਲਕੁਲ। ਔਰ ਹਾਂ, ਉਹ ਆਪਣੀ ਇੰਨੇ ਚਿਰ ਦੀ ਜੋ ਜ਼ਿੰਦਗੀ ਆਪਾਂ ਜੀਂਦੇ ਹਾਂ, ਸਭ ਤੋਂ ਪਹਿਲਾਂ ਅਹਿਸਾਸ ਹੀ ਇਹ ਹੋਣਾ ਸ਼ੁਰੂ ਹੁੰਦਾ ਹੈ ਵੀ ਆਪਾਂ ਬੇਵਕੂਫੀ ਦੇ ਵਿੱਚ ਜੀਂਦੇ ਸਾਂ, ਆਪਾਂ ਕਦੀ ਧਿਆਨ ਹੀ ਨਹੀਂ ਦਿੱਤਾ ਇੰਪੋਰਟੈਂਟ ਚੀਜ਼ਾਂ 'ਤੇ। ਇਹ ਅਹਿਸਾਸ ਆਪਣੇ ਆਪ 'ਚ ਇੱਕ ਬਹੁਤ ਵੱਡਾ ਇੱਕ ਸੱਚ ਜੋ ਆਪਣਾ ਸਾਹਮਣੇ ਆਉਂਦਾ ਹੈ, ਇੱਕ ਬਲੈਕ ਟਰੂਥ ਜਿਹੜਾ ਕਦੀ ਆਪਾਂ ਇਮੈਜਿਨ ਹੀ ਨਹੀਂ ਕੀਤਾ ਵੀ ਸ਼ਾਇਦ ਹੋਏਗਾ ਵੀ ਕਿਤੇ। ਆਪਾਂ ਤਾਂ ਹਮੇਸ਼ਾ ਸੋਚਦੇ ਰਹੇ ਹਾਂ ਵੀ ਲੋਕਾਂ ਦੀ ਗਲਤੀ ਹਰ ਇੱਕ ਸਾਡੀ ਸਿਚੁਏਸ਼ਨ ਦੇ ਵਿੱਚ ਜਿਹੜੀ ਆਪਾਂ ਸਫਰ ਕਰਨ ਦਾ ਆ, ਤੇ ਅਚਾਨਕ ਸੈਲਫ ਰੀਅਲਾਈਜੇਸ਼ਨ ਦਾ ਇੱਕ ਵੀ ਗਲਿੰਪਸ ਤੁਹਾਨੂੰ ਆਉਂਦਾ, ਉਹਦੇ ਨਾਲ ਰੀਅਲਾਈਜੇਸ਼ਨ ਹੀ ਇਹ ਹੁੰਦੀ ਹੈ ਕਿ ਇਹ ਸਾਰੀਆਂ ਗਲਤੀਆਂ ਮੇਰੀਆਂ ਸਨ, ਕਿਸੇ ਦੇ ਵਿੱਚ ਕੋਈ ਗਲਤੀ ਨਹੀਂ ਗੀ। ਪਰ ਉਹ ਚੀਜ਼ ਫਿਰ ਆਪਾਂ ਵੇਖਣੀ ਨਹੀਂ ਚਾਹੁੰਦੇ, ਉੱਥੇ ਫਟਾਫਟ ਅੱਖਾਂ ਬੰਦ ਕਰਕੇ ਕਿਤੇ ਹੋਰ ਕਿਸੇ ਧਿਆਨ ਲਾ ਲੈਂਦੇ ਹਾਂ, ਕਿਸੇ ਹੋਰ ਨੂੰ, ਫਿਰ ਆਪਾਂ ਬਲੇਮ ਕਰਨ ਲੱਗ ਜਾਂਦੇ ਹਾਂ। ਰਿਸਪੌਂਸਿਬਿਲਟੀ ਆ ਜਾਂਦੀ ਨਾ ਸਾਰੇ ਸਿਚੁਏਸ਼ਨ ਦੀ, ਆਪਣੇ ਹੱਥ ਆ ਜਾਂਦੀ ਸਾਰੀ। ਸੋ ਇਹ ਇੱਕ ਬਹੁਤ ਵੱਡੀ ਸਮਝ ਲਓ ਵੀ ਇੱਕ ਕੁਦਰਤ ਦੀ ਕੋਈ ਦੇਣ ਹੋਵੇ ਜਾਂ ਕੋਈ ਇਹੋ ਜਿਹਾ ਤੁਹਾਡਾ ਕਰਮ ਅੱਗੇ ਆਵੇ ਜਿਹਦੇ ਕਰਕੇ ਤੁਸੀਂ ਇੰਨੇ ਕੁ ਉਤਸ਼ਾਹਿਤ ਹੋ ਸਕੋ ਕਿ ਤੁਸੀਂ ਸੈਲਫ ਰੀਅਲਾਈਜੇਸ਼ਨ ਨੂੰ ਸਟਾਰਟ ਕਰ ਸਕੋ ਆਪਣੇ ਅੰਦਰ। ਕਿਉਂਕਿ ਮੈਂ ਵੀ ਐਕਸਪੀਰੀਅੰਸ ਕੀਤਾ ਹੈ, ਕਾਫੀ ਮਤਲਬ ਡਿਫਿਕਲਟ ਹੈ ਇਹਨੂੰ ਰਿਅਲਾਈਜ਼ ਕਰਨਾ, ਕਿਉਂਕਿ ਬੰਦੇ ਦੀਆਂ ਜਿਹੜੀਆਂ ਹੈਬਿਟਸ ਨੇ ਉਹ ਉਸ ਤਰੀਕੇ ਨਾਲ ਮਤਲਬ ਬਣੀਆਂ ਹੋਈਆਂ ਨੇ, ਉਹਦੀ ਫੰਕਸ਼ਨਿੰਗ ਉਸ ਤਰੀਕੇ ਦੇ ਨਾਲ ਹੈ ਕਿ ਉਹ ਜੇ ਰਿਅਲਾਈਜ਼ ਕਰਨਾ ਵੀ ਚਾਹਵੇ ਉਹ ਕਿਤੇ ਨਾ ਕਿਤੇ ਉਹ ਆਦਤ ਆ ਜਾਂਦੀ ਸਾਹਮਣੇ। ਬਿਲਕੁਲ, ਆਦਤ ਸਾਹਮਣੇ ਆ ਜਾਂਦੀ। ਤੇ ਫਿਰ ਉੱਥੇ ਬਹੁਤ ਮਤਲਬ ਇੱਕ ਤਰੀਕੇ ਨਾਲ ਉਦੋਂ ਔਖਾ ਹੁੰਦਾ ਬੰਦੇ ਨੂੰ ਕਿ ਉਹ ਕਿਵੇਂ, ਮਤਲਬ ਜੇ ਉਹਨੂੰ ਪਤਾ ਵੀ ਚੱਲਦਾ ਪਿਆ ਕਿ ਇੱਥੇ ਉਹ ਗਲਤ ਹੈ, ਜਿਹੜਾ ਉਹਦਾ ਸਾਰਾ ਪ੍ਰੋਸੈਸ ਹੈ, ਜਿੰਨਾ ਵੀ ਉਹਨੇ ਹੁਣ ਤੱਕ ਲਾਈਫ ਟਾਈਮ 'ਚ ਕੁਛ ਵੀ ਕਰਦਾ ਪਿਆ, ਉਹ ਜੇ ਪੈਟਰਨ ਗਲਤ ਹੈ, ਤੇ ਉੱਥੇ ਫਿਰ ਉਹ ਕਿਵੇਂ ਇੱਕ ਮਤਲਬ ਬੋਲਡ ਸਟੈਪ ਲੈ ਕੇ ਉੱਤੋਂ ਉੱਭਰ ਸਕਦਾ ਹੈ। ਵੇਖੋ, ਇਹ ਚੀਜ਼ ਜਿਹੜੀ ਹੈ ਨਾ, ਇਹ ਇਨੀਸ਼ੀਅਲੀ ਜਦੋਂ ਇੱਕਦਮ ਤੁਹਾਨੂੰ ਦਿਸਦਾ ਹੈ ਵੀ ਤੁਸੀਂ ਪਿੱਛੇ ਤੱਕ ਝਾਤੀ ਮਾਰਦੇ ਹੋ, ਸਾਰੀ ਫਾਊਂਡੇਸ਼ਨ ਤੱਕ ਤੁਸੀਂ ਜਾ ਕੇ ਥੱਲੇ ਤੱਕ ਵੇਖਦੇ ਹੋ, ਤੁਸੀਂ ਫਾਊਂਡੇਸ਼ਨ ਤੋਂ ਹੀ ਗਲਤੀਆਂ ਕਰਨੀਆਂ ਸ਼ੁਰੂ ਕੀਤੀਆਂ ਹੁੰਦੀਆਂ ਨੇ, ਤੇ ਉਹਨਾਂ ਨੂੰ ਤੁਸੀਂ ਇੱਕਦਮ ਇੰਪਰੂਵ ਵੀ ਨਹੀਂ ਕਰ ਸਕਦੇ। ਇੱਥੇ ਗੱਲ ਜਿਹੜੀ ਹਰਦਿਆਲ ਕਰਨ ਦਿਆ ਉਹ ਹੁੰਦੀ ਹੈ ਵੀ ਤੁਸੀਂ ਥਰਡ ਪਰਸਨ ਹੋ ਕੇ ਫਿਲਹਾਲ ਤੇ ਨੋਟਿਸ ਹੀ ਕਰੋ। ਤੁਸੀਂ ਇੱਕ ਇਸ ਚੀਜ਼ ਨੂੰ ਪਛਾਣਨਾ ਸ਼ੁਰੂ ਕਰੋ ਵੀ ਤੁਸੀਂ ਹਰ ਜਗ੍ਹਾ ਕਿਸੇ ਦੀ ਗਲਤੀ ਮੰਨਦੇ ਆਏ ਹੋ ਜਾਂ ਸਿਚੁਏਸ਼ਨ ਦੀ ਗਲਤੀ ਮੰਨਦੇ ਆਏ ਹੋ, ਹਰ ਜਗ੍ਹਾ ਤੁਹਾਡੀ ਹੀ ਗਲਤੀ। ਜੋ ਤੁਸੀਂ ਇਹਨੂੰ ਥੋੜ੍ਹੇ ਟਾਈਮ ਤੱਕ ਨੋਟਿਸ ਕਰਦੇ ਰਹਿੰਦੇ ਹੋ ਤਾਂ ਤੁਹਾਨੂੰ ਇਨਫ ਕੌਨਫੀਡੈਂਸ ਹੋ ਜਾਂਦਾ ਹੈ ਉਹ ਸਟੈਪ ਲੈਣ ਵਾਸਤੇ ਵੀ ਹੁਣ ਸਟੈਪ ਲਿਆ ਜਾਵੇ ਔਰ ਇਹਨਾਂ ਗਲਤੀਆਂ ਨੂੰ ਰੋਕਿਆ ਜਾਵੇ, ਇਹ 'ਚ ਮੰਨਿਆ ਜਾਵੇ ਕਿ ਇਹ ਸਾਡੀਆਂ ਗਲਤੀਆਂ ਨੇ। ਆਪਾਂ ਬਹੁਤ ਛੇਤੀ ਇਹ ਚੀਜ਼ ਅਪਣਾ ਲੈਂਦੇ ਹਾਂ ਵੀ ਆਪਾਂ ਆਪਣਾ ਨਹੀਂ ਵੇਖਦੇ, ਆਪਾਂ ਇਲਜ਼ਾਮ ਸਾਰਾ ਕਿਸੇ 'ਤੇ ਲਾ ਦਿੰਦੇ ਹਾਂ। ਅਤੇ ਉਹ ਜਿਸ ਤਰ੍ਹਾਂ ਕਿਹਾ ਵੀ ਇਹ ਮਤਲਬ ਇਲਜ਼ਾਮ ਕਿਸੇ 'ਤੇ ਲਾਉਣ ਤੋਂ ਪਹਿਲਾਂ ਉਹ ਹੀ ਤੁਸੀਂ ਸੁਭਾਅ ਬਣਿਆ ਹੁੰਦਾ ਹੈ ਕਿ ਆਪਾਂ ਕੁਛ ਨਹੀਂ ਸਮਝ ਆਇਆ ਅਤੇ ਇਲਜ਼ਾਮ ਕਿਸੇ 'ਤੇ ਸੁੱਟਤਾ, ਕੁਛ ਵੀ ਨਹੀਂ ਦਿਸਣ ਦਿਆ ਅਤੇ ਇਲਜ਼ਾਮ ਆਪਾਂ ਕਿਸੇ ਹੋਰ ਚੀਜ਼ 'ਤੇ ਲਾਤਾ। ਪਰ ਇਸ ਤਰ੍ਹਾਂ ਹੀ ਇਹ ਵੀ ਕਹਿ ਸਕਦੇ ਹਾਂ ਵੀ ਈਗੋ ਕਰਕੇ, ਹਿਊਮਨ ਈਗੋ ਕਰਕੇ ਆਪਾਂ ਆਪਣੇ ਆਪ ਨੂੰ
ਵੇਖਣਾ ਨਹੀਂ ਸਹੀ ਸਮਝਦੇ ਜਾਂ ਵੇਖ ਨਹੀਂ ਪਾਉਂਦੇ ਜਾਂ ਅੱਖਾਂ ਉੱਤੇ ਪਰਦਾ ਪਿਆ ਹੁੰਦਾ ਹੈ, ਇਹ ਹਰ ਇੱਕ ਬੰਦੇ ਟੂ ਬੰਦੇ 'ਤੇ ਡਿਪੈਂਡ ਕਰਦਾ ਵੀ ਉਹ ਕਿਸ ਤਰ੍ਹਾਂ ਆਪਣਾ ਜੀਵਨ ਜੀ ਰਿਹਾ ਹੈ। ਔਰ ਇੱਕ ਬਹੁਤ ਵੱਡਾ ਸੈਲਫ ਅਵੇਅਰਨੈਸ ਦੀ ਕਮੀ ਦਾ ਐਗਜ਼ਾਮਪਲ ਹੈ ਹੀ ਇਹ ਵੇ, ਇਹਦਾ ਮੈਕੈਨਿਜ਼ਮ ਹੈ ਹੀ ਇਹ ਵੇ ਕਿ ਤੁਸੀਂ ਆਪਣੇ ਇਮੋਸ਼ਨਸ, ਆਪਣੀ ਈਗੋ ਜਾਂ ਇਹਨਾਂ ਚੀਜ਼ਾਂ ਦੇ ਕੰਟਰੋਲ 'ਚ ਹੁੰਦੇ ਹੋ। ਇਹ ਚੀਜ਼ਾਂ ਤੁਹਾਡੇ ਕੰਟਰੋਲ 'ਚ ਨਹੀਂ ਹੁੰਦੀਆਂ। ਸੈਲਫ ਅਨਅਵੇਅਰ ਜਦੋਂ ਬੰਦਾ ਹੁੰਦਾ ਹੈ ਤੇ ਉਹ ਸਭ ਤੋਂ ਵੱਡੀ ਪ੍ਰੋਬਲਮ ਹੀ ਇਹ ਫੇਸ ਕਰਨ ਦਿਆ ਹੁੰਦਾ। ਉਹਦੇ ਕੰਟਰੋਲ 'ਚ ਕੁਛ ਹੈ ਹੀ ਨਹੀਂ। ਉਹ ਆਪ ਇਹਨਾਂ ਚੀਜ਼ਾਂ ਦੇ ਇਮੋਸ਼ਨਸ ਦੇ ਕੰਟਰੋਲ ਦੇ ਵਿੱਚ, ਇਮੋਸ਼ਨਸ ਉਹਨੂੰ ਡਾਇਰੈਕਟ ਕਰਨ ਦੇ ਨੇ ਵੀ ਕਿਹੜੇ ਹੁਣ ਉਹਨਾਂ ਨੂੰ ਉਹਨੇ ਇਮੋਸ਼ਨਸ ਨੇ ਉਹਨੂੰ ਕਿਹੜੇ ਖੱਡੇ ਸੁੱਟਣਾ ਹੈ। ਇਹ ਹੁਣ ਇਮੋਸ਼ਨਸ ਦੇ ਹੱਥ 'ਚ, ਆਪਣੇ ਦੇ ਹੱਥ 'ਚ ਨਹੀਂ ਕਿਤੇ ਰਹਿੰਦਾ। ਇੱਕ ਹੋਰ ਆ, ਕਿਉਂਕਿ ਸੁਸਾਇਟੀ ਵਿੱਚ ਸ਼ੁਰੂ ਤੋਂ ਹੀ ਇੱਦਾਂ ਹੋਇਆ ਵੀ ਜਦੋਂ ਵੀ ਕੋਈ ਅੰਦਰੂਨੀ ਚੀਜ਼ ਦਾ ਸਹੀ ਕਰਨਾ, ਫਿਕਸ ਕਰਨਾ, ਉਹ ਹਮੇਸ਼ਾ ਕਿਸੇ ਬਾਬੇ ਨੇ ਕਰਨਾ ਜਾਂ ਕਿਸੇ ਧਾਰਮਿਕ ਬੰਦੇ ਨੇ ਕਰਨਾ ਜਾਂ ਕੁਛ ਕਰਨਾ। ਪਰ ਜਿਹੜਾ ਸੱਚਾ ਧਾਰਮਿਕ ਬੰਦਾ ਹਮੇਸ਼ਾ ਇਹੀ ਕਹਿੰਦਾ ਕਿ ਤੁਸੀਂ ਪਹਿਲਾਂ ਆਪਣੇ ਅੰਦਰ ਝਾਤੀ ਮਾਰੋ। ਤੁਸੀਂ ਬਾਹਰ ਪੁੱਛਣ ਆਏ ਆ, ਕਈ ਬੰਦੇ ਬਾਬਿਆਂ ਕੋਲ ਜਾਂਦੇ ਜਾਂ ਕਿਤੇ ਜਾਂਦੇ ਆ, ਉਹਨਾਂ ਨੂੰ ਕਹਿੰਦੇ ਵੀ ਮੇਰੀ ਜ਼ਿੰਦਗੀ 'ਚ ਆਹ ਦੁੱਖ ਆ ਰਹੇ ਨੇ, ਆਹ ਕਰ ਰਹੇ ਆ। ਜਿਹੜਾ ਤੇ ਚਲੋ ਜਿੰਨੇ ਤੇ ਕੋਈ ਆਪਣੇ ਨਾਲ ਲਾਉਣਾ, ਉਹ ਤੇ ਉਹਨੇ ਕਹਿ ਦੇਣਾ ਵੀ ਕੋਈ ਨਾ। ਪਰ ਜਿਹੜਾ ਸਹੀ ਬੰਦਾ ਉਹ ਤੇ ਇਹੀ ਕਹੂਗਾ ਆਪਣੇ ਅੰਦਰ ਝਾਤੀ ਮਾਰ, ਤੂੰ ਕਿੱਥੇ ਗਲਤ ਆ। ਨਹੀਂ, ਬਿਲਕੁਲ ਸਹੀ। ਜਿੰਨੇ ਵੀ ਗੁਰੂ ਪੀਰ ਸਹੀ ਡਾਇਰੈਕਸ਼ਨ ਵੱਲ ਨੂੰ ਲੋਕਾਂ ਨੂੰ ਤੋਰਨ ਦੇ ਨੇ, ਸਭ ਇਹੀ ਪ੍ਰੋਸੀਜਰ ਹੈ। ਉਹਨਾਂ ਨੇ ਹਮੇਸ਼ਾ ਬੰਦੇ ਨੂੰ ਇਹੀ ਕੋਸ਼ਿਸ਼ ਕੀਤੀ ਵੀ ਤੁਸੀਂ ਕਿਵੇਂ ਰੀਅਲਾਈਜੇਸ਼ਨ ਕਰ ਸਕੋ, ਆਪਣੇ ਆਪ ਨੂੰ ਦੇਖੋ ਤੇ ਤੁਸੀਂ ਥੋੜ੍ਹੇ ਜਾਗਰੂਕ ਹੋਵੋ ਆਪਣੀ ਡੇਲੀ ਲਾਈਫ ਦੇ ਵਿੱਚ। ਤੁਹਾਨੂੰ ਇਹ ਪਤਾ ਲੱਗ ਸਕੇ ਵੀ ਇਹਨਾਂ ਚੀਜ਼ਾਂ ਦੇ ਵਿੱਚ ਗਲਤੀਆਂ ਤੁਹਾਡੀਆਂ ਹੀ ਨੇ। ਔਰ ਇਹੀ ਕੁਦਰਤ ਦੀ ਰਜਾ ਹੈ। ਔਰ ਰਜਾ ਨੂੰ ਸਮਝਣ ਦਾ ਮਤਲਬ ਵੀ ਇਹੀ ਹੈ ਵੀ ਬੰਦਾ ਜਦੋਂ, ਉਹ ਵੀ ਇੱਕ ਸਟੇਟ ਹੈ ਜਦੋਂ ਤੁਸੀਂ ਅਨਅਵੇਅਰ ਹੋ, ਉਹਦੇ ਵਿੱਚ ਜੋ ਚੀਜ਼ਾਂ ਤੁਸੀਂ ਕੀਤੀਆਂ ਨੇ ਉਹ ਹੁਣ ਸੁਧਾਰੀਆਂ ਨਹੀਂ ਜਾ ਸਕਦੀਆਂ। ਸੋ ਐਕਸਪੈਕਟ ਕਰਨਾ, ਕਿਸੇ ਨੂੰ ਬਲੇਮ ਕਰਨਾ, ਇਹ ਵੀ ਬੇਵਕੂਫੀ ਹੈ। ਉੱਥੋਂ ਇਹ ਵੀ ਚੀਜ਼ ਸ਼ੁਰੂ ਹੋ ਜਾਂਦੀ, ਜਿਵੇਂ ਮੰਨ ਲਓ ਤੁਸੀਂ ਆਪ ਹੁਣ ਉਸ ਚੀਜ਼ ਤੋਂ ਉੱਠ ਗਏ ਆ, ਤੁਸੀਂ ਅਵੇਅਰ ਵੱਲ ਤੁਰ ਪਏ ਆ, ਤੁਹਾਨੂੰ ਪਰ ਆਪਣੀ ਪਿਛਲੀ ਸਟੇਟ ਯਾਦ ਆ ਵੀ ਤੁਸੀਂ ਕਿਵੇਂ ਫਸੇ ਹੋਏ ਸੀਗੇ। ਫਿਰ ਕੁਦਰਤੀ ਰੂਪ 'ਚ ਇਹ ਆ ਵੀ ਜੇ ਤੁਸੀਂ, ਤੁਹਾਡੇ ਕੋਲ ਕੋਈ ਬੰਦਾ ਆ, ਯਾਰ ਮੈਂ ਬਹੁਤ ਦੁਖੀ ਹਾਂ ਆਪਣੀ ਜ਼ਿੰਦਗੀ 'ਚ, ਆਹ ਹੋਣ ਨਾ ਹੁੰਦਿਆ, ਹੁਣ ਤੁਸੀਂ ਨੋਰਮਲੀ ਕਹਦੇ ਭਰਾਵਾ ਤੂੰ ਆਪ ਦੇਖ ਤੂੰ ਕੀ ਗਲਤੀ ਕੀਤੀ ਉੱਥੇ, ਉਹ ਕਹੂਗਾ ਪਤਾ ਨਹੀਂ ਕਿਹੜੀ ਸਿਆਣਪ ਵਰਤੀ, ਪਰ ਗੱਲ ਇੰਨੀ ਕੋਈ ਆ ਵੀ ਅਵੇਅਰ ਰਿਹਾ ਬੰਦਾ ਬਸ, ਤੇ ਉਹਨੇ ਉਹਨੂੰ ਹੱਲ ਦੱਸਤਾ। ਤੇ ਸਿੰਪਲ ਜੀ ਕਈ ਸਾਹਮਣੇ ਹੁੰਦਾ ਸਾਰੇ ਸੋਲਿਊਸ਼ਨ। ਬੰਦਾ ਆਪਣੇ ਇਮੋਸ਼ਨ 'ਚ ਇੰਨਾ ਕੈਦ ਹੋ ਜਾਂਦਾ, ਦੇਖ ਨਹੀਂ ਪਾਉਂਦਾ ਉੱਧਰ। ਬਿਲਕੁਲ ਹੀ ਇੰਨਾ ਹੋ ਜਾਂਦਾ, ਕਈ ਵਾਰੀ ਇਮੋਸ਼ਨ ਇੰਨਾ ਭਾਰੂ ਹੋ ਜਾਂਦਾ, ਦਿਖਦਾ ਹੀ ਨਹੀਂ ਕੁਛ। ਹੁਣ ਇੱਥੇ ਇੱਕ ਸਵਾਲ ਹੈ ਵੀ ਮੰਨ ਲਓ ਇਨਸਾਨ ਦੇ ਇਮੋਸ਼ਨਸ ਤੇ ਹੱਥ 'ਚ ਹੈਗੇ ਨੇ, ਤੇ ਇਮੋਸ਼ਨਸ ਚਲੋ ਤੁਸੀਂ ਪੜ੍ਹ ਲਿਆ, ਕਾਬੂ ਕਰ ਲਿਆ, ਪਰ ਕਈ ਵਾਰੀ ਇਨਸਾਨ ਹਾਲਾਤਾਂ 'ਚ ਵੀ ਫਸਿਆ ਹੁੰਦਾ। ਉਹ ਹਾਲਾਤਾਂ 'ਚ ਤੁਸੀਂ ਸੁਸਾਇਟੀ ਕਰਕੇ ਵੀ ਫਸ ਸਕਦੇ ਹੋ, ਤੁਸੀਂ ਆਪਣੇ ਕੰਮਾਂ ਕਰਕੇ ਵੀ ਫਸ ਸਕਦੇ ਹੋ, ਪਰ ਉਹਨਾਂ ਹਾਲਾਤਾਂ ਨੂੰ ਵੀ ਸਹੀ ਕੀਤਾ ਜਾ ਸਕਦਾ ਹੈ ਜੇ ਤੁਸੀਂ ਇਸ ਢੰਗ ਨਾਲ ਆਪਣੀ ਵਰਤੋਂ ਕਰੋ ਜ਼ਿੰਦਗੀ ਦੇ ਵਿੱਚ। ਕਿਉਂਕਿ ਆਪਾਂ ਫਿਰ ਸੁਸਾਇਟੀ ਜੋ ਵੀ ਇਸ ਟਾਈਮ ਮੌਜੂਦਾ ਹੋਣ ਦਿਆ ਏ, ਇਹ ਹੋਣਾ ਇਸ ਤਰ੍ਹਾਂ ਹੀ ਹੈ, ਪਰ ਆਪਾਂ ਇਲਜ਼ਾਮ ਲਾਉਣ ਜਾਂ ਪਛਤਾਵਾ ਕਰਨ ਤੋਂ ਚੰਗਾ ਇਹ ਵੀ ਇਸ ਨੂੰ ਆਪਾਂ ਵੇਖ ਕੇ ਤੇ ਇਹਨੂੰ ਆਪਾਂ ਅੰਡਰਸਟੈਂਡ ਕਰਕੇ ਇਹਨੂੰ ਅੱਗੇ ਸਟੈਪ ਲੈ ਸਕੀਏ ਜੀਵਨ ਦੇ ਵਿੱਚ, ਵੀ ਆਪਾਂ ਕਿਵੇਂ ਹੋਰ ਬਿਹਤਰ ਜ਼ਿੰਦਗੀ ਜੀ ਸਕਦੇ ਹਾਂ। ਬਿਹਤਰ ਵੀ ਕੀ, ਸੌਖੇ ਹੋ ਜਾਈਏ, ਸੌਖਾ ਹੀ ਹੋ ਜਾਂਦਾ ਬੰਦਾ। ਕਿਉਂਕਿ ਇਮੋਸ਼ਨਸ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਵੀ ਬੜੇ ਸਿਰਾ ਹੋ ਗਏ। ਨਹੀਂ, ਸੌਖੇ ਹੋ ਜਾਂਦੇ। ਇਹ ਨਹੀਂ ਵੀ 4 ਪੈਸੇ ਜੁੜ ਜਾਣਗੇ ਤੁਹਾਡੇ ਕੋਲ, ਐਵੇਂ ਵੀ ਨਹੀਂ ਹੋਣਾ। ਪਰ ਇਹ ਹੋ ਜਾਏਗਾ ਕਿ ਜਿਹੜਾ ਤੁਸੀਂ ਇਮੋਸ਼ਨਲ ਹੋਣ ਦਾ ਹੋ, ਤੁਸੀਂ ਇਮੋਸ਼ਨਲੀ ਚੀਜ਼ਾਂ ਦੇ ਵਿੱਚ ਫਸੇ ਹੋ, ਤੁਹਾਨੂੰ ਸਮਝ ਨਹੀਂ ਆਉਂਦਾ, ਕਹਿ ਲਓ ਵੀ ਤੁਸੀਂ ਪੈਨਿਕ ਹੋਣ ਦਾ ਹੋ। ਇਹ ਸਭ ਚੀਜ਼ਾਂ ਜਦੋਂ ਤੁਸੀਂ ਖਿਆਲਾਂ ਨੂੰ ਵੇਖਣ ਲੱਗ ਪੈਂਦੇ ਹੋ ਤੇ ਇਹ ਸਭ ਚੀਜ਼ਾਂ ਤੁਹਾਨੂੰ ਦਿਸਣ ਲੱਗ ਪੈਂਦੀਆਂ ਨੇ। ਅਹਿਸਾਸ ਉਹਦਾ ਬਹੁਤ ਮਾਈਨਰ ਹੋ ਜਾਂਦਾ। ਔਰ ਜੇ ਤੁਸੀਂ ਚੰਗੀ ਤਰ੍ਹਾਂ ਇਹਨਾਂ ਚੀਜ਼ਾਂ 'ਚ ਪੱਕੇ ਹੋ ਜਾਂਦੇ ਹੋ ਤਾਂ ਫਿਰ ਤੁਸੀਂ ਅਹਿਸਾਸ ਫਿਰ ਤੁਸੀਂ ਮਹਿਸੂਸ ਕਰਦੇ ਹੋ। ਪਰ ਕੀ ਕਹਿੰਦੇ ਨੇ ਵੀ ਅਹਿਸਾਸ ਨੂੰ ਮਹਿਸੂਸ ਹੁੰਦਾ ਵੇਖ ਵੀ ਸਕਦੇ ਹੋ ਤੁਸੀਂ ਵੀ ਕੀ ਹੋਣ ਦਿਆ ਹੈ। ਉਹ ਫਿਰ ਤੁਹਾਡੇ ਹੱਥ 'ਚ, ਜਿਵੇਂ ਕਹਿ ਲਓ ਵੀ ਇੱਕ ਗੱਡੀ ਹੈ, ਉਹਦਾ ਸਟੀਅਰਿੰਗ, ਬ੍ਰੇਕ ਤੇ ਕੰਟਰੋਲ ਸਾਰਾ ਤੁਹਾਡੇ ਹੱਥ 'ਚ ਆ ਜਾਂਦਾ। ਫਿਰ ਕਿ ਤੁਸੀਂ ਕਿੱਥੇ, ਕਿਵੇਂ, ਕਿਹੜੀ ਰੇਸ ਦੱਬਣੀ ਹੈ ਜਾਂ ਕਿੱਧਰ ਨੂੰ ਗੱਡੀ ਮੋੜਨੀ ਹੈ, ਕਦੋਂ ਬ੍ਰੇਕ ਲਾਉਣੀ ਹੈ, ਇਹ ਸਭ ਫਿਰ ਤੁਹਾਨੂੰ ਹੌਲੀ ਹੌਲੀ ਸਮਝ ਆਉਣ ਲੱਗ ਪੈਂਦਾ ਹੈ ਓਵਰ ਦਾ ਐਕਸਪੀਰੀਅੰਸਿਸ। ਔਰ ਇਹ ਕੋਈ ਇਹੋ ਜਿਹੀ ਚੀਜ਼ ਵੀ ਨਹੀਂ ਹੈਗੀ ਵੀ ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝ ਲਓਗੇ ਫਿਰ ਤੁਸੀਂ ਇਹਨਾਂ ਦਾ ਮਿਸਯੂਜ਼ ਕਰੋਗੇ। ਅਵੇਅਰਨੈਸ ਇੱਕ ਇਹੋ ਜਿਹੀ ਚੀਜ਼ ਹੈ ਵੀ ਜਿਹੜੀ ਮਿਸਯੂਜ਼ ਵਾਲਾ ਕੰਸੈਪਟ ਉਹ 'ਚ ਹੈ ਹੀ ਨਹੀਂਗਾ। ਜਸਟ ਲਿਵ ਐਂਡ ਲੈਟ ਲਿਵ, ਬਸ ਸਿੰਪਲ ਫਾਰਮੂਲਾ ਉਹਦਾ। ਤੁਸੀਂ ਜੇ ਅਵੇਅਰ ਹੋ, ਫਿਰ ਤੁਸੀਂ ਕਿਸੇ ਚੀਜ਼ ਦੇ ਕੰਟਰੋਲ 'ਚ ਨਹੀਂ। ਜੇ ਤੁਸੀਂ ਮਿਸਯੂਜ਼ ਕਰਦੇ ਹੋ ਤਾਂ ਫੋਰ ਸ਼ੋਰ ਆਪਣੀ ਕਿਸੇ ਈਗੋ ਜਾਂ ਆਪਣੇ ਕਿਸੇ ਮਤਲਬ ਨੂੰ ਹੱਲ ਕਰਨ ਵਾਸਤੇ ਕਰਨ ਦੇ ਹੋ ਨਾ, ਪਰ ਉਹਨਾਂ ਚੀਜ਼ਾਂ 'ਚ ਤੁਸੀਂ ਕੰਟਰੋਲ 'ਚ ਨਹੀਂ ਹੈਗੇ। ਕਈ ਲੋਕ ਇਹਦਾ ਮਤਲਬ ਇਹ ਸਮਝ ਲੈਂਦੇ ਨੇ ਵੀ ਜੇ ਹੁਣ ਆਪਾਂ ਚਲੋ ਜੇ ਇੰਨਾ ਕੁਛ ਕੰਟਰੋਲ ਕਰਨਾ ਸਿੱਖ ਗਏ ਤਾਂ ਫਿਰ ਇਹਦਾ ਮਿਸਯੂਜ਼ ਕਰਨ ਲੱਗ ਜਾਂਗੇ। ਹੁਣ ਇਹ ਵੀ ਚੀਜ਼ ਗਲਤ ਹੈ।
ਇਹ ਕਹਿੰਦੇ ਹੁੰਦੇ ਤੁਹਾਡੇ ਕੋਲ ਸ਼ਕਤੀਆਂ ਆ ਗਈਆਂ ਹੁਣ ਤੁਸੀਂ ਆਹੋ, ਪਹਿਲੀ ਗੱਲ ਤਾਂ ਇਹ ਕੋਈ ਇਹੋ ਜਿਹੀਆਂ ਸ਼ਕਤੀਆਂ ਹੈ ਨਹੀਂ, ਉਹ ਸ਼ਕਤੀਆਂ ਤੇ ਹੋਰ ਚੀਜ਼ਾਂ ਨੇ। ਨਹੀਂ, ਇਹ ਇਸ ਤਰ੍ਹਾਂ ਹੈ ਵੀ ਤੁਹਾਨੂੰ ਸਹੀ ਗਲਤ ਦਾ ਫਰਕ ਪਤਾ ਲੱਗ ਜਾਂਦਾ। ਗਲਤ ਤੁਸੀਂ ਕਦੀ ਵੀ ਨਹੀਂ ਕਰਨਾ ਚਾਹੁੰਦੇ, ਔਰ ਨਾ ਹੀ ਤੁਸੀਂ ਆਪਣੇ ਆਪ ਨੂੰ ਕਦੀ ਗਲਤ ਕਰਦਾ ਵੇਖ ਸਕਦੇ ਹੋ। ਹੁਣ ਜਿਵੇਂ ਨੇ ਪਹਿਲਾਂ ਕਿਹਾ, ਜਿਵੇਂ ਬੰਦਾ ਸਿਚੁਏਸ਼ਨ 'ਚ ਫਸਿਆ ਹੁੰਦਾ, ਉਹਦਾ ਹੱਲ ਇਹੀ ਹੈ। ਸਿਚੁਏਸ਼ਨ 'ਚ ਫਸੇ ਤਾਂ ਕਈ ਵਾਰੀ ਜਿਵੇਂ ਤੂੰ ਕਿਹਾ ਨਾ ਵੀ ਸਟੀਅਰਿੰਗ ਹੱਥ 'ਚ ਆ ਜਾਂਦਾ ਗੱਡੀ, ਜੇ ਤੁਹਾਡੇ ਹੱਥ 'ਚ, ਤੁਹਾਨੂੰ ਇਹ ਵੀ ਯਾਦ ਰੱਖਣਾ ਪੈਣਾ ਵੀ ਖੱਡੇ ਵੀ ਹੋਣੇ ਹੀ ਆ ਰਾਹ 'ਚ। ਉਹ ਖੱਡੇ ਵੀ ਕਈ ਵਾਰੀ ਕੀ ਹੁੰਦਾ, ਬੰਦਾ ਦੁੱਖ ਤੋਂ ਬਹੁਤ ਭੱਜਦਾ ਵੀ ਮੈਨੂੰ ਹੁਣ ਜੇ ਇਹ ਸਟੈਪ ਮੇਰਾ ਅਗਲਾ ਦੁੱਖ ਦਾ, ਦੁੱਖ ਤੋਂ ਬਹੁਤ ਭੱਜਦਾ ਬੰਦਾ। ਦੁੱਖ ਤੋਂ ਨਾ ਭੱਜੇ ਤੇ ਬੜਾ ਛੇਤੀ ਹੱਲ ਨਿਕਲ ਜਾਂਦਾ ਕਿਸੇ ਦੁੱਖ ਤੋਂ ਭੱਜਣ ਦਾ ਕਾਰਨ ਹੀ ਇਹ ਵੇ, ਉਹ ਅੱਖਾਂ ਖੋਲ ਕੇ ਤੇ ਵੇਖਣਾ ਨਹੀਂ ਚਾਹੁੰਦਾ। ਹੁਣ ਇਹ ਹਕੀਕਤ ਹੈ, ਜੇ ਤੁਸੀਂ ਜ਼ਿੰਦਗੀ ਜੀਂਦੇ ਹੋ ਤੇ ਜਿਵੇਂ ਤੂੰ ਗੱਲ ਕੀਤੀ ਵੀ ਗੱਡੀ ਚਲਾਉਂਦੇ ਹੋ, ਖੱਡੇ ਤੇ ਆਉਣੇ ਹੀ ਨੇ, ਤੇ ਜੇ ਤੁਸੀਂ ਜਿੰਨਾ ਚਿਰ ਜਿੰਦਾ ਉਹ ਦੁੱਖ ਤੇ ਆਉਣੇ ਹੀ ਨੇ। ਸੁੱਖ ਤੇ ਫਿਰ ਜਿਹੜਾ ਤੁਸੀਂ ਭਾਲਦੇ ਹੋ ਉਹ ਤੇ ਸਿਰਫ ਕਬਰ 'ਚ ਹੀ ਹੈ। ਤੇ ਜ਼ਿਆਦਾਤਰ ਹਰ ਪਾਸਿਓਂ ਹੁਣ ਗੁਰੂ ਸਾਹਿਬ ਨੇ ਬਾਣੀ ਲਿਖਿਆ, ਜਿਵੇਂ ਦੁੱਖ ਦਾਰੂ ਸੁੱਖ ਰੋਗ ਪਿਆ, ਵੀ ਦੁੱਖ ਹੀ ਦਾਰੂ ਹੈ। ਸਗੋਂ ਦੁੱਖਾਂ ਦੇ ਵਿੱਚੋਂ ਬੰਦਾ ਜ਼ਿਆਦਾ ਸੱਚ ਉੱਭਰ ਆਉਂਦਾ ਨਾ। ਬਿਲਕੁਲ। ਜ਼ਿਆਦਾ ਸੁੱਖਾਂ ਵਿੱਚ ਤੇ ਬੰਦਾ ਗਵਾਚ ਜਾਂਦਾ। ਜਿਵੇਂ ਕਹਿੰਦੇ ਵੀ ਪਲੇਜਰ ਤੁਹਾਨੂੰ ਕਿੱਲ ਕਰ ਦਿੰਦੀ ਕਈ ਵਾਰੀ, ਇੰਨਾ ਸੁੱਖ ਹੋ ਜਾਂਦਾ ਤੁਸੀਂ ਖਤਮ ਹੋ ਜਾਂਦੇ। ਹਾਂ, ਸੁੱਖ ਦੁੱਖ ਜਿੰਨੀ ਹੀ ਬੇਵਕੂਫੀ ਹੈ। ਜਿੰਨਾ ਆਪਾਂ ਦੁੱਖ ਨੂੰ ਗਲਤ ਸਮਝਦੇ ਹਾਂ, ਸੁੱਖ ਨੂੰ ਆਪਾਂ ਸੋਚਦੇ ਹਾਂ ਵੀ, ਕਿਉਂਕਿ ਜਿਹੜੇ ਜਾਣਦੇ ਨੇ ਉਹ ਕਹਿੰਦੇ ਨੇ ਵੀ ਸੁੱਖ ਦੇ ਵਿੱਚ ਮਜ਼ਾ ਕਿਹੜੀ ਗੱਲੋਂ ਆਉਂਦਾ? ਸੁੱਖ 'ਚ ਮਜ਼ਾ ਸਿਰਫ ਆਉਂਦਾ ਹੀ ਇਸ ਗੱਲੋਂ ਹੈ ਕਿਉਂਕਿ ਸੁੱਖ 'ਚ ਕੌਨਸ਼ੀਅਸਨੈਸ ਦੀ ਜਾਂ ਅਵੇਅਰਨੈਸ ਦੀ ਸਭ ਤੋਂ ਘੱਟ ਜ਼ਰੂਰਤ ਹੁੰਦੀ ਹੈ। ਉਹ ਮਜ਼ੇ ਆਉਂਦੇ ਹੀ ਉੱਦਾਂ ਹੀ। ਹਾਂ, ਤੇ ਦੁੱਖ ਦੇ ਵਿੱਚ ਔਖਾ ਲੱਗਦਾ ਹੀ ਇਸ ਕਰਕੇ ਕਿਉਂਕਿ ਕੌਨਸ਼ੀਅਸਨੈਸ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੀ ਉਸ ਸਿਚੁਏਸ਼ਨ 'ਚ ਹੁੰਦੀ ਹੈ। ਉਹ ਤਾਂ ਸਾਡੇ ਕੋਲ ਹੈ ਨਹੀਂ। ਸੋ ਜਿਹੜਾ ਸੈਲਫ ਅਵੇਅਰ ਜਾਂ ਕੌਨਸ਼ੀਅਸ ਬੀਇੰਗ ਹੈ, ਉਹ ਸੁੱਖ ਔਰ ਦੁੱਖ ਦੋਵਾਂ ਤੋਂ ਪਾਰ ਹੈ। ਪਾਰ ਮਤਲਬ ਹੁਣ ਇਹ ਵੀ ਐਕਸਪਲੇਨ ਕਰ ਦਿਓ ਵੀ ਪਾਰ ਕਿੱਦਾਂ? ਪਾਰ ਇੱਦਾਂ ਵੀ ਉਹ ਅਸਲ 'ਚ ਨਾ ਤੇ ਕਿਸੇ ਫਾਲਤੂ ਦੀ ਟੈਨਸ਼ਨ 'ਚ ਫਸਿਆ, ਨਾ ਕਿਸੇ ਫਾਲਤੂ ਦੇ ਬਿਲੀਫ ਦੇ ਵਿੱਚ ਜਾਂ ਕਿਸੇ ਫਾਲਤੂ ਦੇ ਫਿਊਚਰ ਦੀਆਂ ਐਕਸਪੈਕਟੇਸ਼ਨਾਂ ਦੇ ਵਿੱਚ ਫਸਿਆ। ਉਹ ਸਿੰਪਲੀ ਉਹ ਕਰ ਰਿਹਾ ਜੋ ਉਹਨੂੰ ਪ੍ਰਮਾਤਮਾ, ਜੋ ਕੁਦਰਤ ਜਨਾ ਰਹੀ ਹੈ, ਜੋ ਸਿਚੁਏਸ਼ਨ ਦੀ ਡਿਮਾਂਡ ਹੈ, ਉਹ ਬਸ ਓਨਾ ਕੁ ਕਰ ਰਿਹਾ ਜਿੰਨੀ ਕੁ ਜ਼ਰੂਰਤ ਹੈ। ਉਹਦੇ ਵਿੱਚ ਸੁਖੀ ਹੈ, ਉਹ ਕਿਸੇ ਚੀਜ਼ 'ਚੋਂ ਤੰਗ ਨਹੀਂ ਹੈਗਾ। ਜਿਵੇਂ ਮਤਲਬ ਉਹ ਹਰ ਇੱਕ ਸਿਚੁਏਸ਼ਨ ਨੂੰ ਐਕਸੈਪਟ ਕਰਨ ਦੀ ਜਦੋਂ ਉਹਦੇ 'ਚ ਐਕਸੈਪਟੈਂਸ ਆ ਜੇ ਤੇ ਉਹ ਫਿਰ ਪਾਰ ਹੀ ਇੱਕ ਤਰੀਕੇ ਦੇ ਨਾਲ। ਕੋਈ ਵੀ ਸਿਚੁਏਸ਼ਨ ਆ ਜੇ, ਜੇ ਦੁੱਖ ਆਉਂਦਾ ਪਿਆ, ਬਹੁਤ ਜ਼ਿਆਦਾ ਦੁੱਖ ਆ ਜੇ, ਫਿਰ ਵੀ ਉਹਦੇ 'ਚ ਅਗਰ ਇੰਨੀ ਸ਼ਮਤਾ ਹੈਗੀ ਹੈ ਕਿ ਉਹ ਐਕਸੈਪਟ ਕਰ ਲੇ ਕਿ ਠੀਕ ਹੈ ਇਹ ਤੇ ਆਉਣਾ ਹੀ ਹੈ। ਹਾਂਜੀ, ਐਕਸੈਪਟ ਤੁਸੀਂ ਕਰ ਹੀ ਤਾਂ ਸਕਦੇ ਹੋ, ਤੁਸੀਂ ਸੈਲਫ ਅਵੇਅਰ ਹੋ ਜਾਂ ਆਪਣੇ ਆਪ ਨੂੰ ਦੇਖਣ ਦੀ ਤੁਹਾਨੂੰ ਪੂਰੀ ਤਰ੍ਹਾਂ ਜਾਂਚ ਹੈ ਜਾਂ ਅੰਡਰਸਟੈਂਡਿੰਗ ਹੈ। ਜੇ ਘੱਟੋ ਘੱਟ ਇੰਨੇ ਕੁ ਐਟਲੀਸਟ ਜਾਗਰੂਕ ਤੁਸੀਂ ਹੈਗੇ ਹੋ, ਤੁਸੀਂ ਵੇਖ ਹੀ ਤਾਂ ਸਕਦੇ ਹੋ ਦੁੱਖਾਂ ਨੂੰ। ਨਹੀਂ, ਪਰ ਸਵਾਲ ਇਹ ਵੇ ਵੀ ਆਪਾਂ ਕਿਵੇਂ ਪਤਾ ਕਰ ਸਕਦੇ ਹਾਂ ਵੀ ਆਪਾਂ ਜਾਗਰੂਕ ਹੈਗੇ ਆ ਜਾਂ ਆਪਾਂ ਇੱਕ ਗਤੀ ਦੇ ਵਿੱਚ ਜਿਵੇਂ ਪ੍ਰਤੀਕਿਰਿਆ ਦੇ ਵਿੱਚ ਬਹਿੰਦੇ ਜਾਂਦੇ ਆ, ਉਵੇਂ ਹੀ ਚੱਲਦੇ ਜਾਂਦੇ ਆ ਜਿਵੇਂ ਆਪਾਂ ਹੁਣ ਤੱਕ ਢਲੇ ਹੋਏ ਆ, ਸਿੱਖੇ ਹੋਏ ਆ, ਜਾਂ ਆਪਾਂ ਕਿਵੇਂ ਜਾਣ ਸਕਦੇ ਹਾਂ ਵੀ ਆਪਾਂ ਜਾਗਰੂਕ ਆ? ਪਹਿਲੀ ਗੱਲ ਤੇ ਜੇ ਇਹ ਜਾਣਨ ਦੀ ਲੋੜ ਪਵੇ ਕਿ ਆਪਾਂ ਜਾਗਰੂਕ ਹਾਂ, ਤੁਸੀਂ ਜਾਗਰੂਕ ਨਹੀਂ ਹੈਗੇ। ਜੇ ਤੁਸੀਂ ਜਾਗਰੂਕ ਹੋ ਤੇ ਤੁਹਾਨੂੰ ਜਾਗਰੂਕ ਹੋ ਜਾਣਨ ਦੀ ਲੋੜ ਨਹੀਂ ਹੈਗੀ। ਜਾਂ ਤੁਸੀਂ ਇੱਕ ਸਿੰਪਲ ਜਿਹਾ ਤਰੀਕਾ ਹੈ, ਤੁਸੀਂ ਇਹ ਕਹਿ ਸਕਦੇ ਹੋ ਵੀ ਅਸੀਂ ਜਾਗਰੂਕ ਨਹੀਂ ਹੈਗੇ, ਉਸ ਜਾਗਰੂਕਤਾ ਨੂੰ ਕਿਵੇਂ ਅਨੁਭਵ ਕਰ ਸਕਦੇ ਹਾਂ ਆਪਾਂ, ਜਾਂ ਕਿਵੇਂ ਆਪਾਂ ਨੂੰ ਆਪਣੇ ਰੋਜ਼ਾਨਾ ਜੀਵਨ ਦੇ ਵਿੱਚ ਲਿਆ ਸਕਦੇ ਹਾਂ। ਉਹਦਾ ਇੱਕ ਸਿੰਪਲ ਜਿਹਾ ਕਨਸੈਪਟ ਜੋ ਹਰ ਇੱਕ ਜਿਹੜੇ ਵੀ ਮਹਾਤਮਾ ਨੇ ਜਾਂ ਜਿਹੜੇ ਵੀ ਲੋਕ ਜਾਗਰੂਕ ਨੇ ਉਹ ਦੱਸਦੇ ਨੇ, ਉਹਨਾਂ ਦਾ ਇਹੀ ਕਹਿਣਾ ਹੈ ਵੀ ਤੁਸੀਂ ਥਰਡ ਪਰਸਪੈਕਟਿਵ ਤੋਂ ਆਪਣੇ ਆਪ ਨੂੰ ਵੇਖੋ। ਜਿਵੇਂ ਪਹਿਲਾਂ ਵੀ ਇਸ ਬਾਰੇ ਗੱਲ ਕੀਤੀ। ਹੁਣ ਜਿਵੇਂ ਆਪਾਂ ਕੋਈ ਵੀ ਐਕਟੀਵਿਟੀ ਕਰਦੇ ਹਾਂ, ਜਿਵੇਂ ਖਾਣੇ ਪਏ ਆਪਾਂ ਅਨੁਭਵ ਕਰੀਏ, ਐਕਸਪੀਰੀਅੰਸ ਕਰੀਏ ਕਿ ਆਪਾਂ ਜੋ ਵੀ ਕੁਝ ਖਾਣੇ ਪਏ ਆ, ਆਪਣੀ ਫੁੱਲ ਇਨਵੋਲਵਮੈਂਟ ਹੋਵੇ ਉਸ ਪ੍ਰੋਸੈਸ 'ਚ, ਆਪਾਂ ਕਹਿ ਸਕਦੇ ਹਾਂ ਕਿ ਆਪਾਂ ਜਾਗਰੂਕ ਹਾਂ ਇੱਕ ਤਰੀਕੇ ਦੇ ਨਾਲ। ਹਾਂ, ਇਹਨਾਂ ਚੀਜ਼ਾਂ ਦਾ ਸਹੀ ਮਤਲਬ ਇੰਨੀ ਛੇਤੀ ਸਮਝ ਨਹੀਂ ਆਉਣ ਲੱਗਾ ਸੁਣਨ ਵਾਲਿਆਂ ਨੂੰ ਇਹ ਗੱਲਾਂ, ਕਿਉਂਕਿ ਉਹਨਾਂ ਨੇ ਕਦੀ ਐਕਸਪੀਰੀਅੰਸ ਨਹੀਂ ਕੀਤੀਆਂ। ਸੋ ਇਹਦਾ ਮਤਲਬ ਕੋਈ ਨਾ ਕੋਈ ਕੱਢਣ ਦੀ ਕੋਸ਼ਿਸ਼ ਕਰਨਗੇ ਉਹ, ਪਰ ਉਹ ਕਦੀ ਐਕਸਪੀਰੀਅੰਸ ਹੀ ਨਹੀਂ ਕੀਤਾ ਤਾਂ ਕੀ ਬਣਾਉਣਗੇ? ਤੁਸੀਂ ਜੇ ਕਿਸੇ ਵੀ ਜਗ੍ਹਾ ਦਾ ਨਕਸ਼ਾ, ਤੁਸੀਂ ਕੋਈ ਵੀ ਜਗ੍ਹਾ ਵੇਖੀਏ, ਅੱਜ ਉਹਦਾ ਨਕਸ਼ਾ ਜੇ ਤੁਸੀਂ ਕਿਸੇ ਨੂੰ ਬੋਲ ਕੇ ਦੱਸਣ ਦੇ ਹੋ ਤੇ ਉਹ ਬੰਦਾ ਇਮੈਜਿਨ ਕਰੇਗਾ ਕੁਛ ਨਾ ਕੁਛ, ਤੇ ਜਾ ਕੇ ਵੇਖਿਆ ਕਦੀ ਵੀ ਉਹ ਨਹੀਂ ਹੋਣਾ ਜੋ ਇਮੈਜਿਨ ਕੀਤਾ ਉਹਨੇ, ਉੱਥੇ ਫਿਰ ਫਸ ਜਾਏਗਾ ਜਿੰਨਾ ਮਰਜ਼ੀ ਤੁਸੀਂ ਐਕੂਰੇਟ ਦੱਸ ਦਿਓ ਉਹਨੂੰ। ਸੋ ਇਹ ਵੀ ਲੋਕ ਅਸਲ 'ਚ ਗੱਲਾਂ ਸੁਣ ਕੇ ਫਸਦੇ ਨੇ ਵੀ ਇਹਦਾ ਕੀ ਮਤਲਬ ਹੈ ਕਹਿੰਦੇ ਨੇ, ਜਾਂ ਕੀ ਮਤਲਬ। ਇਹ ਇੱਕ ਨੈਚੁਰਲ ਜਿਹਾ ਪ੍ਰੋਸੈਸ ਹੈ, ਕਿਉਂਕਿ ਤੁਸੀਂ ਪਹਿਲਾਂ ਚੀਜ਼ਾਂ ਨਹੀਂ ਐਕਸਪੀਰੀਅੰਸ ਕੀਤੀਆਂ ਤੇ ਤੁਸੀਂ ਸੁਣ ਕੇ ਵੀ ਉਹਨਾਂ ਨੂੰ ਐਜ਼ ਇਟ ਇਜ਼ ਇਮੈਜਿਨ ਨਹੀਂ ਕਰ ਸਕਦੇ। ਤੁਸੀਂ ਇਹ ਕੋਸ਼ਿਸ਼ ਕਰ ਸਕਦੇ ਹੋ ਉਹਨਾਂ ਨੂੰ ਸਮਝਣ ਦੀ ਵੀ ਕੀ ਕਹਿਣਾ ਚਾਹ ਰਹੇ ਨੇ ਤਾਂ ਕੀ ਮਤਲਬ ਹੋ ਸਕਦਾ ਹੈ। ਉਹਨੂੰ ਆਪਣੇ ਅਲੱਗ-ਅਲੱਗ ਤਰੀਕੇ ਨਾਲ ਤੁਸੀਂ ਟਰਾਈ ਕਰਕੇ ਵੇਖ ਸਕਦੇ ਹੋ। ਹੁਣ ਜਿਹੜੀ ਤੂੰ ਗੱਲ ਹੁਣੇ ਤੁਸੀਂ ਕੀਤੀ ਹੈ ਵੀ ਤੁਸੀਂ ਜਿਵੇਂ ਕੁਛ ਵੀ ਖਾਂਦੇ ਹੋ, ਪੂਰੀ ਇਨਵੋਲਵਮੈਂਟ, ਤੁਸੀਂ ਲੋਕ ਪੂਰੀ ਇਨਵੋਲਵਮੈਂਟ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹ ਹੈ ਫਿਰ ਵੀ ਜਾਗਰੂਕ ਨਹੀਂ ਹੈਗੇ।
ਪਰ ਇਹਦੇ ਨਾਲ ਇੰਨਾ ਹੈ ਵੀ ਤੁਸੀਂ ਜਦੋਂ ਇਸ ਐਫਰਟ 'ਚ ਲੱਗਦੇ ਹੋ, ਇਨਵੋਲਵਮੈਂਟ ਕਰਨ ਦੇ ਵਿੱਚ, ਜਾਗਰੂਕ ਰਹਿਣ 'ਚ, ਉਸ ਟੈਕਨੀਕ ਨੂੰ ਤੁਸੀਂ ਹੌਲੀ ਹੌਲੀ ਓਵਰ ਦਾ ਟਾਈਮ ਇੰਪਰੂਵ ਕਰਨ ਲੱਗਦੇ ਹੋ। ਅੱਜ ਹੋਰ, ਕੱਲ੍ਹ ਹੋਰ, ਅੱਜ ਹੋਰ ਤਰੀਕੇ ਨਾਲ ਤੁਸੀਂ ਇਨਵੋਲਵਮੈਂਟ ਦਿੱਤੀ ਹੈ, ਮਕੈਨੀਕਲੀ ਪੂਰਾ ਜ਼ੋਰ ਲਾਤਾ, ਸਾਰੀ એનર્ਜੀ ਰੋਟੀ ਖਾਣ 'ਚ ਲਾ ਛੱਡੀ, ਚਿਮਚਾ ਫੋਲਣ 'ਚ, ਰੋਟੀ ਬੁਰਕੀ ਤੋੜਨ 'ਚ। ਸਾਰੇ ਸਵਾਦ ਲੈਣ 'ਚ। ਆਹੋ, ਉਹ ਸਵਾਦ ਲੈਣਾ ਕੋਈ ਜਾਗਰੂਕਤਾ ਤਾਂ ਹੈ ਨਹੀਂ ਗੀ। ਕੱਲ੍ਹ ਨੂੰ ਥੋੜ੍ਹਾ ਉਹਦੇ ਵਿੱਚ ਉਹਦੀ ਟੈਕਨੀਕ ਤੁਸੀਂ ਇੰਪਰੂਵਮੈਂਟ ਕਰੋਗੇ, ਪਰਸੋਂ ਥੋੜ੍ਹੀ ਜਿਹੀ ਹੋਰ ਇੰਪਰੂਵਮੈਂਟ ਕਰੋਗੇ। ਇੰਪਰੂਵਮੈਂਟ ਕਰਦੇ ਕਰਦੇ ਵਾਕਈ ਤੁਸੀਂ ਇੱਕ ਜਾਗਰੂਕ ਅਹਿਸਾਸ ਜਿਹੜਾ ਹੁੰਦਾ ਉਹਨੂੰ ਵਾਕਈ ਮਹਿਸੂਸ ਕਰੋਗੇ ਵੀ ਆਹ ਸਹੀ ਹੈ ਸਾਰਿਆਂ ਤੋਂ। ਸਿਰਫ ਇੰਨੀ ਕੁ ਗੱਲ ਹੈ, ਇੰਨਾ ਜ਼ਿਆਦਾ ਜ਼ੋਰ ਲਾ ਕੇ ਖਾਣ ਦੀ ਨਹੀਂ ਲੋੜ ਪਈ ਨੂੰ ਹੁਣ, ਮਤਲਬ ਪੂਰੀ ਤਰ੍ਹਾਂ ਇਹਦਾ ਇਕੱਲਾ ਇਕੱਲਾ ਕਣ ਕਣ ਆਪਾਂ ਮਹਿਸੂਸ ਕਰਨਾ ਹੈ, ਉਹਦੇ ਨਾਲ ਕੋਈ ਜਾਗਰੂਕਤਾ ਨਹੀਂ ਹੋਣੀ। ਲੋਕੀ ਸਮਝਣਗੇ ਕੁਝ ਹੋਰ। ਹਾਂ, ਅਨੁਭਵ ਤੇ ਜਿਹੜੇ ਆਪਾਂ ਕੱਲ ਵੀ ਗੱਲ ਕਰਦੇ ਸੀ, ਅਨੁਭਵ ਤੇ ਗਿਆਨ, ਇਹ ਦੋ ਵੱਖਰੀਆਂ ਚੀਜ਼ਾਂ। ਬਿਲਕੁਲ। ਉਹ ਇੱਕ ਮੈਂ ਸੁਣਦੇ ਗਿਆਨ ਸੁਣਿਆ ਇਹ ਗੱਲਾਂ ਨੇ, ਅਨੁਭਵ ਹੋਏ ਜਦੋਂ ਤੁਸੀਂ ਉਹਨੂੰ ਐਕਸਪੀਰੀਅੰਸ ਲਿਆਉਂਦੇ ਹੋ, ਪ੍ਰੈਕਟੀਕੈਲਿਟੀ 'ਚ ਲਿਆਉਂਦੇ ਹੋ ਉਸ ਚੀਜ਼ ਨੂੰ। ਸਾਇੰਟਿਸਟ ਵੀ ਪ੍ਰੂਵ ਕਹਿੰਦੇ ਆ ਕਿ ਇੱਕ ਹੈਗਾ ਪੌਲ ਡਸਨ, ਉਹਦੀ ਹੈਗੀ ਕੋਈ ਕਿਤਾਬ ਮੈਟਾਫਿਜ਼ਿਕਸ, ਦ ਐਲੀਮੈਂਟਸ ਆਫ ਮੈਟਾਫਿਜ਼ਿਕਸ। ਉਹ ਕਹਿੰਦਾ ਵੀ ਅਨੁਭਵ ਤੇ ਗਿਆਨ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਬਿਲਕੁਲ, ਜ਼ਮੀਨ ਆਸਮਾਨ ਦਾ ਫਰਕ ਹੈ। ਇਸ ਚੀਜ਼ ਬਾਰੇ ਗੁਰਬਾਣੀ ਨੇ ਵੀ ਬਹੁਤ ਕਲੀਅਰਲੀ ਮੈਂਸ਼ਨ ਕੀਤੀਆਂ ਨੇ ਚੀਜ਼ਾਂ। ਗਿਆਨ ਨੂੰ ਉਹਨਾਂ ਨੇ ਬੇਵਕੂਫੀ ਦੱਸਿਆ। ਉਹ ਬੇਵਕੂਫੀ ਇਸੇ ਕਰਕੇ ਦੱਸਿਆ ਹੈ ਵੀ ਗਿਆਨ ਦਾ ਵੱਧ ਤੋਂ ਵੱਧ ਇੰਨਾ ਹੀ ਕੰਮ ਹੈ ਕਿ ਤੁਹਾਨੂੰ ਐਕਸਪੀਰੀਅੰਸ ਜਾਂ ਰਿਐਲਿਟੀ ਦੇ ਵਿੱਚ ਉਤਾਰਨ ਲਈ ਸ਼ਾਇਦ ਉਹ ਕੋਈ ਮਦਦ ਕਰ ਦੇਵੇ। ਉਸ ਤੋਂ ਬਾਅਦ ਉਹਨੂੰ ਡਰੋਪ ਹੋ ਜਾਂਦਾ, ਉੱਥੇ ਦਾ ਕੰਮ ਬਸ ਉੱਥੋਂ ਤੱਕ ਹੀ ਹੈ। ਅੱਗੋਂ ਤੇ ਤੁਸੀਂ ਐਕਸਪੀਰੀਅੰਸ ਜੋ ਕਰਨਾ ਹੈ ਉਹਦੇ ਤੋਂ ਅੱਗੇ ਤੁਹਾਡੀ ਜ਼ਿੰਦਗੀ ਵਧਣੀ ਹੈ। ਪਰ ਲੋਕ ਅਸਲ ਦੇ ਵਿੱਚ ਕਈ ਵਾਰ ਗਿਆਨ 'ਚ ਫਸੀ ਰਹਿ ਜਾਂਦੇ ਨੇ, ਉਹ ਗਿਆਨ ਨੂੰ ਹੀ ਨਾਲ ਪੇਲੀ ਜਾਂਦੇ ਨੇ ਹਰ ਜਗ੍ਹਾ। ਇੱਕ ਥੋੜੀ ਐਗਜ਼ਾਮਪਲ ਵੀ ਦੇ ਦਿਓ ਵੀ ਸਮਝਣ ਲਈ ਲੋਕਾਂ ਦੇ ਵੀ ਗਿਆਨ 'ਚ ਫਸਣਾ ਕੀ ਹੁੰਦਾ। ਗਿਆਨ 'ਚ ਫਸਣਾ ਬਿਲਕੁਲ ਜਿਵੇਂ ਹੁਣ ਕੋਈ ਗੱਲ ਸੁਣ ਲਈਏ ਤੇ ਸੁਣ ਕੇ ਉਹਦੇ ਅਲੱਗ-ਅਲੱਗ 3-4 ਇਮੈਜੀਨੇਸ਼ਨ ਤੁਸੀਂ ਕ੍ਰੀਏਟ ਕਰ ਲਓ, ਫਿਰ 4 ਬੰਦੇ ਨੂੰ ਸਮਝਾਉਣ ਬਹਿ ਜਾਓ ਤੇ ਨਾ ਤਾਂ ਸਮਝਣ ਵਾਲੇ ਦੇ ਕੁਛ ਪੱਲੇ ਪੈਣਾ ਤੇ ਨਾ ਤੁਹਾਨੂੰ ਆਪ ਪਤਾ ਕੀ ਹੈ। ਉਹ ਐਵੇਂ ਸੱਚ ਪਾਤਸ਼ਾਹ ਕਹਿੰਦੇ ਹੁੰਦੇ ਆ ਸਰਬਜੀਤ ਸਿੰਘ ਜੀ ਕਿ ਧਰਮ ਦਾ ਅਸਲੀ ਸੱਤਿਆਨਾਸ਼ ਜ਼ਿਆਦਾ ਧਰਮ ਮੰਨਣ ਵਾਲਿਆਂ ਨੇ ਕੀਤਾ। ਬਿਲਕੁਲ, ਕਿਉਂਕਿ ਬੰਦਾ ਜਿਵੇਂ ਮੰਨ ਲਓ ਹੁਣ ਤੁਸੀਂ ਇੱਕ ਧਰਮ 'ਚ ਲੱਗੇ ਹੋਏ ਆ, ਤੁਹਾਨੂੰ ਕੋਈ ਸਮਝ ਆ ਗਈ, ਤੁਹਾਨੂੰ ਹੋਏਗਾ ਹਾਂ ਵੀ ਮੈਂ ਤੁਹਾਨੂੰ ਐਕਸਪੀਰੀਅੰਸ ਦੱਸਦਾ ਹੁਣ ਰੱਬ ਕਿਵੇਂ ਦਾ ਮਤਲਬ ਐਕਸਪੀਰੀਅੰਸ ਹੁੰਦਾ ਜਾਂ ਕਿਵੇਂ ਸਤਿਗੁਰ ਦਾ ਕਿਰਪਾ ਹੁੰਦਾ। ਪਰ ਉਹ ਕਈ ਵਾਰੀ ਬੜੀ ਬਣਾਵਟੀਆਂ ਕਹਾਣੀਆਂ ਸੁਣਾ ਦਿੰਦੇ ਨੇ, ਜਾਦੂਗਰੀਆਂ ਕਹਾਣੀਆਂ ਸੁਣਾ ਦਿੰਦੇ ਨੇ। ਤੇ ਆਮ ਬੰਦਾ ਜਿਹੜਾ ਭੋਲਾ ਹੁੰਦਾ ਉਹ ਸੁਣ ਕੇ ਉਹ ਕਹਿੰਦਾ ਵੀ ਅੱਛਾ ਇਹੀ ਐਂਡ ਪੁਆਇੰਟ ਹੈ, ਇਹੀ ਸ਼ਾਇਦ ਐਂਡ ਪੁਆਇੰਟ ਹੈ। ਔਰ ਉਹ ਚੀਜ਼ਾਂ ਉਹਨਾਂ ਨੂੰ ਸੁਣਨ ਦੇ ਵਿੱਚ ਈਜ਼ੀ ਲੱਗਦੀਆਂ ਨੇ, ਉਹਦੇ 'ਚ ਉਹਨਾਂ ਨੂੰ ਕੁਛ ਕਰਨਾ ਨਹੀਂ ਪੈਂਦਾ ਜ਼ਿਆਦਾਤਰ। ਸੁਣ ਲਓ ਤੇ ਬਸ ਉਹਨੂੰ 'ਚ ਹੀ ਕੰਮ ਹੋ ਜਾਂਦਾ। ਫਿਲਮ ਬਣ ਜਾਂਦੀ ਨਾ ਬੜੀ ਵਧੀਆ, ਇੱਕ ਸੁਪਰਮੈਨ ਬਣਾਉਂਦੇ, ਅੱਗੇ ਵੀ ਸੁਣਾ ਸਕਦੇ ਨੇ ਕਿਸੇ ਨੂੰ ਤੇ ਸਭ ਨੇ ਕਹਿਣਾ ਵੀ ਗਿਆਨੀ ਹੋ ਗਏ ਨੇ। ਔਰ ਇਹ ਨਾ ਅੱਗੇ ਦੀ ਅੱਗੇ ਜਾਂਦਿਆਂ ਜਾਂਦਿਆਂ ਚੀਜ਼ਾਂ ਬਦਲ ਜਾਂਦੀਆਂ ਨੇ, ਅੱਗੇ ਦੀ ਅੱਗੇ ਕੁਛ ਦਾ ਕੁਛ ਹੋਰ ਹੀ ਬਣੀ ਜਾਂਦਾ ਹੈ, ਅੰਡਰਸਟੈਂਡਿੰਗ ਹੋਰ ਹੋਈ ਜਾਂਦੀ ਹੈ, ਵੇ ਆਫ ਕਮਿਊਨੀਕੇਸ਼ਨ ਹੋਰ ਹੋਈ ਜਾਂਦਾ ਹੈ, ਜਿਹਦੇ ਕਰਕੇ ਚੀਜ਼ਾਂ ਬਦਲ ਵੀ ਜਾਂਦੀਆਂ ਨੇ ਔਰ ਜਿਵੇਂ ਦੀ ਅਸਲੀਅਤ ਹੈਗੀ ਹੈ ਉਵੇਂ ਦੀ ਰਹਿੰਦੀ ਵੀ ਨਹੀਂ ਗੀ। ਪਰ ਅੱਜ ਕੱਲ੍ਹ ਸਗੋਂ ਜਿਵੇਂ ਆਪਾਂ ਗੱਲ ਕਰਦੇ ਵੀ ਇੰਟਰਨੈਟ ਦੇ ਕਾਰਨ ਲੋਕੀ ਸਗੋਂ ਸਹੀ ਪਾਸੇ ਵੀ ਜੁੜ ਰਹੇ ਨੇ, ਕਿਉਂਕਿ ਜਦੋਂ ਸਾਰੇ ਸਾਹਮਣੇ ਸਪਸ਼ਟ ਹੋ ਜਾਂਦੀਆਂ ਚੀਜ਼ਾਂ ਇੰਟਰਨੈਟ ਤੇ ਵੀ ਆਹ ਕੀ ਚੱਲਣ ਦਿਆ। ਹੁਣ ਜਿਹੜਾ ਅੱਜ ਕੱਲ੍ਹ ਦਾ ਸੋਚ ਵਿਚਾਰ ਵਾਲਾ ਬੰਦਾ ਤਰਕ ਰੱਖਦਾ, ਤਰਕ ਮਾੜੀ ਵੀ ਨਹੀਂ ਤੇ ਚੰਗੀ ਵੀ ਨਹੀਂ। ਤਰਕ ਅਸਲ ਦੇ ਵਿੱਚ ਤੁਹਾਨੂੰ ਤਰਕਾਂ 'ਚੋਂ ਕੱਢਣ ਵਾਸਤੇ ਹੀ ਹੈ। ਹਾਂ, ਉਹ ਕਹਿੰਦੇ ਨੇ ਵੀ ਦਿਮਾਗ ਦਾ ਉਪਯੋਗ ਕੇਵਲ ਇੰਨਾ ਹੀ ਹੈ ਕਿ ਉਹ ਤੁਹਾਨੂੰ ਹਰ ਜਗ੍ਹਾ ਦਿਮਾਗ ਚਲਾਉਣ ਤੋਂ ਰੋਕ ਦੇਵੇ, ਹਰ ਜਗ੍ਹਾ ਤੁਹਾਨੂੰ ਫਾਲਤੂ ਦੀ ਚਤੁਰਾਈ ਵਰਤਨ ਤੋਂ ਕਿਵੇਂ ਵਰਜ ਦੇਵੇ, ਉਹਦਾ ਮੈਕਸੀਮਮ ਇਹੀ ਤੇ ਉਹਦੀ ਗਿਣਤੀ ਹੈ। ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ ਉਹ ਥੋੜ੍ਹੀ ਜ਼ਿਆਦਾ ਠੋਸ ਚੀਜ਼ਾਂ ਭਾਲਦੀ ਆ, ਸਿਰਫ ਇਹ ਨਹੀਂ ਭਾਲਦੀ ਕਿ ਅਸੀਂ ਫੇਥ ਦੇ ਤੌਰ ਤੇ ਸਿਰਫ ਜੁੜੇ ਹੋਈਏ, ਕਿਉਂਕਿ ਅੱਜ ਕੱਲ੍ਹ ਹਰ ਚੀਜ਼ ਤੇ ਪਰਖ ਕਰਦੇ ਪਹਿਲਾਂ, ਸਾਰੇ ਪਾਸੇ ਸਕੈਮ ਚੱਲਣ ਦੇ। ਪਰਸੋਂ ਜੋ ਮੈਨੂੰ ਨੋ ਕਾਲਰ ਆਈਡੀ ਦਾ ਫੋਨ ਆਏ ਪਰ ਬਚਾ ਤੇ ਹੁਣ ਬੰਦੇ ਨੇ ਆਪਣੀ ਤਰਕ ਨਾਲ ਹੀ ਕਰਨਾ ਨਾ। ਉਹ ਚੀਜ਼ ਹੈ ਵੀ ਦੁਨੀਆ ਹੌਲੀ ਹੌਲੀ ਐਡਵਾਂਸ ਟੈਕਨੀਕਲ ਫੀਲਡ ਦੇ ਵਿੱਚ ਕਾਫੀ ਜ਼ਿਆਦਾ ਹੋ ਰਹੀ ਹੈ। ਗਲਤ ਨਹੀਂ ਹੈਗੇ ਉਹ ਬੰਦੇ, ਹਾਂ ਉਹ ਬੰਦੇ ਆਪਣੀ ਥਾਂ ਸਹੀ ਨੇ। ਸੋ ਆਪਾਂ ਜਦੋਂ ਅਧਿਆਤਮਿਕ ਪੱਖ ਵੱਲ ਤੁਰਦੇ ਹਾਂ ਤੇ ਸਿੱਖਣਾ ਹੀ ਸਾਰਿਆਂ ਤੋਂ ਵੱਡਾ ਰੋਲ ਪਲੇ ਕਰਦਾ ਹੈ ਆਪਣੇ ਅੰਦਰ, ਜਿਹੜਾ ਉੱਧਰ ਨੂੰ ਵਧਣ ਦਾ ਜਿਹੜਾ ਇੱਕ ਜ਼ਰੀਆ ਹੈ। ਸੋ ਜੇ ਆਪਾਂ ਸਿੱਖਣ ਨਹੀਂ ਦੇ, ਚੀਜ਼ਾਂ ਨੂੰ ਓਬਜ਼ਰਵ ਨਹੀਂ ਕਰਦੇ, ਆਪਣੇ ਆਪ ਨੂੰ, ਆਪਣੀ ਸਥਿਤੀ ਨੂੰ ਨਹੀਂ ਵਹਿੰਦੇ ਤੇ ਆਪਾਂ ਅੱਗੇ ਵਧ ਨਹੀਂ ਸਕਦੇ। ਆਪਾਂ ਉੱਥੇ ਲੂਪ 'ਚ ਫਸੇ ਰਹਿੰਦੇ ਹਾਂ, ਇੱਕ ਥਾਂ ਤੇ ਘੁੰਮਦੇ ਗੇੜੇ ਕੱਢਦੇ ਰਹਿੰਦੇ ਹਾਂ। ਬੈਟਰੀ ਡਾਊਨ ਹੋ ਜਾਣੀ, ਨੈਕਸਟ ਕੁਐਸਚਨ ਪੁੱਛ ਲਾ ਉਹਦਾ। ਜੇ ਆਪਾਂ ਮਨ ਦੀ ਗੱਲ ਕਰੀਏ ਤੇ ਆਪਾਂ ਵੇਖਦੇ ਹਾਂ ਕਿ ਮਨ ਹਰ ਵੇਲੇ ਸੋਚਦਾ ਰਹਿੰਦਾ। ਇੱਕ ਮਿੰਟ ਸਾਰੀ ਤੂੰ ਪਹਿਲਾਂ ਵੀ ਮੂਵੀ ਦੇਣੀ ਜ਼ਰੂਰੀ ਸੀ। ਜੇ ਆਪਾਂ ਮਨ ਦੀ ਗੱਲ ਕਰੀਏ, ਪਹਿਲਾਂ ਇਹਨੂੰ ਚਾਬੜਾ ਹੁਣ ਤਾਂ ਥੁੱਕਦੇ ਪਹਿਲਾਂ। ਥੁੱਕਾ ਕਿੱਥੇ ਥੁੱਕਾ?
ਚਲੋ ਨਹੀਂ ਇੰਨਾ ਕਿਹੜਾ ਤੁਹਾਡਾ ਗਲਾ ਸੁੱਕਦਾ ਪਿਆ ਸੀਗਾ ਜਿਹੜੀ ਤੁਹਾਨੂੰ ਇੰਨੀ ਪੈ ਗਈ ਕਿ ਗੋਲੀ ਪਾਣੀ ਓਏ ਸੈਲਫ ਅਵੇਅਰ ਬੰਦੇ ਰੁਕ ਜਾ ਰੁਕ ਜਾ ਰੁਕ ਜਾ। ਜੇ ਮਨ ਦੀ ਗੱਲ ਹੀ ਕਰਦਾ ਆ ਤੇ ਆਪਾਂ ਸੋ ਜੇ ਮਨ ਦੀ ਗੱਲ ਹੀ ਛਿੜੀਏ ਤੇ ਅੱਜ ਦੀ ਛਿੜੀ ਹੈ। ਸੋ ਜੇ ਮਨ ਦੀ ਗੱਲ ਕਰਦਾ ਆ ਆਪਾਂ ਤੇ ਮਨ ਤੇ ਹਰ ਵੇਲੇ ਸੋਚਦਾ ਰਹਿੰਦਾ ਹੈ ਔਰ ਭਾਵੇਂ ਤੁਸੀਂ ਨਾ ਵੀ ਸੋਚੋ ਇਸ ਬਾਰੇ, ਤੁਸੀਂ ਕਿਸੇ ਚੀਜ਼ ਬਾਰੇ ਨਾ ਵੀ ਸੋਚੋ ਪਰ ਫਿਰ ਵੀ ਦਿਮਾਗ ਚੱਲੀ ਹੀ ਜਾਂਦਾ ਹੈ। ਇਹ ਕੀ ਚੀਜ਼ ਹੈ? ਉਹ ਤੇ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਇੱਕ ਨੈਚੁਰਲ ਆਪਾਂ ਕਹੀਏ ਮਕੈਨਿਜ਼ਮ ਹੈ ਮਨ ਦਾ। ਹੁਣ ਜਿਵੇਂ ਇੱਕ ਹਾਰਟ ਹੈ ਆਪਣਾ, ਉਹ ਤੇ ਧੜਕਦਾ ਹੀ ਰਹਿੰਦਾ ਹੈ ਨਾ, ਉਹਨੂੰ ਆਪਾਂ ਰੋਕ ਤਾਂ ਨਹੀਂ ਸਕਦੇ, ਨਾ ਹੀ ਕੰਟਰੋਲ ਕਰ ਸਕਦੇ ਹਾਂ। ਇਹ ਕਹਿ ਰਿਹਾ ਕਿ ਜਿਹੜਾ ਸਾਡਾ ਦਿਮਾਗ ਚੱਲੀ ਜਾ ਰਿਹਾ ਉਹ ਹੁਣ ਰੁਕਦਾ ਨਹੀਂ ਹੈ। ਉਹ ਮਤਲਬ ਜੇ ਅਸੀਂ ਉਹਨੂੰ ਰੋਕਣਾ ਚਾਹ ਰਹੇ ਹਾਂ ਮੱਕੀ ਇਹਨੇ ਰੋਕਣਾ ਕਿ ਨਹੀਂ ਰੋਕਣਾ? ਨਹੀਂ ਉਹਦਾ ਸਵਾਲ ਇਹ ਵੇ ਵੀ ਆਪਣਾ ਮਨ ਕੁਛ ਨਾ ਕੁਛ ਨਿਰੰਤਰ 24 ਘੰਟੇ ਸੋਚੀ ਜਾ ਰਿਹਾ ਹਾਂ ਹੈਬਿਟ ਹੈ। ਔਰ ਆਪਾਂ ਨਹੀਂ ਚਾਹੁੰਦੇ ਫਿਰ ਵੀ ਸੋਚੀ ਜਾ ਰਿਹਾ। ਹੈਬਿਟ ਹੈ। ਪਰ ਸੋਚਦਾ ਤੇ ਹੈ ਨਾ। ਸੋਚਣਾ ਕਦੀ ਨਹੀਂ ਬੰਦ ਹੋਣਾ। ਸੋਚ ਤੇ ਇੱਕ ਹੁਣ ਚਿੰਗਾੜੀ ਉਹ ਕਦੇ ਬੰਦ ਕਰ ਦੋਗੇ? ਉਹ ਇੱਕ ਲਾਈਵ ਬੀਇੰਗ ਆ। ਨਹੀਂ ਸੋ ਮਤਲਬ ਜਦੋਂ ਤੁਸੀਂ ਕੌਨਸ਼ੀਅਸ ਹੋ ਜਾਂਦੇ ਹੋ ਪੂਰੀ ਤਰ੍ਹਾਂ ਉੱਥੇ ਮਨ ਫਿਰ ਰੁਕਦਾ ਹੈ। ਰੁਕਦਾ ਸੋਚਣਾ ਇਹ ਰੁਕਦਾ, ਬੇਫਾਲਤੂ ਰੋਕਣਾ ਮੱਕੀ ਉਹ ਜਿਹੜੀ ਬੇਫਾਲਤੂ ਚੀਜ਼ ਹੋ ਰਹੀ ਉਹ ਰੁਕ ਜਾਂਦੀ ਹੈ। ਨਹੀਂ ਫਿਰ ਮਤਲਬ ਉਹ ਸੋਚ ਰਿਹਾ ਨਾ ਜੋ ਆਪਾਂ ਚਾਹ ਰਹੇ ਹਾਂ। ਸੋ ਸਵਾਲ ਤੇ ਇਹ ਵੀ ਕਿ ਜੋ ਨਹੀਂ ਚਾਹ ਰਹੇ ਉਹ ਵੀ ਕਿਉਂ ਸੋਚੀ ਜਾਂਦੇ ਆ? ਆਦਤ ਹੈ। ਉਹ ਤੇ ਆਦਤ ਹੈ। ਆਦਤ ਤੋਂ ਮਜਬੂਰ ਹੈ ਬੰਦਾ। ਗੱਲ ਅਸਲ 'ਚ ਆਦਤ ਇਹ ਤੁਹਾਨੂੰ ਬੇਫਾਲਤੂ 'ਚ ਨਹੀਂ ਪਈ, ਇਹ ਛੋਟੇ ਆਦਤ ਹੁੰਦੇ ਦਾ ਤੋਂ ਕੋਈ ਪਈ। ਰੀਜ਼ਨ ਹੈ। ਨਹੀਂ ਰੀਜ਼ਨ ਤੇ ਹੁਣ ਐਵੇਂ ਆ ਵੀ ਜਿਵੇਂ ਦੀ ਸੁਸਾਇਟੀ 'ਚ ਆਪਾਂ ਰਹਿ ਰਹੇ ਹਾਂ, ਆਪਾਂ ਜਿਵੇਂ ਪੜ੍ਹੇ ਲਿਖੇ ਆ। ਬੰਦਾ ਇੱਕ ਸਫ਼ਰ ਤੇ ਵੀ ਹੈ। ਬੰਦਾ ਸਿਰਫ ਇੱਥੋਂ ਹੀ ਨਹੀਂ ਸ਼ੁਰੂ ਹੋਇਆ, ਇਹ ਪਿੱਛੋਂ ਬਹੁਤ ਸਾਰੇ ਜਨਮਾਂ 'ਚੋਂ ਹੁੰਦਾ ਹੋਇਆ ਆਇਆ ਹੈ। ਉਹੀ ਮੱਕੀ ਮੇਰਾ ਕਹਿਣ ਪਹਾੜਾਂ ਤੋਂ ਭਾਵ ਤੋਂ, ਇਹੀ ਰੁੱਖਾਂ ਆ। ਤੋਂ, ਜਾਨਵਰਾਂ ਤੋਂ ਹੁਣ ਬੰਦਿਆਂ 'ਚ ਆਪਾਂ ਆਏ ਆ। ਤੇ ਜੇ ਮਨ ਨੂੰ ਤੁਸੀਂ ਸੋਚਣ ਦੀ ਆਦਤ ਨਹੀਂ ਪਾਉਂਦੇ ਤੇ ਉਹ ਐਡਵਾਂਸਮੈਂਟ ਨਹੀਂ ਹੁੰਦੀ। ਮਨ ਤੁਹਾਨੂੰ ਨਿਰੰਤਰ ਕੁਝ ਸਿੱਖਣ ਵੱਲ ਨੂੰ ਪ੍ਰੇਰਿਤ ਕਰਨ ਦਿਆ, ਚੀਜ਼ਾਂ ਨੂੰ ਆਬਜ਼ਰਵ ਕਰਨ ਨੂੰ ਪ੍ਰੇਰਿਤ ਕਰਨ ਦਿਆ। ਉਹਨੂੰ ਜੇ ਆਪਾਂ ਕੌਨਸ਼ੀਅਸਲੀ ਵੇਖਣਾ ਸ਼ੁਰੂ ਕਰੀਏ, ਅਸਲ ਦੇ ਵਿੱਚ ਤੁਹਾਨੂੰ ਉਹ ਡਾਇਰੈਕਟ ਕਰ ਰਿਹਾ ਅਲੱਗ-ਅਲੱਗ ਚੀਜ਼ਾਂ ਲਈ। ਜਿਹੜਾ ਬੰਦਾ ਜਿੰਨਾ ਜ਼ਿਆਦਾ ਇਮੈਚਿਓਰ ਹੈ ਉਹਦਾ ਮਨ ਉਹਨਾਂ ਜ਼ਿਆਦਾ ਭਜਦਾ। ਉਹ ਜਿਹੜਾ ਮਤਲਬ ਹੁਣ ਮੈਂ ਕਹਿ ਰਿਹਾ ਉਹ ਆਦਤ ਤੋਂ ਮਜਬੂਰ ਹੈ ਬੰਦਾ। ਹਾਂ ਉਹ ਆਦਤ ਹੈ। ਨਹੀਂ ਉਹ ਇੱਕ ਮਨ ਦੀ ਇਮੈਚਿਓਰਿਟੀ ਹੈ। ਹਾਂ ਉਹੀ ਇਮੈਚਿਓਰਿਟੀ ਵੀ ਆਦਤ ਹੀ ਹੋ ਗਈ। ਨਹੀਂ ਹਾਂ ਇਹ ਯਾਰ ਸ਼ੁਰੂ ਤੋਂ ਜਿਵੇਂ ਹੁਣ ਮੰਨ ਲਾ ਆਦਤ ਤੇ ਤਾਂ ਹੀ ਪਏਗੀ ਨਾ ਜੇ ਤੁਸੀਂ ਸੋਚ ਰਹੇ ਹੋ ਆਲਰੇਡੀ ਔਰ ਹੌਲੀ ਹੌਲੀ ਉਹ ਆਦਤ ਬਣ ਗਈ ਹੈ। ਛੋਟੇ ਹੁੰਦੇ ਤੋਂ ਸੋਚ ਹੀ ਰਹੇ ਆਪਾਂ। ਤੇ ਫਿਰ ਉਹ ਇੱਕ ਬੱਚਾ ਕਿਉਂ ਸੋਚ ਰਿਹਾ ਇੰਨਾ ਜ਼ਿਆਦਾ? ਪ੍ਰਤੀਕਿਰਿਆ ਤੇ ਉੱਥੋਂ ਹੀ ਸ਼ੁਰੂ ਹੋ ਗਈ ਹੈ। ਫਿਰ ਸੋਸਾਇਟੀ ਕੀ ਕਹਿੰਦੇ ਪ੍ਰੋਗਰਾਮ ਇੱਕ ਬੱਚਾ ਪੈਦਾਇਸ਼ੀ ਬਹਿੰਦਾ ਹੀ ਨਹੀਂਗਾ, ਹਰ ਇੱਕ ਜਗ੍ਹਾ ਭੱਜੀ ਜਾਂਦਿਆ, ਟੱਪੀ ਜਾਂਦਿਆ, ਕੁਛ ਨਾ ਕੁਛ ਖੇਡੀ ਜਾਂਦਿਆ। ਉਹ ਇੰਨੀ ਮੂਵਮੈਂਟ ਉਹਦੇ ਵਿੱਚ ਕਿਉਂ ਆ ਰਹੀ? ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹ ਸੋਚਣਾ ਕੋਈ ਰਿਲੇਸ਼ਨ ਹੀ ਨਹੀਂ, ਉਹਦੀ ਊਰਜਾ ਹੈ। ਉਹ ਤਾਂ ਉਹਦੀ ਊਰਜਾ ਹੈ। ਤੁਸੀਂ ਮਨ ਨੂੰ ਕਿਸੇ ਚੀਜ਼ ਦੀ ਊਰਜਾ ਨਹੀਂ ਮੰਨਦੇ? ਮਨ ਦੀ ਵੀ ਊਰਜਾ ਹੈਗੀ ਹੈ। ਮੈਂ ਕਹਿੰਦਾ ਬੇਫਾਲਤੂ ਊਰਜਾ ਕਿੱਥੇ ਵੇਸਟ ਹੋ ਰਹੀ ਹੈ। ਉਹ ਬੱਚਾ ਬੇਫਾਲਤੂ ਊਰਜਾ ਵੇਸਟ ਕਰ ਰਿਹਾ, ਪਰ ਉਹਦਾ ਰੀਜ਼ਨ ਉਹਦੇ ਲਈ ਉਹਦੀ ਗਰੋਥ ਲਈ ਉਹ ਚਾਹੀਦਾ। ਤੇ ਮਨ ਦੀ ਵੀ ਤਾਂ ਗਰੋਥ ਹੋ ਰਹੀ ਹੈ ਨਾ। ਮਨ ਦੀ ਗਰੋਥ ਵਾਸਤੇ ਜ਼ਰੂਰੀ ਹੈ ਇਹ ਸੋਚਣਾ ਮਨ ਇਸ ਸਿਚੁਏਸ਼ਨ ਦੇ ਵਿੱਚ ਹੈਗਾ ਤਾਂ ਹੀ ਇੱਥੋਂ ਗਰੋ ਕਰੇਗਾ। ਮੈਂ ਮੰਨਦਾ ਪਿਆ ਗੱਲ। ਮੈਂ ਕਹਿ ਰਿਹਾ ਕਿ ਹਾਂ ਜਿੱਥੋਂ ਜਿਹੜੀ ਕਈ ਸੋਚ ਤੁਹਾਨੂੰ ਹੈਲਪ ਕਰ ਰਹੀ ਗਰੋਥ ਲਈ, ਇਹ ਨਹੀਂ ਕਹਿ ਰਿਹਾ ਕਿ ਹੈਲਪ। ਮੈਂ ਤਾਂ ਸਗੋਂ ਇਸ ਚੀਜ਼ ਦੇ ਪੱਖ 'ਚ ਹੀ ਆ। ਫਿਰ ਇੱਕ ਮਨ ਦਾ ਪੜਾਅ ਹੈ ਨਾ, ਇਹ ਹੈਬਿਟ ਥੋੜੀ ਹੈ। ਜਾਂ ਆਪਾਂ ਬੇਫਾਲਤੂ ਸੋਚਣਾ ਹੈਬਿਟ ਹੈ। ਬੇਫਾਲਤੂ ਸੋਚੀ ਜਾਣਾ। ਚਲੋ ਜੀ ਤੁਸੀਂ ਬੇਫਾਲਤੂ ਨਾ ਵੀ ਸੋਚੋ ਪਰ ਸੋਚੀ ਤੇ ਜਾਂਦੇ ਹੋ ਨਾ। ਚਾਹੇ ਤੁਸੀਂ ਸੁੱਤੇ ਹੋ ਤਾਂ ਵੀ ਸੋਚੀ ਜਾਂਦੇ ਹੋ। ਚੀਜ਼ ਜਦੋਂ ਤੁਸੀਂ ਨਹੀਂ ਕਰਨਾ ਚਾਹ ਰਹੇ ਫਿਰ ਵੀ ਹੋ ਰਹੀ, ਉਹ ਆਦਤ ਹੁੰਦੀ ਹੈ। ਕਿਹੜੀ ਵੀ ਚੀਜ਼ ਨੂੰ ਤੁਸੀਂ ਸਹੀ ਕਰਦੇ ਹੋ, ਕੋਈ ਖਰਾਬ ਹੋਈ ਹੁੰਦੀ ਹੈ, ਉਹਨੂੰ ਕਰਨ ਲਈ ਤਾਂ ਨਹੀਂ ਤੁਸੀਂ ਇੱਥੇ ਬੈਠੇ ਹੋ, ਤੁਹਾਡੇ ਮਨ ਦੇ ਵਿੱਚ ਵਿਚਾਰ ਆਈ ਜਾਂਦੇ ਨੇ ਕਦੀ ਕਿਸੇ ਚੀਜ਼ ਦੇ, ਕਦੀ ਕਿਸੇ ਚੀਜ਼ ਦੇ। ਹੁਣ ਜੇ ਤੁਸੀਂ ਸੈਲਫ ਅਵੇਅਰ ਹੁੰਦੇ ਜਦੋਂ ਤੁਸੀਂ ਹੁਣ ਬੈਠੇ ਆ, ਤੁਸੀਂ ਹੁਣ ਕਹੋਗੇ ਮੇਰਾ ਰਾਈਟ ਨੂੰ ਮੈਨੂੰ ਕਿਸ ਚੀਜ਼ ਦੀ ਲੋੜ ਹੈ, ਕਿਸ ਚੀਜ਼ ਵੱਲ ਤੁਰਨ ਦੀ ਲੋੜ ਹੈ। ਜੇ ਤੇ ਮੈਂ ਸਿਰਫ ਉਸ ਚੀਜ਼ ਵੱਲ ਸੋਚਾਂ, ਉਹ ਸੈਲਫ ਅਵੇਅਰਨੈਸ ਦੇ ਹਿੱਸੇ 'ਚ ਆ ਜਾਂਦੀ ਗੱਲ। ਬਿਲਕੁਲ ਆ ਜਾਂਦੀ ਹੈ। ਜੇ ਮੈਂ ਬੇਫਾਲਤੂ ਸੋਚੀ ਜਾਵਾਂ ਵੀ 1 ਮਹੀਨਾ ਪਹਿਲਾਂ ਕੀ ਗੱਲ ਹੋਈ ਸੀਗੀ, ਉਹਨੇ ਮੈਨੂੰ ਕੀ ਕਿਹਾ ਸੀਗਾ, ਉਹ ਬੇਫਾਲਤੂ ਸੋਚਣਾ ਹੋ ਗਿਆ। ਪਰ ਆਮ ਇਨਸਾਨ ਤੇ ਉਹੀ ਸੋਚ ਰਿਹਾ ਨਾ। ਹਾਂ ਤੇ ਆਪਾਂ ਉਹਦੇ ਬਾਰੇ ਗੱਲ ਕਰ ਰਹੇ ਹਾਂ। ਉਹ ਕਿਉਂ ਸੋਚ ਰਿਹਾ? ਕਿਉਂ ਸੋਚ? ਆਦਤ ਤੋਂ ਮਜਬੂਰ ਹੈ। ਨਹੀਂ, ਆਦਤ ਤੋਂ ਮਜਬੂਰ ਹੈ। ਆਦਤ ਤੇ ਬਾਅਦ ਚ ਪੈਂਦੀ ਜੋ ਤੁਸੀਂ ਕੋਈ ਚੀਜ਼ ਰਿਪੀਟਿਵ ਕੰਟੀਨਿਊਸਲੀ ਕਰੀ ਜਾਂਦੇ ਹੋ, ਰਿਪੀਟ ਤੇ ਲੂਪ ਤੇ। ਜਿਹੜੀ ਹੈ ਨਾ ਇੱਥੇ ਮੇਨ ਸਵਾਲ ਇਹ ਵੇ ਵੀ ਜਿਹੜੀ ਤੁਹਾਡੇ ਦਿਮਾਗ ਦੇ ਵਿੱਚ 24 ਘੰਟੇ ਵਿਚਾਰ ਚੱਲਦੇ ਰਹਿੰਦੇ ਨੇ, ਉਹ ਤੁਹਾਨੂੰ ਕਿਸੇ ਪਾਸੇ ਨੂੰ ਡਾਇਰੈਕਟ ਕਰਨਾ ਚਾਹ ਰਹੇ ਨੇ। ਨਹੀਂ, ਤੁਸੀਂ ਉਹਨਾਂ ਨੂੰ ਸੋਲਵ ਨਹੀਂ ਕਰਦੇ ਚੰਗੀ ਤਰ੍ਹਾਂ। ਤੁਸੀਂ ਧਿਆਨ ਦੇ ਨਾਲ ਇੱਕ ਚੀਜ਼ ਬਾਰੇ ਇੱਕ ਵਾਰ ਸੋਚ ਲਓ, ਦੁਬਾਰਾ ਤੁਹਾਡੇ ਮਨ 'ਚ ਨਹੀਂ ਆਉਣੀ ਉਹ, ਪਰ ਤੁਸੀਂ ਧਿਆਨ ਦੇ ਨਹੀਂ ਦੇ। ਤੁਸੀਂ ਨਾ ਇੱਥੇ ਥੋੜ੍ਹਾ ਧਿਆਨ ਡੂੰਘਾ ਮਾਰੋ ਇਸ ਚੀਜ਼ 'ਤੇ। ਬੰਦੇ ਦਾ ਦਿਮਾਗ ਨਿਰੰਤਰ ਸੋਚਾਂ 'ਚ ਕਿਉਂ ਫਸਿਆ?
ਬੰਦਾ ਅਨਅਵੇਅਰ ਹੈ ਇਸ ਕਰਕੇ। ਹਾਂ ਹਾਂ ਔਰ ਉਹ ਵਿਚਾਰ ਅਸਲ 'ਚ ਇੱਕ ਰੋਲ ਪਲੇ ਕਰਨ ਦਾ ਨੇ ਤੁਹਾਨੂੰ ਡਾਇਰੈਕਟ ਕਰਨ ਲਈ ਅਵੇਅਰਨੈਸ ਵੱਲ ਨੂੰ। ਜੇ ਧਿਆਨ ਦਿਓ ਤੇ ਉਹ ਇੱਕ ਆਊਟਕਮ ਹੈ ਅਨਅਵੇਅਰਨੈਸ ਸਿਚੁਏਸ਼ਨ ਦੀ, ਜਿਹੜੀ ਤੁਹਾਨੂੰ ਬਾਅਦ 'ਚ ਫੋਰਸ। ਹੁਣ ਤੁਸੀਂ ਕਹਿੰਦੇ ਵੀ ਦੁਖਦ ਸਿਚੁਏਸ਼ਨ ਦੁਖਦ ਕਿਉਂ ਹੈ? ਉਹ ਇਸੇ ਕਰਕੇ ਵੇ ਕਿਉਂਕਿ ਉੱਥੇ ਧਿਆਨ ਦੇਣ ਦੀ ਲੋੜ ਹੈ। ਤੁਹਾਡੀਆਂ ਕੀਤੀਆਂ ਹੋਈਆਂ ਅਚਾਨਕ ਕਿਤੇ ਸਾਹਮਣੇ ਆ ਗਈਆਂ ਨੇ, ਹੁਣ ਤੁਸੀਂ ਦੁਖੀ ਹੁੰਦੇ ਹੋ। ਉੱਥੇ ਧਿਆਨ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ, ਫੋਕਸ ਦੀ ਜਾਂ ਅਵੇਅਰਨੈਸ ਦੀ, ਤਾਂ ਕਿ ਤੁਸੀਂ ਪ੍ਰੋਪਰਲੀ ਉਸ ਸਿਚੁਏਸ਼ਨ ਨੂੰ ਡਿਟਰਮਿਨ ਕਰ ਸਕੋ ਵੀ ਇਹ ਕੀ ਚੀਜ਼ਾਂ ਹੋ ਰਹੀਆਂ ਨੇ ਇਸ ਟਾਈਮ। ਪਰ ਉਹ ਤੁਸੀਂ ਕਰ ਨਹੀਂ ਸਕਦੇ, ਤੁਸੀਂ ਇਸ ਕਰਕੇ ਦੁਖੀ ਹੁੰਦੇ ਹੋ। ਸ਼ਾਇਦ ਤਾਂ ਕਰਕੇ ਵੀ ਆਪਾਂ ਕਹੀਏ ਜਿਵੇਂ ਮਤਲਬ ਉਹ ਵਿਚਾਰ, ਸਾਰੇ ਵਿਚਾਰ ਇਸੇ ਕਰਕੇ ਭੱਜਣਦੇ ਨੇ ਨਾ, ਸਾਰੇ ਉਹ ਵਿਚਾਰ ਇਸੇ ਕਰਕੇ ਤੁਹਾਨੂੰ ਤੰਗ ਕਰਦੇ ਨੇ। ਦਿਮਾਗ ਇਸੇ ਕਰਕੇ ਨਹੀਂ ਰੁਕਣ ਦਿਆ। ਇਹ ਦਿਮਾਗ 'ਚ ਕੰਟੀਨਿਊਸਲੀ ਚੱਲ ਰਹੇ ਵਿਚਾਰ ਇੱਕ ਅਲਾਰਮ ਨੇ, ਜਿਹੜੇ ਤੁਹਾਨੂੰ ਵਾਰ-ਵਾਰ ਟ੍ਰਿਗਰ ਕਰਨ ਦੀ ਕੋਸ਼ਿਸ਼ ਕਰਦੇ ਨੇ ਵੀ ਅਵੇਅਰਨੈਸ ਵੱਲ ਨੂੰ, ਕੌਨਸ਼ੀਅਸਨੈਸ ਵੱਲ ਨੂੰ ਵਧੋ। ਉਹਨਾਂ ਦਾ ਇਹ ਰੋਲ ਹੈ। ਉਹ ਇੱਕ ਖਰਾਬ ਆਦਤ ਤੇ ਹੈਗੀ ਹੈ, ਪਰ ਉਹ ਸਿਰਫ ਇੱਕ ਖਰਾਬ ਆਦਤ ਹੀ ਨਹੀਂ ਗੀ, ਉਹ ਆਪਣੇ ਆਪ 'ਚ ਇੱਕ ਰੋਲ ਪਲੇ ਵੀ ਕਰ ਰਹੀ ਹੈ। ਉਹੀ ਰੀਜ਼ਨ ਨੇ ਮੈਡੀਟੇਸ਼ਨ ਵੱਲ ਨੂੰ ਵਧਣ ਦੇ। ਜੇ ਹੁੰਦੇ ਹੀ ਨਾ ਤੁਹਾਨੂੰ ਕੀ ਲੋੜ ਸੀ ਮੈਡੀਟੇਸ਼ਨ ਕਰਨ ਦੀ? ਹਾਂ ਉਹ ਤੇ ਹੈ ਹੀ ਹੈ, ਉਹ ਚੀਜ਼ ਤੇ ਮੰਨਦੇ ਆ ਆਪਾਂ। ਵੈਸੇ ਇੱਕੋ ਹੀ ਗੱਲ ਹੀ ਕਰ ਰਹੇ ਆ ਬਸ। ਹਾਂ ਆਪਾਂ ਗੱਲ ਇੱਕੋ ਹੀ ਕਰਨ ਦੇ ਆ, ਇੱਕੋ ਤਰੀਕਾ ਉਹ ਸਹੀ ਹੈ। ਅਸਲ ਦੇ ਵਿੱਚ ਉਹ ਇੱਕ ਬੈਡ ਹੈਬਿਟ ਹੀ ਹੈ, ਪਰ ਉਹ ਬੈਡ ਹੈਬਿਟ ਅਸਲ 'ਚ ਆਪਣੇ ਕੀਤੀਆਂ ਹੋਈਆਂ ਚੀਜ਼ਾਂ ਦੇ ਨਤੀਜਿਆਂ ਦੀ ਹੈ ਨਾ। ਜ਼ਿਆਦਾਤਰ ਇਦਾਂ ਹੀ ਸਿਚੁਏਸ਼ਨ ਦੇ ਨਤੀਜੇ ਦੀ ਹੈ। ਆਪ ਹੀ ਕੁਝ ਗਲਤੀਆਂ ਕੀਤੀਆਂ ਹੁੰਦੀਆਂ, ਉਹ ਚੀਜ਼ਾਂ ਹੁੰਦੀਆਂ। ਹਾਂ ਉਹਨੇ ਜਿਹੜਾ ਆਪਾਂ ਨੂੰ, ਹੁਣ ਆਪਾਂ ਆਉਂਦੇ ਆ ਵੀ ਉਹ ਰੋਕਦੇ ਨਹੀਂ ਗਏ, ਤੇ ਉਹ ਰੋਕਦੇ ਇਸੇ ਕਰਕੇ ਨਹੀਂ ਗਏ ਵੀ ਉਹ ਉਹਨਾਂ ਨੂੰ ਅਸਲ 'ਚ ਤੁਸੀਂ ਜਦੋਂ ਨਹੀਂ ਰੋਕਦੇ ਤੇ ਫਿਰ ਤੁਸੀਂ ਤੁਰਦੇ ਹੋ ਉਹਨਾਂ ਨੂੰ ਅਸਲ 'ਚ ਕੋਈ ਇਹੋ ਜਿਹਾ ਸਟੈਪ ਲੈਣ ਲਈ ਵੀ ਇਹਨਾਂ ਨੂੰ ਕਿਵੇਂ ਸਮਝਿਆ ਜਾਏ, ਰੋਕਿਆ ਜਾਵੇ। ਉਦੋਂ ਫਿਰ ਅਵੇਅਰਨੈਸ ਆਉਂਦੀ ਐਗਜ਼ਿਸਟੈਂਸ। ਅਵੇਅਰਨੈਸ ਨੂੰ ਡਾਇਰੈਕਟ ਕਰਨ ਵਾਲੇ ਪਾਸੇ ਉਹਨਾਂ ਦਾ ਇੰਪੋਰਟੈਂਟ ਰੋਲ ਹੈ। ਜੇ ਉਹ ਨਾ ਹੋਣ ਤੁਸੀਂ ਉਦੋਂ ਵਧਣਾ ਹੀ ਨਹੀਂਗਾ। ਸ਼ਾਇਦ ਉਹ ਜਿਹੜੇ ਜ਼ਿਆਦਾ ਵਿਚਾਰ ਜਿਹੜੇ ਆਉਂਦੇ ਵੀ ਪਏ ਨੇ, ਉਹ ਤਾਂ ਹੀ ਕਰਕੇ ਆਉਂਦੇ ਪਏ ਨੇ ਕਿ ਆਪਾਂ ਇੱਕ ਵਿਚਾਰ ਨੂੰ ਦੇਖ ਹੀ ਨਹੀਂ ਪਾ ਰਹੇ। ਮਤਲਬ ਆਪਾਂ ਜੇ ਕਹੀਏ ਸਾਡੀ ਅਨਅਵੇਅਰਨੈਸ ਰੀਜ਼ਨ ਹੈ ਉਸ ਇੰਨੀ ਜ਼ਿਆਦਾ ਮਤਲਬ ਆਦਤ ਦਾ, ਜਿਹੜੀ ਫਿਰ ਉਹ ਪਈ ਹੋਈ ਆਪਾਂ ਨੂੰ। ਤੇ ਫਿਰ ਫਰਦਰ ਔਨ ਮਤਲਬ ਇੱਕ ਵਿਚਾਰ ਤੋਂ ਬਹੁਤ ਸਾਰੇ ਵਿਚਾਰ ਹੋ ਜਾਂਦੇ ਨੇ। ਹਾਂ ਉਹ ਡੈਫੀਨੇਸ਼ਨ ਫਿਰ ਪਤਾ ਲੱਗਣ ਲੱਗ ਪੈਂਦੀ ਹੈ, ਔਰ ਕਿਸ ਤਰ੍ਹਾਂ ਰੂਟ ਕਾਜ਼ ਔਰ ਕੀ ਹੋਇਆ, ਕਿਵੇਂ ਹੋਇਆ, ਸਾਰਾ ਨਜ਼ਰ ਆਉਣ ਲੱਗ ਪੈਂਦਾ। ਨਹੀਂ ਇਹਦੇ ਵਿੱਚ ਇੱਦਾਂ ਨਾ ਵੀ ਜੇ ਆਪਾਂ ਕਹਿ ਦਿੰਦੇ ਵੀ ਸਿਰਫ ਇੱਕ ਹੈਬਿਟ ਹੈ, ਤੇ ਇਹ ਸਬਜੈਕਟ ਇੱਥੇ ਖਤਮ ਹੋ ਜਾਂਦਾ ਨਾ। ਤੇ ਤੁਹਾਨੂੰ ਹੁਣ ਤੁਸੀਂ ਇਸ ਹੈਬਿਟ ਤੋਂ ਨਿਕਲੋਗੇ ਕਿਵੇਂ? ਇਹ ਹੈਬਿਟ ਕਿਉਂ ਪਈ? ਕੀ ਗੱਲ ਇਹ ਪੈਣੀ ਜ਼ਰੂਰੀ ਸੀਗੀ? ਇਹ ਪੈਣੀ ਜ਼ਰੂਰੀ ਸੀ। ਪਰਮਾਤਮਾ ਦੀ ਜਿਹੜੀ ਇੱਕ ਬਣਾਈ ਹੋਈ ਇਹ ਬਣਾਇਆ ਹੋਇਆ ਕਿ ਸਫ਼ਰ ਹੈ, ਉਹ ਸਫ਼ਰ ਦੇ ਵਿੱਚ ਇਹ ਹੈਬਿਟ ਇੰਪੋਰਟੈਂਟ ਰੋਲ ਪਲੇ ਕਰਨ ਦੀ ਹੈ। ਹਾਂ ਉਹ ਤੇ ਹੈ। ਪਿੱਛੋਂ ਜਿੱਥੋਂ ਜੋ ਨਿਚੋੜ ਤੁਹਾਡਾ ਆਇਆ ਹੁਣ ਤੱਕ ਇੱਥੋਂ ਤੱਕ, ਉਹਦੀ ਹੈਬਿਟ ਬਾਈ ਪ੍ਰੋਡਕਟ ਹੈ। ਫਿਰ ਇਹਨੂੰ ਯੂਟੀਲਾਈਜ਼ ਕਰਕੇ ਤੁਸੀਂ ਅੱਗੇ ਵਧਦੇ ਹੋ ਅਵੇਅਰਨੈਸ ਵਾਲੇ ਪਾਸੇ ਨੂੰ। ਮਤਲਬ ਆਪਾਂ ਇਸ ਇੱਕ ਸਫ਼ਰ ਨੂੰ ਡਿਫਾਈਨ ਕਰਨ ਦੇ ਆ, ਇੱਕ ਜਰਨੀ ਨੂੰ, ਇੱਕ ਹਿਊਮਨ ਕੌਨਸ਼ੀਅਸ ਜਰਨੀ ਨੂੰ, ਕੌਨਸ਼ੀਅਸਨੈਸ ਦੀ ਜਰਨੀ ਨੂੰ ਆਪਾਂ ਇਲੈਬੋਰੇਟ ਇੱਥੇ ਕਰਦੇ ਹਾਂ ਔਰ ਐਕਸਪਲੇਨ ਕਰਦੇ ਹਾਂ। ਤੇ ਉਹਦੇ ਵਿੱਚ ਤੁਸੀਂ ਇਹਦੀ ਡੈਫੀਨੇਸ਼ਨ ਇਸ ਪਰਸਪੈਕਟਿਵ ਤੋਂ ਦੋਗੇ ਨਾ। ਆਪਾਂ ਹੈਬਿਟ ਕਹਿ ਕੇ ਇਹਨੂੰ ਛੱਡ ਥੋੜ੍ਹੀ ਦਾਂਗੇ ਕਿ ਹੈਬਿਟ ਸਿਰਫ ਹੈ, ਤੇ ਹੈਬਿਟ ਹੀ ਹੈ। ਪਰ ਆਪਾਂ ਗੱਲ ਇਹ ਕਰ ਰਹੇ ਹਾਂ ਵੀ ਇਹ ਹੈਬਿਟਸ ਦੇ ਰੀਜ਼ਨ ਕੀ ਨੇ, ਕਿੱਥੋਂ ਆ ਰਹੀ ਹੈ, ਕਿੱਧਰ ਨੂੰ ਜਾ ਰਹੀ ਹੈ, ਕਿਉਂ ਜਾ ਰਹੀ ਹੈ। ਆਪਾਂ ਇਸ ਬਾਰੇ ਗੱਲ ਕਰ ਰਹੇ ਹਾਂ। ਅਗਲਾ ਸਵਾਲ ਇਸ ਤਰ੍ਹਾਂ ਹੈ ਵੀ ਆਪਾਂ ਨੂੰ ਇਸ ਚੀਜ਼ ਦਾ ਅਭਿਆਸ ਕਰਨਾ ਪੈਂਦਾ ਹੈ। ਇਹ ਅਭਿਆਸ ਨਾਲ ਹੁੰਦੀ ਹੈ ਜਾਂ ਇਹ ਕੁਦਰਤੀ ਤੌਰ 'ਤੇ ਹੁੰਦੀ ਹੈ? ਇਹ ਡਿਪੈਂਡ ਕਰਦਾ ਹੈ। ਅਵੇਅਰਨੈਸ ਤੇ ਸੈਲਫ ਕੌਨਸ਼ੀਅਸਨੈਸ, ਜਾਗਰੂਕਤਾ ਤੇ ਸਚੇਤਨਾ। ਦੁਬਾਰਾ ਪੁੱਛੋ ਸਾਰਾ। ਉਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਜਿਹੜੀ ਇੱਕ ਕੌਨਸ਼ੀਅਸਨੈਸ ਹੈ, ਜਿਹਨੂੰ ਅਚੀਵ ਕਰਨ ਵਾਸਤੇ ਆਪਾਂ ਗੱਲ ਕਰਦੇ ਹਾਂ ਪਏ, ਇਹ ਚੀਜ਼ ਇੱਕ ਹੈਬਿਟ ਦੇ ਨਾਲ ਜਾਂ ਐਫਰਟਸ ਦੇ ਨਾਲ ਅਚੀਵ ਹੋ ਸਕਦੀ ਹੈ, ਜਾਂ ਇੱਕ ਨੈਚੁਰਲੀ ਜਿਹਨੂੰ ਹੋਣੀ ਹੈ, ਜਿਹਨੂੰ ਨਹੀਂ ਹੋਣੀ। ਹਾਂਜੀ, ਇਹਦੇ ਬਾਰੇ ਤੁਸੀਂ ਕੀ ਬੋਲਣ ਲੱਗੇ ਹੋ? ਇਹ ਡਿਪੈਂਡ ਕਰਦਾ ਹੈ ਇੰਡੀਵਿਜੂਅਲ 'ਤੇ। ਕਈ ਜਿਹੜੇ ਲੋਕ ਹੈਗੇ ਨੇ ਉਹ ਮੈਡੀਟੇਸ਼ਨ ਦਾ ਰਸਤਾ ਚੁਣਦੇ ਨੇ। ਉਹ ਇਸ ਕਰਕੇ ਹੀ ਚੁਣਦੇ ਨੇ ਕਿ ਮਤਲਬ ਉਹ ਅਭਿਆਸ ਜਦੋਂ ਨਿਰੰਤਰ ਰੂਪ 'ਚ ਕਰਦੇ ਨੇ, ਅਤੇ ਉਹ ਚੀਜ਼ ਜਿਹੜੀ ਸੈਲਫ ਅਵੇਅਰਨੈਸ ਹੁੰਦੀ ਹੈ ਉਹਨਾਂ ਦੀ ਬਹੁਤ ਜ਼ਿਆਦਾ ਮਤਲਬ ਵੱਧਦੀ ਹੈ। ਇੱਕ ਜਿਵੇਂ ਆਪਾਂ ਕਹੀਏ ਇੱਕ ਮੈਡੀਟੇਸ਼ਨ ਦਾ ਵੀ ਇੱਕ ਰਸਤਾ ਹੈਗਾ। ਦੂਜਾ ਆਪਾਂ ਕਹੀਏ ਕਿ ਨੈਚੁਰਲੀ ਕੋਈ ਮੂਮੈਂਟ ਚੱਲਦਾ ਪਿਆ, ਆਪਾਂ ਕੁਛ ਕੰਮ ਕਰਦੇ ਪਏ ਹਾਂ ਅਤੇ ਇੰਸਟੈਂਟਲੀ ਆਪਾਂ ਅਵੇਅਰ ਹੋ ਜਾਈਏ। ਜਿਵੇਂ ਮਤਲਬ ਮੈਂ ਕਿਸੇ ਇੰਸਟੈਂਟਲੀ ਮੈਂ ਸਮਝਦਾ ਕੁਛ ਨਹੀਂ ਹੋ ਸਕਦਾ। ਹਾਂ ਨਹੀਂ, ਇਹ ਹੋ ਹੀ ਨਹੀਂ ਸਕਦਾ ਇੰਸਟੈਂਟਲੀ। ਹੁਣ ਜਿਹੜਾ ਬੁੱਧ ਹੈ ਉਹ ਕਹਿੰਦੇ ਵੀ ਉਹਨੇ ਇੱਕ ਮਰਿਆ ਬੰਦਾ ਦੇਖਿਆ, ਉਹਨੂੰ ਇਹ ਸਵਾਲ ਸ਼ੁਰੂ ਹੋਇਆ ਉਹਦਾ ਉੱਥੇ ਵੀ ਬਸ ਇੰਨੀ ਕੋਈ ਜ਼ਿੰਦਗੀ ਆ। ਉਹ ਤੋਂ ਬਾਅਦ ਉਹਨੇ ਵੀ ਆਪਣੀ ਮੈਡੀਟੇਸ਼ਨ ਤੇ ਕੀਤੀ ਹੋਈ ਆ। ਹਾਂ ਨਹੀਂ, ਤੁਹਾਨੂੰ ਐਫਰਟ, ਹੁਣ ਤੁਸੀਂ ਜਿਹੜੀ ਗੱਲ ਐਕਸਪਲੇਨ ਕਰਨ ਦੇ ਹੋ, ਇਹ ਕਹਿਣ ਦੇ ਹੋ ਵੀ ਹਾਂ ਮੋਸਟਲੀ ਤੁਹਾਨੂੰ ਐਫਰਟਸ ਕਰਨੇ ਪੈਂਦੇ ਨੇ, ਜਾਂ ਤੁਸੀਂ ਉਧਰ ਨੂੰ ਕੁਛ
ਆਪਣੀ ਮਤਲਬ ਕੋਸ਼ਿਸ਼ ਕਰਦੇ ਹੋ ਤੇ ਫਿਰ ਉਧਰ ਨੂੰ ਤੁਸੀਂ ਵਧਣਾ ਸ਼ੁਰੂ ਹੁੰਦੇ ਹੋ ਤੇ ਕਈ ਵਾਰ ਇਹ ਉਦਾਂ ਵੀ ਹੋ ਜਾਂਦੀ ਹੈ। ਪਰ ਇਹ ਤੇ ਇੱਕ ਇਹ ਵੇ ਵੀ ਚਲੋ 10 ਦੇ ਵਿੱਚੋਂ 7-8 ਜਾਣੇ ਜੇ ਕੋਸ਼ਿਸ਼ ਕਰਨ ਦੇ ਨੇ ਤੇ 2 ਜਾਣੇ ਬਿਨਾਂ ਕੋਸ਼ਿਸ਼ ਤੋਂ ਵੀ ਅਚਾਨਕ ਉਹਨਾਂ ਨੂੰ ਨੈਚੁਰਲੀ ਹੋ ਗਈ ਹੈ। ਪਰ ਆਪਾਂ ਇੱਥੇ ਗੱਲ ਇਹ ਕਰਨ ਦੇ ਆ ਵੀ ਅਸਲ ਦੇ ਵਿੱਚ ਇਹਦਾ ਇੱਕ ਕੀ ਥੰਬ ਰੂਲ, ਇੱਕ ਜੇ ਬੰਦਾ ਤੁਹਾਡੇ ਸਾਹਮਣੇ ਬੈਠਾ ਪੁੱਛਣ ਸੁਣਨ ਵਾਲਾ, ਜਿਹਨੂੰ ਤੁਸੀਂ ਇਹ ਗੱਲ ਦੱਸਣ ਦੇ, ਉਹਨੂੰ ਕੀ ਆਖੋਗੇ ਵੀ ਤੁਸੀਂ ਵੇਟ ਕਰਦੇ ਰਹੋ? ਉਹਨੂੰ ਤਾਂ ਤੁਸੀਂ ਕੋਸ਼ਿਸ਼ ਵਾਲੇ ਪਾਸੇ ਲਾਓਗੇ ਨਾ। ਹਾਂ ਅਸਲ 'ਚ ਸਵਾਲ ਦਾ ਜਵਾਬ ਕੋਸ਼ਿਸ਼ ਹੀ ਹੈ। ਮੈਂ ਵੀ ਕੋਸ਼ਿਸ਼ ਹੀ ਗਿਆ ਨਾ। ਡਿਪੈਂਡ ਕੀ ਕਰਦਾ ਫਿਰ? ਕੁਝ ਲੋਕ ਨੇ ਜਿਹੜੀ ਖੋਜ 'ਚ ਲੱਗੇ ਹੋਏ ਨੇ। ਡਿਪੈਂਡ ਕੀ ਕਰਦਾ ਫਿਰ? ਤੁਸੀਂ ਕਿਹਾ ਡਿਪੈਂਡ ਕਰਦਾ ਸ਼ੁਰੂ 'ਚ। ਮੈਂ ਕਿਹਾ ਡਿਪੈਂਡ ਕਰਦਾ ਕਈਆਂ ਨੂੰ ਮਤਲਬ ਨੈਚੁਰਲੀ ਯਾਰ ਉਹ ਇੰਨੇ ਅਵੇਅਰ ਹੁੰਦੇ ਨੇ, ਕਈ ਵਾਰ ਹੁਣ ਆਪਣੇ ਆਪ ਹੀ ਅਵੇਅਰ ਹੋ ਹੀ ਜਾਂਦੇ ਨੇ, ਤੇ ਕਈ ਜਿਹੜੇ ਲੋਕ ਨੇ ਉਹ ਧਿਆਨ ਦਾ ਰਸਤਾ ਚੂਜ਼ ਕਰਦੇ ਨੇ। ਜਿਹੜੇ ਆਪਣੇ ਆਪ ਅਵੇਅਰ ਹੋਏ ਨੇ, ਤੁਸੀਂ ਮੰਨਦੇ ਹੋ ਵੀ ਬਿਨਾਂ ਕਿਸੇ ਆਪਣੀ ਕੋਸ਼ਿਸ਼ ਤੋਂ ਅਵੇਅਰ ਹੋਏ ਨੇ, ਉਹਨਾਂ ਦੀ ਬਹੁਤ ਕੋਸ਼ਿਸ਼ ਲੱਗੀ ਹੋਈ ਚੀਜ਼ਾਂ ਨੂੰ ਸਮਝਣ ਦੀ, ਕਿਤੇ ਕੋਸ਼ਿਸ਼ ਉਹਨਾਂ ਦੀ ਆਪਣੇ ਆਪ ਨੂੰ ਵੇਖਣ ਦੀ, ਤੇ ਉਹ ਹਰ ਜਗ੍ਹਾ ਤੇ ਚੱਲਣ ਪ੍ਰੈਕਟਿਸ ਹੀ ਦਈਏ, ਉਹ ਕਿਸੇ ਖੋਜ 'ਚ ਲੱਗੇ ਹੋਏ ਨੇ, ਚੱਲਣ ਕੋਸ਼ਿਸ਼ ਹੀ ਦਈਏ ਹਰ ਜਗ੍ਹਾ। ਪਰ ਜਿਹੜਾ ਇਹ ਆਪਾਂ ਕਹਿੰਦੇ ਆ ਨਾ ਵੀ ਕਈਆਂ ਨੂੰ ਅਚਾਨਕ ਆ ਜਾਂਦੀ ਹੈ, ਉਹ ਅਚਾਨਕ ਨਹੀਂ ਹੁੰਦੀ, ਉਹ ਬੈਕਗਰਾਊਂਡ 'ਤੇ ਕੰਮ ਚੱਲਣ ਦਿਆ ਹੁੰਦਾ। ਹੁਣ ਕਈ ਲੋਕ ਇਸ ਚੀਜ਼ ਦੀ ਖੋਜ 'ਚ ਲੱਗੇ ਨੇ, ਕਈ ਕਹਿੰਦੇ ਨੇ ਵੀ ਸਾਨੂੰ ਚੈਨ ਨਹੀਂ ਆਉਣ ਦਿਆ, ਸਾਨੂੰ ਇਸ ਚੀਜ਼ 'ਚ ਵੀ ਚੈਨ ਨਹੀਂ ਮਿਲਣ ਦਿਆ, ਆਹ ਵੀ ਕਰਕੇ ਵੇਖ ਲਿਆ, ਇਹਦੇ 'ਚ ਵੀ ਕੁਛ ਨਹੀਂ ਲੱਭਣ ਦਿਆ। ਪਰ ਹੋ ਸਕਦਾ ਹੈ ਉਹ ਬੰਦਾ ਇੱਕਦਮ ਅਚਾਨਕ 'ਚ ਉਹਦੇ ਕੋਲ ਚਾਬੀ ਹੈ, ਉਹਨੂੰ ਤਾਲਾ ਨਹੀਂ ਲੱਭਣ ਦਿਆ, ਕਿਹੜੇ ਤਾਲੇ 'ਚ ਲਾ ਕੇ ਖੋਲ੍ਹਣੀ ਹੈ, ਅਤੇ ਉਹਨੂੰ ਇੱਕ ਦਿਨ ਸਹੀ ਤਾਲਾ ਮਿਲ ਜੇ ਤੇ ਉਹ ਲਾ ਕੇ ਖੋਲ੍ਹ ਲੇਗਾ। ਹਾਂ ਮਤਲਬ ਉਹਦੇ ਪਿੱਛੇ ਵੀ ਤੇ ਕੋਸ਼ਿਸ਼ ਹੈਗੀ, ਪਰ ਕੋਸ਼ਿਸ਼ 80% ਤੇ ਇਹੀ ਪੋਸੀਬਿਲਿਟੀ ਹੈ ਵੀ ਜਦੋਂ ਤੁਸੀਂ ਜੇ ਆਪਣੀ ਆਮ ਜ਼ਿੰਦਗੀ ਦੇ ਵਿੱਚ ਕੁਝ ਚੀਜ਼ਾਂ ਤੋਂ ਤੁਸੀਂ ਨਹੀਂ ਸੈਟਿਸਫਾਈਡ ਹੈਗੇ ਤੇ ਤੁਸੀਂ ਉਸ ਰਸਤੇ ਵੱਲ ਨੂੰ ਤੁਰਦੇ ਹੋ ਤੇ ਇਵੈਂਚੁਅਲੀ ਫਿਰ ਤੁਸੀਂ ਹੌਲੀ ਹੌਲੀ ਉਧਰ ਨੂੰ ਪ੍ਰੋਸੀਡ ਕਰਦੇ ਹੋ। ਮੋਸਟਲੀ ਜਿਹੜੇ ਲੋਕਾਂ ਨੂੰ ਅਚਾਨਕ ਹੋ ਜਾਂਦੀ ਹੈ ਉਹ ਇੱਦਾਂ ਹੈ ਵੀ ਉਹਨਾਂ ਦੇ ਪਿਛਲੇ ਜਨਮਾਂ ਦੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੇ ਕੀਤੀਆਂ ਨੇ, ਬਹੁਤ ਉਹਨਾਂ ਦੇ ਸੰਸਕਾਰ ਇਹੋ ਜਿਹੇ ਹੈਗੇ ਨੇ ਜਿਹੜੇ ਇੱਕ ਚੁਟਕੀ ਨਾਲ ਵੀ ਉਹਨਾਂ ਦੇ ਪ੍ਰਮਾਤਮਾ ਦੀ ਬਖਸ਼ਿਸ਼ ਹੋ ਜਾਣੀ ਔਰ ਉਹਨਾਂ ਨੂੰ ਹੋ ਜਾਣੀ ਉਸੇ ਵੇਲੇ ਸਮਝ। ਉਹ ਬਿਲਕੁਲ ਕਿਨਾਰੇ ਤੇ ਨੇ, ਪਰ ਉਹ ਕਿਨਾਰੇ ਤੇ ਪਹੁੰਚਣ ਵਾਸਤੇ ਉਹ ਸਹੀ ਡਾਇਰੈਕਸ਼ਨ ਨੂੰ ਜ਼ਰੂਰ ਵਧੇ ਨੇ। ਕਹਿਣ ਤੋਂ ਭਾਵੇਂ ਵੀ ਤੁਸੀਂ ਕੋਸ਼ਿਸ਼ ਚਾਹੇ ਨਾ ਵੀ ਕਰੋ, ਪਰ ਸਹੀ ਡਾਇਰੈਕਸ਼ਨ ਵੱਲ ਨੂੰ ਵਧਣਾ ਬਹੁਤ ਜ਼ਰੂਰੀ ਏ ਅਵੇਅਰ ਹੋਣ ਵਾਲੇ ਪਾਸੇ ਨੂੰ ਜੇ ਤੁਸੀਂ ਪਹੁੰਚਣਾ ਹੈ ਤੇ। ਪਰ ਜਿਨ੍ਹਾਂ ਨੂੰ ਵੀ ਇੱਕਦਮ ਮੰਨ ਲਓ ਪਤਾ ਨਹੀਂ, ਹੁਣ ਮੈਨੂੰ ਤੇ ਕੋਈ ਯਾਦ ਵੀ ਨਹੀਂ ਹੁੰਦਾ ਪਿਆ, ਜਿਹੜਾ ਇੱਕ ਚੁਟਕੀ ਜੀ ਉਹਨੂੰ ਸੈਲਫ ਕੌਨਸ਼ੀਅਸ ਹੋ ਗਿਆ, ਉਹ ਫਿਰ ਇੱਦਾਂ ਨਾ ਵੀ ਤੁਸੀਂ ਸਹੀ ਰਸਤੇ ਵੱਲ ਨੂੰ ਕਈ ਵਾਰ ਚਾਹ ਕੇ ਵੱਧਦੇ ਹੋ, ਕਈ ਵਾਰ ਅਨਇੰਟੈਂਸ਼ਨਲੀ ਵੱਧ ਜਾਂਦੇ ਹੋ ਕਿਸੇ ਇਹੋ ਜਿਹੀ ਸਿਚੁਏਸ਼ਨ 'ਚ। ਹੁਣ ਸਤਿਗੁਰਾਂ ਦੇ ਜਿਹੜੇ ਸੇਵਕ ਨੇ ਜਾਂ ਜਿਹੜੇ ਉਹਨਾਂ ਦੇ ਨਾਲ ਸੰਗਤ 'ਚ ਰਹੇ ਨੇ ਸਿੱਖ ਕਾਫੀ ਜ਼ਿਆਦਾ ਨੇੜਤਾ ਦੇ ਨਾਲ, ਉਹਨਾਂ ਨੇ ਕਈ ਵਾਰ ਸ਼ਾਇਦ ਇਸ ਚੀਜ਼ ਵੱਲ ਨਾ ਵੀ ਧਿਆਨ ਦਿੱਤਾ ਹੋਵੇ, ਪਰ ਅਚਾਨਕ ਰਿਅਲਾਈਜ਼ ਕੀਤਾ ਵੀ ਇੰਨੇ ਅਵੇਅਰ ਹੋ ਗਏ ਨੇ ਐਂਡ ਆਫ ਦਾ ਡੇ ਵੀ ਜਿਹੜੇ ਕਈ ਲੋਕ ਚਾਹ ਕੇ ਵੀ ਨਹੀਂ ਹੋ ਪਾ ਰਹੇ। ਤੇ ਉਹ ਇਹੋ ਜਿਹੀ ਸੰਗਤ ਦਾ ਕਈ ਵਾਰ ਪ੍ਰਭਾਵ ਤੁਸੀਂ ਨਹੀਂ ਵੀ ਚਾਹੁੰਦੇ ਫਿਰ ਵੀ ਪੈ ਜਾਂਦਾ ਤੁਹਾਡੇ ਤੇ, ਸੰਗਤ ਦਾ ਅਸਰ ਹੋ ਜਾਂਦਾ। ਹਾਂ, ਇਹ ਇੱਕ ਕੁਦਰਤ ਦੀ ਬਖਸ਼ਿਸ਼ ਹੈ, ਤੁਹਾਨੂੰ ਕਿਸ এনवायरमेंट ਦੇ ਵਿੱਚ ਉਹ ਪਾ ਦਿੰਦੀ ਹੈ। ਪਰ ਜੇ ਵੇਖਿਆ ਜਾਏ ਵੀ ਜਿਹੜੇ ਨਹੀਂ ਗਏ ਉਸ এনवायरमेंट 'ਚ, ਉਹਨਾਂ ਨੂੰ ਆਪਣੇ ਰਸਤੇ ਚੇਂਜ ਵੀ ਕਰਨੇ ਪੈਂਦੇ ਨੇ ਕਈ ਵਾਰ ਵੀ ਤੁਸੀਂ ਉਸ ਡਾਇਰੈਕਸ਼ਨ ਵੱਲ ਨੂੰ ਪ੍ਰੋਸੀਡ ਹੋਵੋ। ਕੁਛ ਨਾ ਕੁਛ ਮਾਹੌਲ ਉਸ ਰਿਲੇਟਡ ਉਹਦਾ ਬਣਾਉਣਾ ਪੈਂਦਾ, ਜਾਂ ਜੇ ਬਣਿਆ ਹੋਇਆ ਆਲਰੇਡੀ ਉਹ ਗੁੱਡ ਹੈ, ਨਹੀਂ ਤੇ ਬਣਾਉਣਾ ਪੈਂਦਾ। ਉਹੀ ਬਿਲਕੁਲ ਜੀ। ਇੱਕ ਮੈਂ ਕਿਸੇ ਨਾਲ ਡਿਸਕਸ ਕਰਨ ਦਿਆ ਸਾਂ ਤੇ ਮੈਨੂੰ ਸਵਾਲ ਪੁੱਛਿਆ ਵੀ ਜਦੋਂ ਤੁਸੀਂ ਕਹਿੰਦੇ ਹੋ ਵੀ ਸਭ ਕੁਝ ਪਤਾ ਲੱਗ ਗਿਆ ਹੈ, ਸਮਝ ਆ ਗਈ ਹੈ ਹਰ ਇੱਕ ਚੀਜ਼ ਦੀ, ਜ਼ਿੰਦਗੀ ਫਿਰ ਬੋਰਿੰਗ ਹੋਣ ਲੱਗ ਪੈਂਦੀ ਹੈ, ਜ਼ਿੰਦਗੀ 'ਚ ਕੋਈ ਮਜ਼ਾ ਨਹੀਂ ਰਹਿੰਦਾ, ਕਿਉਂਕਿ ਇਮੋਸ਼ਨਸ ਦੇ ਨਾਲ ਹੀ ਇੱਕ ਮਜ਼ਾ ਹੈ। ਔਰ ਜਦੋਂ ਇਮੋਸ਼ਨਸ ਕੰਟਰੋਲ 'ਚ ਹੋ ਗਏ ਨੇ, ਜਾਂ ਬਹੁਤ ਸਾਰੇ ਇਹ ਸਮਝਣਗੇ ਵੀ ਇਮੋਸ਼ਨਸ ਖਤਮ ਹੋ ਗਏ ਨੇ, ਉਸ ਤੋਂ ਬਾਅਦ ਜ਼ਿੰਦਗੀ ਬੋਰਿੰਗ ਹੋ ਜਾਂਦੀ ਹੈ। ਉਹ ਜ਼ਿੰਦਗੀ 'ਚ ਕੁਛ ਐਕਸਾਈਟਮੈਂਟ ਨਹੀਂ ਰਹਿੰਦੀ, ਕੁਛ ਕਰਨ ਨੂੰ ਸਹੀ ਨਹੀਂ ਮਿਲਦਾ ਦਿਸਦਾ। ਇਸ ਬਾਰੇ ਤੁਸੀਂ ਕੀ ਕਹੋਗੇ? ਵੇਖੋ, ਪਹਿਲੀ ਗੱਲ ਤੇ ਇਹਦੇ ਵਿੱਚ ਇਹ ਵੇ ਵੀ ਜਿਹੜੇ ਇਹ ਗੱਲ ਕਹਿੰਦੇ ਨੇ ਉਹਨਾਂ ਨੂੰ ਪਤਾ ਵੀ ਹੈ ਵੀ ਕਿਹੜੀ ਸਿਚੁਏਸ਼ਨ ਨਾਲ ਕੰਪੇਅਰ ਕਰਦੇ ਨੇ ਆਪਣੀ ਕਰੰਟ ਸਿਚੁਏਸ਼ਨ ਨੂੰ। ਕੁਛ ਉਲਟਾ ਸਿੱਧਾ ਇਮੈਜਿਨ ਕੀਤਾ ਇੱਧਰੋਂ ਉੱਧਰੋਂ ਸੁਣ ਕੇ ਤੇ ਸੋਚਿਆ ਵੀ ਨਹੀਂ ਜੀ ਇਹ ਧਿਆਨ ਤੇ ਉਹਨਾਂ ਵਾਲੇ ਪਾਸੇ ਜਾਣ ਦੀ ਲੋੜ ਨਹੀਂ, ਜ਼ਿੰਦਗੀ ਬੋਰਿੰਗ ਹੈ। ਤੁਹਾਨੂੰ ਪਤਾ ਹੀ ਕੀ ਧਿਆਨ ਬਾਰੇ ਨਹੀਂ। ਪਰ ਹੁਣ ਜੇ ਸੁਣ ਕੇ ਤੁਸੀਂ ਇਹ ਵੇਖੋ ਵੀ ਇਮੋਸ਼ਨਸ ਤੁਹਾਡੇ ਬਹਾਨਾ ਹੈ ਨਾ, ਕੰਟਰੋਲ 'ਚ ਨੇ। ਸੁਣ ਕੇ ਪਹਿਲੀ ਗੱਲ ਤੇ ਪਤਾ ਇਹ ਲੱਗਦਾ ਵੀ ਸਾਰਾ ਕੁਝ ਛੱਡਣਾ ਪੈਣਾ ਹੈ। ਜੋ ਥੋੜਾ ਜਿਹਾ ਉਹਦਾ ਓਵਰਆਲ ਸਟਰਕਚਰ ਔਰ ਰਿਕੁਆਇਰਮੈਂਟ ਜੀ ਵਹਿੰਦੇ ਨੇ ਔਰ ਮਾੜਾ ਜਿਹਾ ਅੰਦਾਜ਼ਾ ਲੈਂਦੇ ਨੇ ਵੀ ਰਸਤਾ ਜਾਣ ਕਿੱਧਰ ਨੂੰ ਦਿਆ ਹੈ। ਤੇ ਜਿਵੇਂ ਉਹ ਬੰਜੀ ਜੰਪਿੰਗ ਤੋਂ ਜੰਪ ਕਰ ਲੱਗਿਆ, ਪਹਿਲਾਂ ਕਹਿੰਦੇ ਨੇ ਵੀ ਨਹੀਂ ਚੱਲੀਏ ਘਰ ਨੂੰ, ਕੋਈ ਫਾਇਦਾ ਨਹੀਂ। ਇਹ ਇੱਕ ਤਰ੍ਹਾਂ ਦੇ ਬਹਾਨੇ ਨੇ ਆਪਣੇ ਆਪ ਨੂੰ ਮਨਾਉਣ ਦੇ ਵੀ ਛੱਡੋ ਉਧਰ ਕੋਈ ਜਾਂਦਾ ਫਾਇਦਾ ਨਹੀਂ। ਇਹ ਸੈਟੀਸਫੈਕਸ਼ਨ ਆਪਣੇ ਆਪ ਨੂੰ ਦੇਣਾ ਚਾਹ ਰਹੇ ਨੇ, ਤੁਹਾਨੂੰ ਨਹੀਂ ਦੱਸਣ ਦਿਓ। ਉਹ ਤੁਹਾਨੂੰ ਨਹੀਂ ਕਹਿੰਦੇ ਵੀ ਇਹ ਬੋਰਿੰਗ ਰਸਤਾ, ਉਹ ਆਪਣੇ ਆਪ ਨਾਲ ਬੋਲਣ ਦੇ ਨੇ। ਸੁਣਨ ਤੁਸੀਂ ਦਿਓ ਖਲੋ ਕੇ ਬਸ ਸਾਹਮਣੇ। ਨਹੀਂ, ਇਹ ਤਾਂ ਬਿਲਕੁਲ ਗੱਲ ਹੈਗੀ ਹੈ। ਇਹ ਯੂਟਰਨ ਮਾਰਿਆ ਉਹਨਾਂ ਨੇ ਆਪ ਏ। ਉਹਨਾਂ ਨੂੰ ਉਹ ਚੀਜ਼ਾਂ ਮਤਲਬ
ਉਹ ਲੱਗੀਆਂ ਨਹੀਂ ਇਨਫ। ਔਰ ਇਹਦੇ ਕੁਝ ਹੋਰ ਵੀ ਰੀਜ਼ਨਸ ਨੇ। ਇਹਦੇ ਰੀਜ਼ਨਸ ਇਹ ਵੀ ਨੇ ਕਿ ਅਸਲ 'ਚ ਜੇ ਤੁਸੀਂ ਅਜੇ ਮਤਲਬ ਅਨਅਵੇਅਰਨੈਸ 'ਚ ਹੀ ਮਜ਼ਾ ਲੈ ਰਹੇ ਹੋ ਔਰ ਇਹਦੇ ਤੋਂ ਅੱਕਣ ਦਾ ਨਾਂ ਹੀ ਨਹੀਂ ਲੈਂਦੇ, ਤੇ ਫਿਰ ਤੁਹਾਡਾ ਇਹਦੇ 'ਚ ਟਾਈਮ ਜੇ 'ਚ ਤੁਸੀਂ ਗਲੋ ਇਹ 'ਚ ਹੀ ਹਾਂ ਰਹੋ। ਨਹੀਂ ਇਹ ਵੀ ਗੱਲ ਹੈਗੀ। ਬਹੁਤ ਸਾਰੇ ਲੋਕਾਂ ਨੂੰ ਮਜ਼ਾ ਆਉਂਦਾ ਹੈ ਜੋ ਚੱਲਣ ਦਿਆ ਉਹਨਾਂ ਦੀ ਜ਼ਿੰਦਗੀ ਦੇ ਵਿੱਚ। ਇੱਕ ਉਹਨਾਂ ਦਾ ਗੋਲਸ ਨੇ ਜਿਹੜੇ ਉਹਨਾਂ ਨੇ ਅਕੰਪਲਿਸ਼ ਕਰਨੇ ਨੇ, ਜੋ ਕਿ ਉਹਨਾਂ ਨੇ ਕ੍ਰੀਏਟ ਕੀਤੇ ਹੋਏ ਨੇ। ਨਹੀਂ ਅਸਲ 'ਚ ਤੇ ਹੈ ਤੇ ਇਹ ਝੂਠ ਹੈ, ਇਹ ਗੱਲ ਬਿਲਕੁਲ ਵੀ ਸੱਚ ਨਹੀਂ ਹੈਗੀ। ਜਿਹੜੇ ਬਹੁਤ ਲੋਕ ਮੈਂ ਇਹ ਵੀ ਕਹਿੰਦੇ ਸੁਣੇ ਨੇ ਵੀ ਜਿਹੜਾ ਧਿਆਨ ਵਗੈਰਾ ਹੈ ਨਾ ਇਹਦੇ ਵਿੱਚ ਤੁਸੀਂ ਮਤਲਬ ਸ਼ੁਰੂ 'ਚ ਤੁਸੀਂ ਆਪਣੀ ਜਵਾਨੀ 'ਚ ਜਾਂ ਸ਼ੁਰੂਆਤੀ ਉਮਰ 'ਚ ਇਸ ਪਾਸੇ ਨੂੰ ਨਾ ਜਾਓ, ਇਹਦੇ 'ਚ ਤੁਸੀਂ ਐਂਡ 'ਚ ਜਾਓ। ਕਿਉਂਕਿ ਸ਼ੁਰੂ ਦੇ ਵਿੱਚ ਜੇ ਤੁਸੀਂ ਜਾਂਦੇ ਹੋ ਫਿਰ ਤੁਹਾਡਾ ਦੁਨੀਆ ਤੋਂ ਮੋਹ ਮਾਇਆ ਤੋਂ ਮਨ ਉੱਠਣ ਲੱਗ ਜਾਂਦਾ ਹੈ ਤੇ ਫਿਰ ਜ਼ਿੰਦਗੀ ਤੁਹਾਡੀ ਰਹਿੰਦੀ ਨਹੀਂ ਗੀ। ਇਹ ਸਿਰੇ ਦੇ ਨਠੱਲੇ ਔਰ ਬੇਵਕੂਫ ਲੋਕ ਨੇ ਜਿਹੜੇ ਇਹ ਗੱਲ ਕਹਿੰਦੇ ਨੇ। ਇਹੋ ਜਿਹਾ ਕੁਛ ਵੀ ਨਹੀਂ ਹੁੰਦਾ। ਅਸਲ ਦੇ ਵਿੱਚ ਸੱਚਾਈ ਇਹ ਵੇ ਵੀ ਬੰਦੇ ਦੀ ਜਿਹੜੀ ਜੂਨ ਹੈ ਇਹ ਬਹੁਤ ਜ਼ਿਆਦਾ ਛੋਟੀ ਹੈ। ਬੰਦਾ ਹਜ਼ਾਰਾਂ ਜਨਮ ਇਸ ਜੂਨ ਦੇ ਵਿੱਚ ਬਿਤਾ ਦਿੰਦਾ ਅਵੇਅਰ ਹੋਣ ਤੋਂ ਪਹਿਲਾਂ। ਕੁਛ ਨੇ ਉਹ ਕੁਛ ਕੁ 100 'ਚ ਵੀ ਹੱਲ ਕੱਢ ਲੈਂਦੇ ਨੇ, ਪਰ ਜਿਹੜੇ ਹਜ਼ਾਰਾਂ ਜੂਨ ਬਿਤਾਉਣ ਤੋਂ ਜਨਮ ਬਿਤਾਉਣ ਤੋਂ ਬਾਅਦ ਐਂਡ ਆਫ ਦਾ ਡੇ ਜੇ ਵੇਖਿਆ ਜਾਵੇ ਤੇ ਇਨਸਾਨੀ ਮਨੁੱਖੀ ਜੂਨ ਦੇ ਵਿੱਚ ਇਹ ਜ਼ਿੰਦਗੀ ਬਹੁਤ ਛੋਟੀ ਹੈ। ਅਵੇਅਰ ਹੋਣ ਤੋਂ ਬਾਅਦ ਇੱਕ ਅੱਧੇ ਜਨਮ ਤੋਂ ਵੱਧ ਨਹੀਂ ਤੁਹਾਨੂੰ ਮਤਲਬ ਇਹ ਜੀਣ ਨੂੰ ਮੌਕਾ ਮਿਲਦਾ ਇਸ ਚੀਜ਼ ਨੂੰ। ਇੱਕ ਅੱਧਾ ਜਨਮ ਹੀ ਤੁਸੀਂ ਜੀ ਪਾਉਂਦੇ ਹੋ ਪੂਰੀ ਅਵੇਅਰਨੈਸ 'ਚ। ਪਰ ਇਸ ਚੀਜ਼ ਦੀ ਕੀ ਗਰੰਟੀ ਹੈ? ਇਹਨਾਂ ਦੀ ਗਰੰਟੀ ਇੱਦਾਂ ਹੈ ਵੀ ਜੇ ਤੁਸੀਂ ਇਸ ਚੀਜ਼ ਨੂੰ ਸਮਝਣਾ ਚਾਹੁੰਦੇ ਹੋ ਤੇ ਉਹਨਾਂ ਨੂੰ ਮਿਲੋ ਜਿਹੜੇ ਅਵੇਅਰ ਨੇ, ਜਿਹੜੇ ਗਿਆਨੀ ਧਿਆਨੀ, ਕੁਛ ਰਿਸ਼ੀ ਮੁਨੀ ਆਪਣੇ ਵੇਦਾਂ ਦੇ ਵਿੱਚ ਇਹ ਚੀਜ਼ਾਂ ਲਿਖੀਆਂ ਨੇ, ਜਿਨ੍ਹਾਂ ਨੇ ਆਪਣੇ ਜਨਮਾਂ ਦੇ ਅੱਗੇ ਪਿੱਛੇ ਜਾ ਕੇ ਵੇਖਿਆ, ਗਹਿਰੇ ਧਿਆਨ ਦੇ ਅਨੁਭਵ ਲਏ ਨੇ। ਔਰ ਇਹ ਚੀਜ਼ ਦੀ ਗਰੰਟੀ ਜੇ ਤੁਸੀਂ ਮੰਗਦੇ ਹੋ ਤੇ ਗਰੰਟੀ ਦੇਣ ਵਾਸਤੇ ਨਾ ਤਾਂ ਤੁਹਾਨੂੰ ਕੋਈ ਇੱਥੇ ਬੈਠਾ ਹੈ ਤੇ ਤੁਸੀਂ ਇਹ ਗੱਲ ਆ ਕੇ ਛੇੜਨ ਹੀ ਆਪ ਦੇ ਹੋ, ਤੇ ਇਹਦੇ ਜਵਾਬ ਜਿਹੜੇ ਮਿਲਦੇ ਨੇ ਤੁਹਾਨੂੰ ਜੇ ਗਰੰਟੀ ਯੋਗ ਨਹੀਂ ਲੱਗਦੇ ਤੁਸੀਂ ਲਓ ਹੀ ਨਾ, ਇਹ ਤੁਹਾਡੇ ਵਾਸਤੇ ਹੈ ਹੀ ਨਹੀਂ। ਤੁਸੀਂ ਇਸ ਰਸਤੇ ਤੁਰਨਾ ਹੀ ਕਿਉਂ ਜੇ ਤੁਹਾਨੂੰ ਇਹਦੀ ਗਰੰਟੀ ਚਾਹੀਦੀ ਹੈ? ਇਸ ਚੀਜ਼ ਦੀ ਕੋਈ ਗਰੰਟੀ ਨਹੀਂ ਹੈਗੀ। ਇਹਦੇ ਰਿਸਕ ਹੈ, ਬਹੁਤ ਜੋਖਿਮ ਹੈ ਤੁਹਾਡੇ ਵਾਸਤੇ। ਜਿਨ੍ਹਾਂ ਵਾਸਤੇ ਰਸਤਾ ਹੈ ਉਹਨਾਂ ਨੂੰ ਜੋਖਿਮ ਕਦੇ ਨਹੀਂ ਲੱਗਾ, ਤੇ ਜਿਹੜੇ ਗਰੰਟੀ ਮੰਗਦੇ ਨੇ ਉਹਨਾਂ ਵਾਸਤੇ ਜਵਾਬ ਇਹ ਵੇ ਕਿ ਬਹੁਤ ਰਿਸਕ ਵਾਲਾ ਰਸਤਾ ਹੈ, ਇੱਥੋਂ ਯੂਟਰ ਨਹੀਂ ਮਾਰ ਲਓ ਚੰਗਾ। ਇੱਥੇ ਫਿਰ ਉਹ ਵਾਲੇ ਆ ਜਾਂਦੇ ਨੇ ਜਿਹੜੇ ਕਹਿੰਦੇ ਨੇ ਵੀ ਉਸ ਤੋਂ ਬਾਅਦ ਜ਼ਿੰਦਗੀ ਬੋਰਿੰਗ ਹੋ ਜਾਂਦੀ ਹੈ। ਉਹਨਾਂ 'ਚੋਂ ਇੱਕ ਇਹ ਲੋਕ ਨੇ ਜਿਹੜੇ ਇਹ ਵੀ ਕਹਿ ਦਿੰਦੇ ਨੇ। ਚਲੋ ਮੰਨ ਲੈਂਦੇ ਹਾਂ ਕਿ ਬੋਰਿੰਗ ਨਹੀਂ ਹੁੰਦੀ, ਫਿਰ ਕੀ ਹੁੰਦਾ? ਜ਼ਿੰਦਗੀ ਅਸਲ ਦੇ ਵਿੱਚ ਤੁਹਾਨੂੰ ਜੀਣੀ ਹੀ ਅਵੇਅਰਨੈਸ ਤੋਂ ਬਾਅਦ ਹੁੰਦੀ ਹੈ। ਕੋਈ ਵੀ ਚੀਜ਼ ਮਤਲਬ ਤੁਹਾਡੇ ਤੇ ਹਾਵੀ ਹੋ ਹੀ ਨਹੀਂ ਸਕਦੀ ਹੈਗੀ। ਤੁਸੀਂ ਇੱਕ ਕਾਰ ਖਰੀਦਦੇ ਹੋ, ਤੁਹਾਨੂੰ ਲੱਗਦਾ ਵੀ ਕਾਰ ਅਸਲ ਦੇ ਵਿੱਚ ਬਹੁਤ ਵਧੀਆ ਚੀਜ਼ ਹੈ, ਮਜ਼ਾ ਆਏਗਾ ਚਲਾਉਣ 'ਚ। ਤੁਸੀਂ ਕਾਰ ਲੈਂਦੇ ਹੋ, ਬਾਅਦ 'ਚ ਰਿਲਾਈਜ਼ ਕਰਦੇ ਹੋ ਯਾਰ ਕੋਈ ਉਹੋ ਜਿਹੀ ਗੱਲ ਤਾਂ ਹੈ ਨਹੀਂ ਜਿਹਦੇ ਪਿੱਛੇ ਇੰਨੇ ਪੈਸੇ ਲਾਏ ਨੇ, ਅਗਲੀ ਵਾਰ ਤੁਸੀਂ ਉਨੀ ਮਹਿੰਗੀ ਗੱਡੀ ਨਹੀਂ ਲੈਂਦੇ। ਤੁਹਾਡਾ ਸ਼ੌਂਕ ਪੂਰਾ ਹੋ ਗਿਆ ਕਿਉਂਕਿ ਸ਼ਾਇਦ ਅਨਕੌਂਸ਼ੀਅਸਲੀ ਵੀ ਤੁਸੀਂ ਥੋੜ੍ਹੇ ਬਹੁਤ ਅਵੇਅਰ ਸੀਗੇ। ਪਰ ਜੇ ਤੁਸੀਂ ਕੁਛ ਲੋਕ ਨੇ ਵਾਰ-ਵਾਰ ਗੱਡੀਆਂ ਲਈ ਹੀ ਜਾਣ ਦੇ ਨਾਲ ਸ਼ੌਂਕ ਹੀ ਨਹੀਂ ਉਤਰਨ ਦਿਆ। ਉਹ ਕੀ ਚੀਜ਼ ਹੈ ਫਿਰ? ਉਹ ਸੁੱਤੇ ਹੋਏ ਨੇ ਜੇ ਇਸ ਹੱਦ ਤੱਕ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿਆ ਵੀ ਇਹਦੇ ਵਿੱਚ ਕੁਛ ਹੈਗਾ ਵੀ ਹੈ ਕਿ ਨਹੀਂ ਹੈਗਾ। ਬਸ ਪੈਸਾ ਲਾਈ ਜਾਂਦੇ ਨੇ, ਮਿਲਣ ਉਹਨਾਂ ਨੂੰ ਵਿੱਚੋਂ ਕੁਛ ਵੀ ਨਹੀਂ ਦਿਆ, ਹੈ ਉਹਦੇ ਵਿੱਚ ਕੁਛ ਵੀ ਨਹੀਂ ਗਾ। ਜਿਹੜੇ ਅਵੇਅਰ ਨੇ ਉਹ ਕਹਿੰਦੇ ਨੇ ਕੱਖ ਵੀ ਨਹੀਂ, ਉਹ ਕਹਿੰਦੇ ਨੇ ਵੀ ਕੁਛ ਹੈ। ਸਗੋਂ ਜਿਹੜਾ ਸੈਲਫ ਅਵੇਅਰ ਵੱਲ ਤੁਰਦਾ ਹੀ ਉਹ ਜਿਹੜਾ ਜ਼ਿੰਦਗੀ ਤੋਂ ਬੋਰ ਹੋ ਜੇ, ਸਗੋਂ ਸਾਰਾ ਕੁਝ ਕਰ ਕੁਰ ਤੇ ਦੇਖ ਲਿਆ, ਸਾਰਾ ਕੁਝ ਨਿਕੰਮਾ ਹੁੰਦਾ। ਪਹਿਲਾਂ ਮੈਂ ਉਹੀ ਗੱਲ ਕਰਦੇ ਹਾਂ ਕਿ ਉਹ ਕਿਸੇ ਭਾਲ 'ਚ ਬੰਦਾ ਅਵੇਅਰਨੈਸ ਨੂੰ ਅਚੀਵ ਕਰਕੇ ਹੀ ਹੁੰਦਾ ਹੈ, ਉੱਦਾਂ ਹੁੰਦਾ ਹੀ ਨਹੀਂਗਾ। ਹੁਣ ਤੈਨੂੰ ਹੈਗੀ ਹੈ ਅਵੇਅਰਨੈਸ, ਪਰ ਤੁਸੀਂ ਥੋੜੇ ਜਿਹੇ ਅਸਲ ਦੇ ਵਿੱਚ ਵੇਖ ਨਹੀਂ ਪਾ ਰਹੇ ਵੀ ਕਿੱਥੇ ਵੇ ਕਿਹਨੂੰ ਅਵੇਅਰਨੈਸ ਕਹਿੰਦੇ ਨੇ। ਨਹੀਂ ਤੇ ਤੁਸੀਂ ਬੋਰ ਹੋ ਹੀ ਨਹੀਂ ਪਾਉਂਦੇ। ਹਾਂ ਜ਼ਿੰਦਗੀ 'ਚੋਂ ਨਹੀਂ ਤੇ ਮਤਲਬ ਕਿ ਜਿਹੜੇ ਜ਼ਿੰਦਗੀ ਦੇ ਕੰਮ ਨੇ ਉੱਦਾਂ ਤੇ ਉਹ ਬੜੇ ਐਵੇਂ ਨਿਕੰਮੇ ਜਿਹੇ ਹੋ ਜਾਂਦੇ ਨੇ ਬਾਅਦ 'ਚ। ਬਿਲਕੁਲ ਨਿਕੰਮੇ ਹੀ ਹੋਣੇ ਨੇ, ਉਹਨਾਂ 'ਚ ਹੈ ਹੀ ਨਹੀਂ, ਰਸ ਨਹੀਂ ਹੈ ਉਹਨਾਂ 'ਚ। ਖੋਖਲਾਪੰਤੀ ਹੁੰਦੀ ਹੈ ਉਹਨਾਂ 'ਚ। ਜੇ ਤੁਹਾਨੂੰ ਰਸ ਦਿਸਣ ਦਿਆ ਹੈ, ਉਹ ਠੋਸਪਨ ਦਿਸਣ ਦਿਆ ਹੈ, ਇਹਦਾ ਮਤਲਬ ਤੁਸੀਂ ਇਹ ਸਮਝੋ ਵੀ ਤੁਸੀਂ ਆਪਣੇ ਅੰਦਰੋਂ ਇੰਨੇ ਜ਼ਿਆਦਾ ਖੋਖਲੇ ਹੋ ਵੀ ਤੁਹਾਨੂੰ ਇਹਨਾਂ 'ਚ ਵੀ ਕੁਝ ਦਿਸਣ ਦਿਆ। ਇਹ ਉਹ ਲੋਕ ਨੇ ਜਿਹੜੇ ਕਹਿੰਦੇ ਨੇ ਵੀ ਅਜੇ ਹੋਰ ਜੀਣਾ। ਉਹ ਅਜੇ ਹੁਣ ਇੱਥੇ ਤੁਸੀਂ ਕਹਿੰਦੇ ਵੀ ਵਿਚਾਰ ਕਿਉਂ ਚੱਲਦੇ ਨੇ, ਉਹਦਾ ਮਤਲਬ ਇਹੀ ਸੀ। ਉਹ ਵਿਚਾਰ ਅਸਲ ਦੇ ਵਿੱਚ ਤੁਹਾਨੂੰ ਮੈਚਿਓਰ ਬਣਾਉਂਦੇ ਨੇ। ਇਨਫ ਮੈਚਿਓਰਿਟੀ ਉਹਨਾਂ 'ਚ ਹੈ ਹੀ ਨਹੀਂ ਅਜੇ ਜਿਹੜੇ ਏਡਾ ਵੱਡਾ ਸਟੈਪ ਲੈ ਸਕਣ। ਤੁਸੀਂ ਜਾਨਵਰਾਂ ਨੂੰ ਨਹੀਂ ਕਹਿ ਸਕਦੇ, ਤੁਸੀਂ ਡਾਇਰੈਕਟ ਰੁੱਖਾਂ ਨੂੰ, ਪੇੜਾਂ ਨੂੰ, ਪੌਦਿਆਂ ਨੂੰ ਨਹੀਂ ਕਹਿ ਸਕਦੇ ਵੀ ਤੁਸੀਂ ਜਾਨਵਰਾਂ ਵਾਲੀ ਜੂਨ ਸਕਿਪ ਕਰਕੇ ਸਿੱਧਾ ਮਨੁੱਖੀ ਜੂਨ 'ਚ ਜਾਓ ਔਰ ਸਿੱਧਾ ਪਾਰ ਹੋ ਜਾਓ। ਅਜੇ ਟਾਈਮ ਲੱਗਣਾ, ਕੁਛ ਚੀਜ਼ਾਂ ਅਚੀਵ ਕਰਨੀਆਂ ਬਾਕੀ ਨੇ। ਉਹਨਾਂ ਲੋਕਾਂ ਦੀਆਂ ਅਚੀਵ ਕਰਨੀਆਂ ਬਾਕੀ ਹੈ ਜਿਹੜੇ ਇਹ ਗੱਲ ਕਹਿੰਦੇ ਨੇ, ਔਰ ਉਹਨਾਂ ਨੂੰ ਆਪਾਂ ਗਲਤ ਵੀ ਨਹੀਂ ਕਹਿ ਸਕਦੇ ਵੀ ਉਹ ਗਲਤ ਨੇ। ਹੁਣ ਗੱਲਾਂ ਸੁਣਨ ਨੂੰ ਤੁਹਾਨੂੰ ਲੱਗਣਗੀਆਂ ਵੀ ਸ਼ਾਇਦ ਉਹ ਪਤਾ ਨਹੀਂ ਬਹੁਤ ਗਲਤ ਨੇ, ਉਹ ਜਸਟ ਕੁਛ ਪੌੜੀਆਂ ਪਿੱਛੇ ਨੇ। ਇੱਕ ਟਾਈਮ ਆਉਣਾ ਉਹਨਾਂ ਨੇ ਵੀ ਆਉਣਾ ਉੱਥੇ। ਔਰ ਤੁਸੀਂ ਜਾਨਵਰਾਂ ਨੂੰ ਗਲਤ ਨਹੀਂ ਕਹਿ ਸਕਦੇ, ਉਹ ਆਪਣੀ ਯਾਤਰਾ 'ਚ ਨੇ, ਇਹ ਵੀ ਆਪਣੀ ਯਾਤਰਾ 'ਚ ਹੀ ਨੇ।
ਹਰ ਚੀਜ਼ ਦਾ ਅਕਾਲ ਪੁਰਖ ਨੇ ਸਾਈਕਲ ਬਣਾਇਆ, ਲੰਘਣਾ ਹੀ ਪੈਣਾ। ਇਹ ਸਾਈਕਲ ਹੈ, ਉਹਦੇ ਚੋਂ ਲੰਘ ਰਹੇ ਨੇ ਉਹ, ਅਜੇ ਉਹਨਾਂ ਦਾ ਟਾਈਮ ਨਹੀਂ ਆਇਆ ਵੀ ਉਹ ਚਾਹ ਕੇ ਵੀ ਉਸ ਪਾਸੇ ਨੂੰ ਨਹੀਂ ਵਧਣਾ ਚਾਹੁੰਦੇ। ਕੀ ਫਿਰ ਇੱਥੇ ਇੱਕ ਸਵਾਲ ਉੱਠਦਾ ਕਿ ਜਿਹੜਾ ਬੰਦਾ ਇਹ ਸਮਝ ਲੇ ਕਿ ਜੇ ਮੰਨ ਲਾ ਹੁਣ ਤੂੰ ਗਿਆ ਵੀ ਸੈਲਫ ਅਵੇਅਰ ਹੋ ਗਿਆ, ਉਹ ਹੁਣ ਜੇ ਇਸ ਚੀਜ਼ ਤੇ ਸੈਲਫ ਅਵੇਅਰ ਹੋ ਜੇ, ਜੇ ਮੰਨ ਲਾ ਤੂੰ ਕਿਹਾ ਵੀ ਇੱਕ ਬੰਦੇ ਨੇ ਕਿਹਾ ਵੀ ਮੈਨੂੰ ਅਵੇਅਰਨੈਸ ਬੜੀ ਬੋਰਿੰਗ ਲੱਗ ਰਹੀ ਹੈ, ਉਹ ਇਸ ਚੀਜ਼ ਤੇ ਅਵੇਅਰ ਹੋ ਗਿਆ ਕਿ ਮੈਨੂੰ ਹੁਣ ਇੱਕ ਵਾਰੀ ਜ਼ਿੰਦਗੀ ਦੇ ਮਜ਼ੇ ਲੈ ਲੈਣੇ ਚਾਹੀਦੇ ਨੇ, ਫਿਰ ਉਹਦੇ ਲਈ ਜ਼ਿੰਦਗੀ ਦੇ ਮਜ਼ੇ ਬਹੁਤ ਵਧੀਆ ਨੇ। ਨਹੀਂ, ਜੇ ਤੁਸੀਂ ਅਵੇਅਰ ਹੋ ਤੇ ਜ਼ਿੰਦਗੀ ਦੇ ਮਜ਼ੇ ਲੈਣ ਲਈ ਤੁਹਾਨੂੰ ਕੌਣ ਰੋਕਣ ਦਿਆ? ਇੱਥੇ ਮੈਂ ਥੋੜੀ ਹੋਰ ਇੱਕ ਕਰੈਕਸ਼ਨ ਕਰਾਂਗਾ। ਪਹਿਲੀ ਗੱਲ ਤੇ ਅਵੇਅਰਨੈਸ ਤੁਹਾਨੂੰ ਕਿਸੇ ਚੀਜ਼ ਤੋਂ ਰੋਕਦੀ ਨਹੀਂ ਹੈਗੀ। ਹਾਂ, ਰੋਕਦੀ, ਉਹ ਸਗੋਂ ਹੋਰ ਪ੍ਰਫੁੱਲਿਤ ਕਰਦੀ ਹੈ, ਹੋਰ ਪ੍ਰਫੁੱਲਿਤ ਕਰਦੀ ਹੈ। ਜਿਹੜੇ ਕੰਮ ਹੁਣ ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਇਹ ਚੀਜ਼ਾਂ ਜੇ ਹੋਰ ਕਰਨੀਆਂ ਚਾਹੁੰਦੇ ਆ ਜਾਂ ਐਕਸਾਈਟਮੈਂਟ ਨਹੀਂ ਰਹਿੰਦੀ, ਤੁਸੀਂ ਅਵੇਅਰ ਹੋਣ ਤੋਂ ਬਾਅਦ ਵੀ ਐਕਸਾਈਟਡ ਹੀ ਰਹਿਣਾ, ਉਹ ਨਹੀਂ ਤੁਹਾਡੀ ਖਤਮ ਹੋਣੀ। ਜਿਵੇਂ ਹੁਣ ਆਪਾਂ ਗੱਲ ਕਰਦੇ ਪਏ ਸੀ ਵੀ ਹਜ਼ਾਰਾਂ ਸਾਲਾਂ ਦਾ ਉਦੋਂ ਗ੍ਰਾਫ ਬਣਾਇਆ ਆਪਾਂ, ਵੀ ਆਪਾਂ ਕਿਹੜੇ ਗ੍ਰਾਫ 'ਚ ਕਿੱਥੇ ਸਟੈਂਡ ਕਰ ਰਹੇ ਹਾਂ, ਫਿਰ ਉਹਨੂੰ ਬੰਦਾ ਹੰਡਾਉਂਦਾ ਹੀ ਹੈ, ਫਿਰ ਆਪਣੇ ਆਪ ਨੂੰ ਸੈਲਫ ਅਵੇਅਰ ਕਹਿੰਦਾ, ਫਿਰ ਪ੍ਰਫੁੱਲਤ ਹੋ ਜਾਂਦਾ। ਹਾਂ ਫਿਰ ਖੁੱਲ ਕੇ ਜਿੰਦਾ ਤੇ ਫਿਰ ਉਹ ਨਾਲ ਹੀ ਛੇਤੀ ਤੋਂ ਛੇਤੀ ਉਹ ਚੀਜ਼ ਤੋਂ ਨਿਕਲ ਜਾਂਦਾ। ਇਹ ਚੀਜ਼ ਇੱਕ ਬਹੁਤ ਧਿਆਨ ਦੇ ਨਾਲ ਹੀ ਹੈ ਵੀ ਸੈਲਫ ਅਵੇਅਰਨੈਸ ਇੱਕ ਇਹੋ ਜਿਹੀ ਚੀਜ਼ ਹੈ ਵੀ ਜੇ ਤੁਸੀਂ ਜ਼ਿੰਦਗੀ 'ਚ ਕੁਝ ਚੀਜ਼ਾਂ ਨੂੰ ਲੈ ਕੇ ਐਕਸਾਈਟਿਡ ਹੋ ਤੇ ਉਹਨਾਂ ਨੂੰ ਅਸਲ 'ਚ ਤੁਸੀਂ ਪੂਰੇ ਫੋਕਸ ਨਾਲ ਨਹੀਂ ਕਰ ਪਾ ਰਹੇ। ਅਵੇਅਰਨੈਸ ਦਾ ਬਸ ਇੰਨਾ ਹੀ ਮਤਲਬ ਹੈ ਕਿ ਉਹ ਤੁਹਾਨੂੰ ਇੱਕ ਪੂਰੇ ਤਰੀਕੇ ਦੇ ਨਾਲ ਫੋਕਸ ਕਰਕੇ ਉਸ ਚੀਜ਼ ਵੱਲ ਨੂੰ ਮੂਵ ਹੋਣ 'ਚ ਜਾਂ ਉਸ ਚੀਜ਼ ਨੂੰ ਐਕਸਪੀਰੀਅੰਸ ਕਰਨ ਦੇ ਵਿੱਚ ਹੈਲਪ ਕਰਦੀ ਉਹ ਚੀਜ਼। ਉਹ ਜਿਹੜੀ ਚੀਜ਼ ਤੁਸੀਂ 10 ਵਾਰ ਕਰਕੇ ਮਜ਼ਾ ਲੈਣਾ ਹੈ, ਓਨਾ ਮਜ਼ਾ ਤੁਹਾਨੂੰ ਉਹ ਚੀਜ਼ ਇੱਕ ਵਾਰ ਕਰਕੇ ਮਿਲ ਸਕਦਾ। ਇਹ ਕਿਵੇਂ? ਹੁਣ ਜਿਹੜੇ ਤੁਹਾਡਾ ਬੰਦੇ ਧਿਆਨ ਨਹੀਂ ਹੁੰਦਾ ਉਸ ਚੀਜ਼, ਤੁਸੀਂ ਤੇ ਮਕੈਨੀਕਲ ਤਰੀਕੇ ਦੇ ਨਾਲ ਕਰਦੇ ਹੋ ਨਾ ਚੀਜ਼ਾਂ ਨੂੰ। ਠੀਕ ਹੈ। ਜੇ ਤੁਸੀਂ ਪੂਰੇ ਧਿਆਨ ਦੇ ਨਾਲ ਉਹਨੂੰ ਕਰ ਰਹੇ ਹੋ, ਜੇ ਔਰ ਪੂਰਾ ਧਿਆਨ ਦਾ ਮਤਲਬ ਹੁਣ ਸਾਰਿਆਂ ਨੇ ਅਲੱਗ-ਅਲੱਗ ਕੱਢਣਾ ਹੈ, ਪੂਰਾ ਜਿਵੇਂ ਲੁਤਫ ਉਠਾਉਂਦੇ ਹੋ ਚੀਜ਼ ਦਾ। ਹਾਂ, ਜੇ ਤੁਸੀਂ ਪੂਰੇ ਅਵੇਅਰ ਹੋ, ਤੁਸੀਂ ਮਤਲਬ ਸਹੀ ਗਲਤ ਵੇਖਣ ਦਾ ਹੋ। ਹਾਂ, ਨਹੀਂ ਇਹ ਚੀਜ਼ਾਂ ਇਹ ਗੱਲਾਂ ਸਹੀ ਗਲਤ ਨਹੀਂ, ਜਿਵੇਂ ਜਦੋਂ ਤੁਸੀਂ ਕਰ ਰਹੇ ਹੋ ਕੋਈ ਚੀਜ਼ ਪੂਰੇ ਮਜ਼ੇ 'ਚ ਕਰ ਰਹੇ ਹੋ, ਉਹ ਆਹੋ ਪੂਰਾ ਮਜ਼ਾ ਜਦੋਂ ਆ ਜਾਂਦਾ ਹੈ। 'ਚ ਹਾਂ, ਕਹਿੰਦੇ ਨਹੀਂ ਹੁੰਦੇ ਕਈ ਵਾਰੀ ਜੇ ਕੋਈ ਵੀ ਚੀਜ਼ ਪਹਿਲੀ ਵਾਰੀ ਕੀਤੀ ਯਾਦ ਰਹਿੰਦੀ, ਸੋ ਪਹਿਲੀ ਵਾਰੀ ਦਾ ਮਜ਼ਾ ਲੱਗ ਜਾਂਦਾ। ਐਗਜ਼ਾਮਪਲ ਇੱਕ ਫਿੱਟ ਹੋਵੇ, ਤੁਹਾਨੂੰ ਸ਼ਾਇਦ ਥੋੜਾ ਧਿਆਨ ਆਵੇ, ਮੂੰਹ ਤੇ ਆਪਾਂ ਮੱਖੀ ਬਹਿ ਜਾਂਦੀ ਹੈ ਤੇ ਉਹਨੂੰ ਉਡਾ ਦਿੰਦੇ ਆ ਤੇ ਉਹ ਹੱਥ ਆਪਣੇ ਚੁੱਕਿਆ ਹੁੰਦਾ, ਆਟੋਮੈਟਿਕ ਚੱਲਿਆ ਹੁੰਦਾ ਉਹ। ਤੇ ਜੇ ਕਿਤੇ ਹੱਥ ਆਟੋਮੈਟਿਕ ਆਪਾਂ ਆਪਣੇ ਆਪ ਚਲਾਈਏ, ਆਟੋਮੈਟਿਕ ਨਾ ਚਲਾਈਏ, ਉਹ ਅਵੇਅਰਨੈਸ ਹੈ। ਜਿਹੜਾ ਆਟੋਮੈਟਿਕ ਚੱਲਿਆ ਉਹ ਅਨਅਵੇਅਰਨੈਸ ਹੈ। ਇਹ ਥੋੜਾ ਜ਼ਿਆਦਾ ਕਲੀਅਰ ਹੈ। ਹਾਂ, ਸੋ ਇਹ ਇੱਕ ਐਗਜ਼ਾਮਪਲ ਦੇ ਨਾਲ ਚੀਜ਼ ਸਮਝਾ ਸਕਦੀ, ਨਹੀਂ ਤਾਂ ਉਦਾਂ ਦੇ ਕਈ ਮਤਲਬ ਕਰ ਲੈਣੇ ਹਰ ਇੱਕ ਨੇ। ਜਾਂ ਆਪਾਂ ਐਵੇਂ ਵੀ ਇਹ ਕਿਵੇਂ ਮਜ਼ਾ ਪੂਰਾ, ਜਿਵੇਂ ਮੰਨ ਲਓ ਜਿਵੇਂ ਹੁਣ ਉਹ ਕਹਿ ਰਿਹਾ ਕਿ ਪੂਰਾ ਫੋਕਸ ਹੋ ਗਏ। ਜਦੋਂ ਪਹਿਲੀ ਵਾਰੀ ਬੰਦਾ ਕੋਈ ਝੂੰਡਾ ਲੈਂਦਾ, ਆਪਾਂ ਬੀਸਟ ਲਿਆ ਸੀ, ਪਹਿਲੀ ਵਾਰੀ ਕਦੀ ਚੀਜ਼ ਨਹੀਂ ਕੀਤੀ ਸੀ, ਪੂਰੇ ਚਾਅ ਨਾਲ ਚੜ੍ਹਦੇ ਆ, ਪੂਰਾ ਮਜ਼ਾ ਲੈਂਦੇ ਆ। ਦੂਜੀ ਵਾਰੀ ਉਹ ਮਜ਼ਾ ਨਹੀਂ ਹੋਣਾ। ਹਾਂ, ਉਹ ਜਦੋਂ ਪੂਰੇ ਜੇ ਅਸੀਂ ਉਹੀ ਵੀ ਮਜ਼ਾ ਪੂਰਾ ਐਵੇਂ ਹੋਰ ਕਿਸੇ ਤਰੀਕੇ ਨਾਲ ਚੜੇ ਹੋਈਏ ਉੱਤੇ, ਜੇ ਡਰਦੇ ਹੋਈ ਜਾਂ ਕੁਛ ਵੀ, ਜਦੋਂ ਤੱਕ ਪੂਰਾ ਮਜ਼ਾ ਨਹੀਂ ਆ ਰਿਹਾ ਆਪਾਂ ਲੱਗੇ ਰਵਾਂਗੇ, ਜੋ ਆ ਗਿਆ ਫਿਰ ਕਹਾਂਗੇ ਇਹ ਤਾਂ ਚੀਜ਼ ਕਰ ਲਈ ਹੋਈ ਹੈ। ਬਿਲਕੁਲ, ਇਹ ਸਾਰੀ ਗੱਲ ਐਕਸਪਲੋਰੇਸ਼ਨ ਦੀ ਹੈ। ਹਾਂ, ਤੁਸੀਂ ਐਕਸਪਲੋਰ ਕਰਦੇ ਹੋ, ਜੇ ਤੁਹਾਡਾ ਧਿਆਨ ਨਹੀਂ ਹੈਗਾ ਤੁਸੀਂ ਐਕਸਪਲੋਰ ਇਨਕੰਪਲੀਟ ਕਰਦੇ ਹੋ ਚੀਜ਼ਾਂ ਨੂੰ। ਹਾਂ, ਐਕਸਪਲੋਰ ਫੁੱਲ ਕਰਨਾ ਚਾਹੀਦਾ, ਕਿਉਂਕਿ ਤੁਸੀਂ ਮੱਖੀ ਅਡਾਈ ਨਹੀਂ ਆਪਣੇ ਆਪ ਹੱਥ ਮਾਰ ਕੇ, ਉਹਦਾ ਆਪੇ ਉੱਡ ਗਈ, ਆਪੇ ਹੱਥ ਚੱਲ ਗਿਆ। ਮਸਲ ਮੈਮਰੀ ਵੀ ਕਹਿ ਦਿੰਦੇ ਨੇ ਇਹਨੂੰ ਬੜੀ ਹੁੰਦੀ ਹੈ, ਉਹ ਇੱਕ ਗਤੀ ਦੇ ਵਿੱਚ ਚੀਜ਼ ਬੰਦਾ ਸਿੱਖ ਗਿਆ ਹੁੰਦਾ ਉਹਨੂੰ ਕਰਨਾ। ਇੱਕ ਹੋਰ ਚੀਜ਼ ਮੇਰਾ ਸਵਾਲ ਇਹ ਥੋੜੀ ਆਪਣੇ ਸਾਈਡ ਤੇ ਜਾ ਰਿਹਾ ਸਵਾਲ। ਜਦੋਂ ਬੰਦਾ, ਵੈਸੇ ਤੇ ਇਹਦਾ ਆਨਸਰ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਮਤਲਬ ਜਦੋਂ ਬੰਦਾ ਇਹ ਚੀਜ਼ਾਂ ਨੂੰ ਤੁਰ ਪੈਂਦਾ ਜਾਂ ਉਹਨੂੰ ਮਜ਼ਾ ਆਉਣ ਲੱਗ ਪੈਂਦਾ, ਕਈ ਕਹਿੰਦੇ ਇੱਕ ਬੜਾ ਚੁੱਪ ਰਹਿਣਾ ਚਾਹੀਦਾ, ਕਿਸੇ ਨੂੰ ਦੱਸਣਾ ਨਹੀਂ ਚਾਹੀਦਾ, ਆਪਣੀ ਸ਼ਾਂਤੀ 'ਚ ਹੁੰਦਾ ਉਹ। ਪਰ ਕਈ ਕਹਿੰਦੇ ਨੇ ਆਪਣੇ ਜਿਵੇਂ ਜ਼ਿਆਦਾ ਤੱਕ ਧਾਰਮਿਕ ਲੋਕ ਇਹ ਕਹਿੰਦੇ ਵੀ ਜਿਹੜੀ ਵੀ ਚੀਜ਼ ਵੱਲ ਐਵੇਂ ਵੱਲ ਤੁਰੇ, ਚੁੱਪ ਚੁਪੀਤੇ ਤੁਰੋ, ਬੜੇ ਸ਼ਾਂਤੀ ਤੁਰੋ। ਪਰ ਜਦੋਂ ਉਹਦਾ ਪੂਰਾ ਫਲ ਮਿਲ ਗਿਆ ਕਿ ਉਹ ਫਲਾਉਣਾ ਨਹੀਂ ਚਾਹੀਦਾ ਕਿ ਆਪਣੇ ਕੋਲ ਹੀ ਰੱਖਣਾ ਚਾਹੀਦਾ। ਵੇਖੋ, ਇਹ ਨਾ ਅਲੱਗ-ਅਲੱਗ ਤਰੀਕੇ ਨੇ। ਜਦੋਂ ਤੁਸੀਂ ਮੈਡੀਟੇਸ਼ਨ ਵਾਲੇ ਪਾਸੇ ਨੂੰ ਤੁਰਦੇ ਹੋ, ਤੁਸੀਂ ਸਾਧਨਾ ਵਾਲੇ ਰਸਤੇ ਵੱਲ ਨੂੰ ਤੁਰਦੇ ਹੋ। ਹੁਣ ਤੁਸੀਂ ਨਾਮ ਸਿਮਰਨ ਜਦੋਂ ਜਪਦੇ ਹੋ ਤੇ ਤੁਹਾਨੂੰ ਇੰਨੀ ਟੈਕਨੀਕੈਲਿਟੀ ਉਹਦੀ ਕੋਈ ਇੰਨੀ ਜ਼ਿਆਦਾ ਡੂੰਘੀ ਨਹੀਂ ਪਤਾ ਹੁੰਦੀ ਵੀ ਇੱਥੋਂ ਹੁਣ ਸਾਨੂੰ ਕੀ ਮਹਿਸੂਸ ਕਰਨ ਨੂੰ ਮਿਲਣਾ। ਉਹ ਡਿਪੈਂਡ ਕਰਦਾ ਵੀ ਤੁਹਾਡੀ ਜ਼ਿੰਦਗੀ ਕਿਹੋ ਜਿਹੀ ਹੈ, ਤੁਹਾਡੀ ਬਿਰਤੀ ਕਿਹੋ ਜਿਹੀ ਹੈ, ਉਸ ਚੀਜ਼ ਦੀਆਂ ਉਸ ਤਰੀਕੇ ਦੇ ਨਾਲ ਤੁਹਾਨੂੰ ਚੀਜ਼ਾਂ ਮਹਿਸੂਸ ਹੁੰਦੀਆਂ ਨੇ। ਕਿਸੇ ਨੂੰ ਨਾ ਦੱਸਣ ਦਾ ਮਤਲਬ ਹੈ ਕਿ ਉਹ ਚੀਜ਼ ਨੂੰ ਆਪਣੇ ਅੰਦਰ ਸਮਾਈ ਰੱਖਣਾ, ਉਹਨੂੰ ਸਮਾਨ ਦੇ ਵਿੱਚ ਜਿਹੜੀ ਸਾਰੀ ਊਰਜਾ ਤੁਹਾਡੀ ਉਸ ਚੀਜ਼ ਨੂੰ ਅੰਦਰ ਸਮਾਨ ਤੇ ਲੱਗਦੀ ਹੈ, ਫਿਰ ਉਹਨੂੰ ਬੰਨ੍ਹ ਕੇ ਰੱਖਣ 'ਚ। ਤੇ ਉਹੀ ਤੁਹਾਡਾ ਇੱਕ ਇਕਲੌਤਾ ਮੀਨਸ ਆਫ ਫੋਕਸ ਹੈ ਜਿਹੜਾ ਤੁਸੀਂ ਯੂਜ਼ ਕਰਦੇ ਹੋ ਬਾਅਦ ਵਿੱਚ ਉਸ ਮੈਡੀਟੇਸ਼ਨ ਵੱਲ ਨੂੰ ਵਧਣ 'ਤੇ। ਮਤਲਬ ਤੁਹਾਨੂੰ ਕੋਈ ਟੈਕਨੀਕਲ ਪਰਸਪੈਕਟਿਵ ਨਹੀਂ ਉਹਦਾ ਪਤਾ ਵੀ ਤੁਸੀਂ ਕਿਵੇਂ ਉਸ ਸਟੇਟ ਨੂੰ ਅਚੀਵ ਕਰਨ ਦੇ ਹੋ। ਜੇ ਤੁਹਾਨੂੰ ਟੈਕਨੀਕਲ ਪਰਸਪੈਕਟਿਵ ਦਾ ਪਤਾ ਹੋਵੇ
ਤੇ ਫਿਰ ਤੁਸੀਂ ਰੌਲਾ ਨਹੀਂ ਪਾਉਣ ਜਾਓਗੇ, ਕਿਉਂਕਿ ਉਹ 'ਚ ਕੁਛ ਹੈ ਹੀ ਨਹੀਂ ਗਾ ਇਹੋ ਜਿਹਾ ਦੱਸਣ ਨੂੰ। ਰੌਲਾ ਪਾਉਣ ਜੋਗਾ ਉਹ 'ਚ ਰੌਲਾ ਪਾਉਣ ਜੋਗਾ ਕੱਖ ਨਹੀਂ ਹੈਗਾ। ਉਹ ਇੱਕ ਬਿਲਕੁਲ ਇੱਕ ਮਤਲਬ ਧਿਆਨ ਦੀ ਜਿਹੜੀ ਅਵਸਥਾ ਹੈ ਉਹਦੇ ਪਰਿਣਾਮ ਨੇ, ਜਾਂ ਉਹਨੂੰ ਮਹਿਸੂਸ ਤੁਸੀਂ ਕੀਤਾ ਹੈ। ਉਹ ਕੋਈ ਬਹੁਤ ਵੱਡੀ ਅਚੀਵਮੈਂਟ ਨਹੀਂ ਗੀ, ਉਹ ਤੁਹਾਡੀਆਂ ਇੰਦਰੀਆਂ ਹੀ ਨੇ, ਰਿੱਧੀਆਂ ਸਿੱਧੀਆਂ ਹੀ ਨੇ, ਉਹ ਜਪ ਤਪ ਦਾ ਨਤੀਜਾ ਹੈ। ਉਹ ਕੋਈ ਪ੍ਰਾਪਤੀ ਵੀ ਨਹੀਂ ਹੈਗੀ ਕੋਈ ਏਡੀ। ਜੇ ਤੁਸੀਂ ਮੰਨ ਲਓ ਵੀ ਇੱਥੇ ਬਹਿ ਕੇ ਸਰੀਰ ਆਪਣੀ ਚੋਂ ਆਤਮਾ ਬਾਹਰ ਕੱਢ ਲੈਂਦੇ ਹੋ, ਤੇ ਕੋਈ ਪ੍ਰਾਪਤੀ ਨਹੀਂ ਹੈਗੀ। ਇਹ ਜਸਟ ਇੱਕ ਮੈਡੀਟੇਸ਼ਨ ਦਾ ਸਕਿੱਲ ਹੈ। ਔਰ ਇਹ ਤੁਹਾਨੂੰ ਕਿਸੇ ਅਵੇਅਰਨੈਸ ਵਾਲੇ ਪਾਸੇ ਨੂੰ ਵੀ ਨਹੀਂ ਲਿਜਾਣ ਦਿਆ, ਜਸਟ ਤੁਹਾਨੂੰ ਥੋੜ੍ਹਾ ਜਿਹਾ ਉੱਧਰ ਨੂੰ ਇੰਪਰੂਵ ਕਰਦਾ, ਤੁਹਾਨੂੰ ਕੁਛ ਇਹੋ ਜਿਹੀਆਂ ਚੀਜ਼ਾਂ ਰਿਅਲਾਈਜ਼ ਕਰਨ ਲਈ ਮਦਦ ਕਰਦਾ ਹੈ ਵੀ ਜਿਹੜੀਆਂ ਤੁਸੀਂ ਸੋਚ ਕੇ ਆਪਣੇ ਆਪ ਨੂੰ ਹੋਰ ਕਲੀਅਰਲੀ ਵੇਖ ਪਾਉਂਦੇ ਹੋ। ਇਹ ਸਿਰਫ ਇੱਕ ਰਸਤੇ, ਇੱਕ ਟੂਲਸ ਨੇ। ਇਹਨਾਂ ਨੂੰ ਜਦੋਂ ਤੁਸੀਂ ਸ਼ੁਰੂ 'ਚ ਐਕਸਪੀਰੀਅੰਸ ਕਰਦੇ ਹੋ ਮੈਡੀਟੇਸ਼ਨ ਦੇ ਥਰੂ, ਮੈਡੀਟੇਸ਼ਨ ਇੱਕ ਵਿਧੀ, ਇੱਕ ਫਾਰਮੂਲਾ ਜਿਹਨੂੰ ਤੁਸੀਂ ਯੂਜ਼ ਕਰਦੇ ਹੋ, ਔਰ ਤੁਹਾਡਾ ਉਹ 'ਚ ਆਪਣਾ ਕੋਈ ਅੰਡਰਸਟੈਂਡਿੰਗ ਨਹੀਂ ਹੁੰਦੀ ਇੰਨੀ ਜ਼ਿਆਦਾ ਵੀ ਕਿਵੇਂ ਇਹ ਕੰਮ ਕਰ ਰਹੀ ਹੈ। ਤੁਸੀਂ ਉਹਨੂੰ ਜਦੋਂ ਪਹੁੰਚਦੇ ਹੋ ਉਸ ਸਟੇਟ ਦੇ ਵਿੱਚ, ਤੁਸੀਂ ਉਹਨੂੰ ਫੀਲ ਕਰਦੇ ਹੋ, ਤੇ ਤੁਸੀਂ ਅਚਾਨਕ ਇੱਕ ਚਮਤਕਾਰਕ ਇੱਕ ਅਹਿਸਾਸ ਮਹਿਸੂਸ ਕਰਦੇ ਹੋ ਵੀ ਆ ਵੀ ਹੋ ਸਕਦਾ। ਫਿਰ ਜਦੋਂ ਤੁਸੀਂ ਉਹਨੂੰ ਸਮੇਟਣ ਕਿਸੇ ਨੂੰ ਦੱਸ ਦਿੰਦੇ ਹੋ ਉਸੇ ਵੇਲੇ ਜਾ ਕੇ, ਤੇ ਤੁਸੀਂ ਜਿਹੜੇ ਜ਼ੋਰ ਜ਼ਾਰ ਲਾ ਕੇ ਉਸ ਪੁਆਇੰਟ 'ਤੇ ਫੋਕਸ ਕੀਤਾ ਹੁੰਦਾ, ਉਹ ਫਿਰ ਤੁਸੀਂ ਆਪਣੀ એનર્ਜੀ ਰਿਲੀਜ਼ ਕਰ ਦਿੰਦੇ ਹੋ। ਤੇ ਜੇ ਤੁਸੀਂ ਨਹੀਂ ਦੱਸਦੇ, ਆਪਣੇ ਆਪ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹੋ, ਅਸਲ ਦੇ ਵਿੱਚ ਤੁਹਾਡਾ ਸਾਰਾ ਧਿਆਨ ਜਿਹੜਾ ਹੈ ਉਸ ਚੀਜ਼ ਦੇ ਇਰਦ ਗਿਰਦ ਹੀ ਘੁੰਮਦਾ ਰਹਿੰਦਾ ਜਦੋਂ ਤੁਸੀਂ ਉਹਨੂੰ ਰੋਕਣ ਦੀ ਕੋਸ਼ਿਸ਼ 'ਚ ਲੱਗੇ ਰਹਿੰਦੇ ਹੋ, ਕਿਸੇ ਤੋਂ ਜਦੋਂ ਉਹਨੂੰ ਸ਼ਾਂਤੀ 'ਚ ਰੱਖਣ ਦੀ ਕੋਸ਼ਿਸ਼ ਕਰਦੇ ਹੋ। ਸੋ ਤੁਹਾਡੀ એનર્ਜੀ ਜਿਹੜੀ ਲੋਕਾਂ ਨੂੰ ਦੱਸਣ ਦੇ ਵਿੱਚ, ਜਾਂ ਜਿਹੜੀ એનર્ਜੀ ਤੁਹਾਡੀ ਮਤਲਬ ਐਵੇਂ ਇੱਧਰ ਉੱਧਰ ਸਪਰੈਡ ਹੋਣੀ ਹੈ ਫਾਲਤੂ 'ਚ, ਕਿਉਂਕਿ ਗੱਲ ਢਿੱਡ 'ਚ ਪਹੁੰਚਾਉਣੀ ਬਹੁਤ ਮੁਸ਼ਕਿਲ ਹੁੰਦੀ ਹੈ। ਤੇ ਜਦੋਂ ਤੁਸੀਂ ਕਿਸੇ ਇਹੋ ਜਿਹੀ ਗੱਲ ਨੂੰ ਢਿੱਡ 'ਚ ਪਹੁੰਚਾਉਂਦੇ ਹੋ, ਤਾਂ ਤੁਸੀਂ ਆਪਣੀ ਸਾਰੀ ਇੱਕ ਧਿਆਨ ਦੀ એનર્ਜੀ ਉਹਦੇ ਵੱਲ ਹੀ ਲਾਉਂਦੇ ਹੁੰਦੇ ਹੋ ਵੀ ਕਿਸੇ ਤਰੀਕੇ ਨੂੰ ਮੈਂ ਸ਼ਾਂਤ ਕਰਾਂ, ਆਪਣੇ ਆਪ ਨੂੰ ਸਮਝਾਵਾਂ। ਇੱਧਰ ਉੱਧਰ ਝਾਤੀਆਂ ਮਾਰਨ ਦੇ ਜਾਂ ਇੱਧਰ ਉੱਧਰ ਗੱਲਾਂ 'ਚ ਟਾਈਮ ਖਰਾਬ ਕਰਕੇ ਆਪਣੀ ਊਰਜਾ ਵੇਸਟ ਕਰਨ ਦੀ ਬਜਾਏ ਤੁਸੀਂ ਆਪਣੀ ਊਰਜਾ ਉਸ ਪਾਸੇ ਨੂੰ ਲਾਉਂਦੇ ਹੋ, ਤੇ ਉਹ ਚੀਜ਼ ਤੁਹਾਡੀ ਫਿਰ ਹੌਲੀ ਹੌਲੀ ਹੋਰ ਵੱਧਦੀ ਹੈ। ਇੱਕ ਸਟੇਟ 'ਤੇ ਪਹੁੰਚ ਕੇ ਤੁਸੀਂ ਉਹ ਸਾਰੀਆਂ ਚੀਜ਼ਾਂ ਸਮਝ ਜਾਂਦੇ ਹੋ, ਫਿਰ ਤੁਹਾਨੂੰ ਦੱਸਣ ਦੀ ਕਿਸੇ ਨੂੰ ਲੋੜ ਨਹੀਂ ਰਹਿੰਦੀ। ਫਿਰ ਜੇ ਤੁਸੀਂ ਦੱਸ ਵੀ ਦੇਵੋ ਤੇ ਉਹਦਾ ਕੋਈ ਮੈਟਰ ਨਹੀਂ ਹੈਗਾ। ਇਹ ਦੱਸਣ ਵਾਲੀ ਜਿਹੜੀ ਖੁਜਲੀ ਹੈ ਨਾ, ਇਹ ਬਿਲਕੁਲ ਇਨੀਸ਼ੀਅਲ ਸਟੇਜਾਂ ਦੀ ਹੈ। ਹਾਂ ਬਿਲਕੁਲ ਉਹੀ ਕਹਿ ਰਿਹਾ। ਉੱਥੇ ਜੇ ਤੁਸੀਂ ਭਾਂਡਣ ਲੱਗ ਗਏ, ਉੱਧਰ ਜਾ ਕੇ ਉਹਨਾਂ ਕੰਮਾਂ 'ਚ ਪੈ ਗਏ, ਤੇ ਫਿਰ ਇੱਧਰ ਦੇ ਜੋਗੇ ਤੇ ਤੁਸੀਂ ਨਹੀਂ ਬਚੋਗੇ। ਤੇ ਜਾਂ ਬਚੋਗੇ ਵੀ ਤੇ ਥੋੜੇ ਬਚੋਗੇ, ਫਿਰ ਘਟ ਜਾਏਗੀ। ਜਿਵੇਂ ਕਹਿੰਦੇ ਖਤਮ ਤਾਂ ਨਹੀਂ ਹੋਣ ਲੱਗੀ ਨਹੀਂ ਛੇਤੀ, ਮਾੜਾ ਮੋਟਾ ਤੁਹਾਨੂੰ ਰਹਿ ਹੀ ਜਾਂਦਾ ਪਤਾ ਵੀ ਕਿਵੇਂ ਕਰਨੀ ਹੈ, ਪਰ ਤੁਸੀਂ ਮਹਿਸੂਸ ਕਰਦੇ ਹੋ ਵੀ ਫਰਕ ਪੈ ਗਿਆ, ਅੱਗੇ ਨਾਲੋਂ ਘਟ ਗਈ ਹੈ। ਉਹ ਇਹ ਹੀ ਹੈ ਵੀ ਇਹ ਕੁਦਰਤੀ ਉਹ ਸਬੱਬ ਬਣਿਆ, ਤੁਸੀਂ ਉਹਦੇ 'ਚ ਉਤਰੇ ਹੋ। ਤੁਸੀਂ ਜ਼ੋਰ ਉਹਨੂੰ ਸਮਝਣ 'ਚ ਲਾਓ, ਉਹਨੂੰ ਆਪਣੇ ਅੰਦਰ ਸਮਾਨ 'ਚ ਲਾਓ, ਨਾ ਕਿ ਉਹਨੂੰ ਆਪਣੇ ਅੰਦਰ ਮਾੜਾ ਮੋਟਾ ਜਿਹੜਾ ਪੈਦਾ ਹੋਇਆ ਉਹਨੂੰ ਬਾਹਰ ਫੈਲਾ ਦਿਓ, ਸੁੱਟ ਦਿਓ। ਇਹ ਅਸਲ ਦੇ ਵਿੱਚ ਇਹ ਥੋੜ੍ਹਾ ਜਿਹਾ ਟੈਕਨੀਕਲ ਹੀ ਇਹ ਚੀਜ਼ ਅਸਲ ਦੇ ਵਿੱਚ, ਪਰ ਇਹ ਕੁਛ ਇਸ ਤਰੀਕਿਆਂ ਦੀ ਹੈ ਵੀ ਜਦੋਂ ਇਹਨੂੰ ਸਮਝਾਇਆ ਜਾਂਦਾ ਤਾਂ ਐਵੇਂ ਲੱਗਦਾ ਵੀ ਇਹਦੇ ਫਾਲਤੂ ਦੀ ਇੱਕ ਵਹਿਮ ਹੈ, ਐਵੇਂ ਦੀ ਕੋਈ ਗੱਲ ਨਹੀਂ ਹੈਗੀ ਵੀ ਔਰ ਨਹੀਂ ਵੀ ਹੈ, ਦੋਵੇਂ ਚੀਜ਼ਾਂ ਨੇ ਇਹਦੇ ਵਿੱਚ। ਇਹ ਤਾਂ ਕਰਕੇ ਹਮੇਸ਼ਾ ਇਸ ਚੀਜ਼ ਨੂੰ ਮਿਸ ਅੰਡਰਸਟੈਂਡਿੰਗ ਹੁੰਦੀ ਹੈ ਲੈ ਕੇ ਵੀ ਐਵੇਂ ਦੱਸਿਆ ਕੀ ਹੋ ਜਾਏਗਾ। ਹੁਣ ਇੱਕ ਹੋਰ, ਚਲੋ ਇਹ ਚੀਜ਼ ਦਾ ਪੂਰਾ ਪੱਖ ਸਾਫ਼ ਆ। ਜਦੋਂ ਬੰਦਾ ਧਿਆਨ ਲਾਉਂਦਾ ਜਾਂ ਕੁਛ ਕਰਦਾ, ਇੱਕ ਬੜਾ ਸ਼ੁਰੂਆਤੀ ਚੀਜ਼ਾਂ 'ਚ ਹੁੰਦਾ ਵੀ ਹੁਣ ਮੈਂ ਕਿੱਧਰ ਨੂੰ ਜਾਣਾ। ਜਿਵੇਂ ਮੰਨ ਲਓ ਤੁਸੀਂ ਐ ਬਹਿ ਗਏ ਆ, ਤੁਸੀਂ ਨਿਰਲੇਪ ਹੋਣ ਦੀ ਕੋਸ਼ਿਸ਼ ਕਰ ਰਹੇ ਆ, ਖਾਲੀ ਹੋਣ ਦੀ ਕੋਸ਼ਿਸ਼ ਕਰ ਰਹੇ ਆ। ਮੰਨ ਲਓ ਤੁਹਾਡੇ ਵਿੱਚ ਖਾਲੀਪਣਾ ਵੀ ਆ ਗਿਆ, ਉਸ ਤੋਂ ਬਾਅਦ ਵੀ ਕਈ ਵਾਰੀ ਸਵਾਲ ਉੱਠ ਜਾਂਦਾ ਵੀ ਹੁਣ ਖਾਲੀਪਣਾ ਥੋੜ੍ਹਾ ਚਿਰ ਲਈ ਆ ਗਿਆ, ਚਲੋ ਲੰਮੇ ਸਮੇਂ ਲਈ ਨਹੀਂ, 5 ਸਕਿੰਟਾਂ ਲਈ, 10 ਸਕਿੰਟਾਂ ਲਈ, 15-20 ਸਕਿੰਟਾਂ ਲਈ ਆ ਗਿਆ, ਉਸ ਤੋਂ ਗਾਂਹ ਕਿੱਧਰ ਜਾਣਾ, ਕਿਉਂਕਿ ਉਦੋਂ ਬੜਾ ਖਾਲੀਪਨ ਜਿਹਾ ਵੀ ਹੁੰਦਾ ਬੜਾ। ਹੁਣ ਇੱਥੇ ਇੱਕ ਗੁਰੂ ਦੀ ਜ਼ਰੂਰਤ ਪਏਗੀ ਬਿਲਕੁਲ, ਜਿਹੜਾ ਤੁਹਾਨੂੰ ਸਹੀ ਰਸਤੇ 'ਤੇ ਗਾਈਡ ਕਰ ਸਕੇ ਕਿ ਮਤਲਬ ਤੁਸੀਂ ਕਿਸ ਤਰੀਕੇ ਨਾਲ ਐਕਸਪੀਰੀਅੰਸ ਕਰਨਾ ਇਹਨਾਂ ਚੀਜ਼ਾਂ ਨੂੰ। ਉਹ ਤੁਹਾਨੂੰ ਇੱਕ ਤਰੀਕੇ ਨਾਲ ਮੈਡੀਟੇਸ਼ਨ ਵਾਲੇ ਪਾਸੇ ਤੋਰਦਾ ਹੈ, ਉਹ ਤੁਹਾਨੂੰ ਗਾਈਡ ਕਰਦਾ ਸਟੈਪ ਬਾਏ ਸਟੈਪ ਕਿ ਤੁਸੀਂ ਆਹ ਐਕਸਪੀਰੀਅੰਸ ਵੀ ਕਰੋਗੇ, ਆਹ ਐਕਸਪੀਰੀਅੰਸ ਵੀ ਕਰੋਗੇ। ਉਹ ਫਿਰ ਤੁਹਾਨੂੰ ਦੱਸਦਾ ਵੀ ਹੈ ਕਿ ਇਹ ਐਕਸਪੀਰੀਅੰਸ ਹੋਣੇ ਨੇ ਤੇ ਤੁਸੀਂ ਇਹਨਾਂ ਨੂੰ ਕਿਵੇਂ ਦੇਖ ਪਾਉਣਾ ਹੈ। ਥੋਟਲੈਸਨੈਸ ਸਿਰਫ ਇੱਕ ਆਨੰਦ ਦੀ ਸਟੇਟ ਹੈ। ਉਹ ਸਟੇਟ ਤੁਸੀਂ 24 ਘੰਟੇ ਥੋਟਲੈਸਨੈਸ ਦੇ ਵਿੱਚ ਹੀ ਨਹੀਂ ਬੈਠੇ ਰਹਿੰਦੇ। ਹਾਂ, ਨਹੀਂ ਬੈਠੇ ਰਹਿੰਦੇ। ਤੁਸੀਂ ਆਪਣਾ ਜੋ ਚਾਹੁੰਦੇ ਹੋ ਕਰਦੇ ਹੋ, ਜੋ ਦਿਲ ਕਰਦਾ ਸੋਚਦੇ ਹੋ। ਥੋਟਲੈਸਨੈਸ ਸਿਰਫ ਤੁਹਾਨੂੰ ਇੱਕ ਤੁਹਾਡੀ ਅਚੀਵਮੈਂਟ ਹੈ, ਜਿਹੜੀ ਬਾਅਦ ਵਿੱਚ ਤੁਹਾਨੂੰ ਕੇਪੇਬਲ ਬਣਾਉਂਦੀ ਹੈ ਆਪਣੇ ਅਕੋਰਡਿੰਗ ਚੱਲਣ ਦੀ, ਨਾ ਕਿ ਆਟੋਮੈਟਿਕਲੀ ਜੋ ਜਿਵੇਂ ਦਾ ਤੁਸੀਂ ਨੈਚੁਰਲੀ ਚੱਲ ਰਹੇ ਹੋ। ਹੁਣ ਜਿਵੇਂ ਜਾਨਵਰ ਚੱਲ ਰਹੇ ਨੇ, ਉਹ ਕੁਛ ਆਪਣੇ ਆਪ ਨਹੀਂ ਕਰ ਰਹੇ, ਉਹ ਬਸ ਜਿਵੇਂ ਦਾ ਉਹਨਾਂ ਨੂੰ ਕੁਦਰਤ ਨੇ ਜੋ ਚ ਫੀਡ ਕੀਤਾ ਆ ਉਹਦੇ ਹਿਸਾਬ ਨਾਲ ਚੱਲਣ ਦੇ ਨੇ। ਬੰਦਾ ਪਰਮਾਤਮਾ ਹੁੰਦਾ ਹੀ ਉਦੋਂ ਹੈ
ਜਦੋਂ ਇੰਨਾ ਅਵੇਅਰ ਔਰ ਕੌਨਸ਼ੀਅਸ ਹੋ ਜਾਏ ਵੀ ਸਾਰਾ ਕੁਝ ਆਪਣਾ ਆਪਣੇ ਹਿਸਾਬ ਨਾਲ ਕਰਨ ਲੱਗ ਜਾਏ, ਆਪਣੀਆਂ ਹਰ ਇੱਕ ਆਪਣੇ ਇਮੋਸ਼ਨ। ਸਰਬਜੀਤ ਸਿੰਘ ਜੀ ਦੇ ਹੁਕਮ ਦੇ ਵਿੱਚ ਇਹ ਵੀ ਆਉਂਦਾ ਹੈ ਵੀ ਜਿਹੜਾ ਕ੍ਰੋਧ ਹੈ ਜਾਂ ਲੋਭ ਹੈ, ਇਹ ਇੱਕ ਘੋੜੇ ਨੇ। ਹੁਣ ਘੋੜੇ ਨੂੰ ਜਾਂ ਤੁਸੀਂ ਆਪਣੇ ਤੇ ਸਵਾਰ ਕਰ ਸਕਦੇ ਹੋ, ਤੇ ਜਾਂ ਤੁਸੀਂ ਘੋੜੇ ਤੇ ਸਵਾਰ ਹੋ ਸਕਦੇ ਹੋ। ਤੁਸੀਂ ਵੇਖ ਲਓ ਕੀ ਚੂਜ਼ ਕਰਨਾ। ਇਹ ਸਤਿਗੁਰਾਂ ਨੇ ਬਹੁਤ ਇੰਪੋਰਟੈਂਟ ਗੱਲ ਕਹੀ ਹੈ। ਸੋ ਇਹਨਾਂ ਚੀਜ਼ਾਂ ਨੂੰ ਆਪਣੇ ਤੇ ਸਵਾਰ ਹੋਣ ਦੀ ਬਜਾਏ ਇਹਨਾਂ ਦੇ ਉੱਤੇ ਸਵਾਰ ਹੋ ਜਾਣਾ ਹੀ ਇੱਕ ਅਵੇਅਰਨੈਸ ਹੈ। ਤੇ ਫਿਰ ਤੁਸੀਂ ਕੇਪੇਬਲ ਹੋ ਜਾਂਦੇ ਹੋ ਹਰ ਇੱਕ ਚੀਜ਼ ਦੇ ਵਿੱਚ, ਹਰ ਇੱਕ ਚੀਜ਼ ਆਪ ਮੈਨੂਅਲੀ ਕਰਨ ਦੇ ਕੇਪੇਬਲ ਹੋ ਜਾਂਦੇ ਹੋ। ਆਪਣੇ ਹਿਸਾਬ ਦੇ ਨਾਲ ਜ਼ਿੰਦਗੀ ਜੀਂਦੇ ਹੋ। ਉਹਦੇ ਲਈ ਫਿਰ ਇੱਕ ਦਾ ਜਨਮ ਹੀ ਕਹਿੰਦੇ ਨੇ ਕਾਫੀ ਹੁੰਦਾ। ਔਰ ਜਿਹੜੀ ਉਹ ਤੁਸੀਂ ਬਾਅਦ ਦੇ ਰਸਤੇ ਦੀ ਗੱਲ ਕਰਦੇ ਹੋ, ਮੋਸਟਲੀ ਲੋਕ ਜਦੋਂ ਪਹਿਲੀ ਦੂਜੀ ਵਾਰ ਜਾਂ ਇਨੀਸ਼ੀਅਲ ਸਟੇਜਾਂ ਦੇ ਵਿੱਚ ਥੋਟਲੈਸਨੈਸ ਨੂੰ ਐਕਸਪੀਰੀਅੰਸ ਕਰਦੇ ਨੇ, ਅਤੇ ਉਹਨਾਂ ਨੂੰ ਇੱਕ ਬਹੁਤ ਹੋਲੋਨੈਸ ਫੀਲ ਹੁੰਦੀ ਹੈ, ਕਿਉਂਕਿ ਇੰਨੇ ਚਿਰ ਦੇ ਦਿਮਾਗ ਕਦੀ ਚੱਲਣੋਂ ਰੁਕੇ ਨਹੀਂ ਉਹਨਾਂ ਦਾ। 24 ਘੰਟੇ ਚੱਲਦਾ ਹੀ ਰਹਿੰਦਾ। ਅਚਾਨਕ ਜਦੋਂ ਰੁਕਦਾ ਹੈ ਤਾਂ ਇੱਕ ਹੈਰਾਨੀ ਹੁੰਦੀ ਹੈ, ਇੱਕ ਡਰ ਵੀ ਲੱਗਦਾ ਕਿ ਪਤਾ ਨਹੀਂ ਕੀ ਹੋ ਗਿਆ, ਤੇ ਕਦੀ ਮਹਿਸੂਸ ਨਹੀਂ ਕੀਤਾ ਸੀ, ਕਦੇ ਮਰਨ ਤੇ ਨਹੀਂ ਲੱਗੇ, ਮਰ ਤੇ ਨਹੀਂ ਚੱਲੇ। ਇਹੋ ਜਿਹੇ ਖਿਆਲ ਆਉਣ ਲੱਗ ਜਾਂਦੇ ਨੇ, ਪਤਾ ਨਹੀਂ ਇਸ ਤੋਂ ਅੱਗੇ ਕੀ ਹੋਣਾ। ਇਹ ਸਭ ਇੱਕ ਮਤਲਬ ਇੱਕ ਡਰ ਹੀ ਹੈ, ਜਾਂ ਇੱਕ ਨਵੀਂ ਅਨਐਕਸਪੀਰੀਅੰਸ ਚੀਜ਼ ਅਚਾਨਕ ਆਪਣੇ ਦੇ ਨਾਲ ਹੋਈ ਹੈ, ਅਤੇ ਉਹਦੇ ਇਹ ਮਤਲਬ ਪੋਸੀਬਲ ਰਿਜ਼ਲਟਸ ਨੇ। ਸੋ 1-2 ਵਾਰ ਤੋਂ ਬਾਅਦ ਤੁਹਾਨੂੰ ਸਮਝ ਆ ਜਾਂਦੀ ਹੈ ਵੀ ਇਹਦੇ ਵਿੱਚ ਕੁਛ ਡਰਨ ਵਾਲੀ ਚੀਜ਼ ਨਹੀਂ ਗੀ, ਇੱਕ ਨੋਰਮਲ ਸਿਚੁਏਸ਼ਨ ਹੀ ਹੈ। ਇਹਦੇ ਲਈ ਸਿਰਫ ਇੰਨਾ ਹੀ ਵੀ ਤੁਸੀਂ ਥੋੜ੍ਹਾ ਜਿਹਾ ਵੇਟ ਕਰੋ, 2-4 ਵਾਰ ਹੋਰ ਟਰਾਈ ਕਰੋ, ਉਹਨੂੰ ਹੌਲੀ ਹੌਲੀ ਦੇਖਣ ਦੀ ਕੋਸ਼ਿਸ਼ ਕਰੋ, ਹੈ ਉਹ 'ਚ ਕੁਛ ਵੀ ਨਹੀਂ, ਬਿਲਕੁਲ ਸਹੀ ਹੈ। ਇੱਕ ਗੁਰੂ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਗੁਰੂ ਤੁਹਾਨੂੰ ਵੱਧ ਤੋਂ ਵੱਧ ਇੱਕ ਇਹ ਯਕੀਨ ਹੀ ਦਿਵਾਉਂਦਾ ਹੈ, ਇੱਕ ਇਹ ਆਸ਼ਵਾਸਨ ਹੀ ਦਿਵਾਉਂਦਾ ਹੈ ਕਿ ਇਹ ਕੋਈ ਇਹੋ ਜਿਹੀ ਡਰਨ ਯੋਗ ਚੀਜ਼ ਨਹੀਂ ਹੈਗੀ। ਇਹ ਸਿਰਫ ਤੁਹਾਡੇ ਲਈ ਬ੍ਰੈਂਡ ਨਿਊ ਹੈ, ਨਵੀਂ ਹੈ, ਇਸ ਕਰਕੇ ਤੁਹਾਨੂੰ ਮਹਿਸੂਸ ਹੁੰਦਾ। ਤੁਸੀਂ ਸਿਰਫ ਘਬਰਾਉਂਦੇ ਹੋ, ਇਹਦੇ ਵਿੱਚ ਡਰਨ ਯੋਗ ਕੁਛ ਹੈ ਨਹੀਂ ਗਾ। ਵੈਸੇ ਤੁਸੀਂ ਹਨੇਰੇ 'ਚ ਜਾਣ ਤੋਂ ਡਰਦੇ ਹੋ, ਹਨੇਰੇ 'ਚ ਕੱਖ ਵੀ ਨਹੀਂ ਹੁੰਦਾ, ਅਤੇ ਕੀ ਤੁਹਾਨੂੰ ਸਿਆਣਾ ਸਲਾਹ ਦੇਗਾ? ਇਹੀ ਕਹੇਗਾ ਨਾ ਵੀ ਕੋਈ ਨਹੀਂ, ਮਾੜਾ ਜਿਹਾ ਹੌਸਲਾ ਰੱਖੋ, ਔਰ ਅੱਗੇ ਵਧੋ, ਔਰ ਵੇਖੋ ਕੁਛ ਨਹੀਂ ਗਾ। ਤੁਸੀਂ ਅੱਗੇ ਵੱਧਦੇ ਹੋ, ਵੇਖਦੇ ਹੋ, ਕੁਛ ਵੀ ਨਹੀਂ ਹੁੰਦਾ, ਔਰ ਦੁਬਾਰਾ ਫਿਰ ਤੁਸੀਂ ਗੁਜ਼ਰ ਜਾਣਾ, ਦੁਬਾਰਾ ਉੱਥੋਂ ਤੁਸੀਂ ਲੰਘਣਾ ਨਹੀਂ। ਜੇ ਲੰਘਣਾ ਵੀ ਤੁਹਾਨੂੰ ਪਤਾ ਰਸਤੇ ਦਾ, ਤੁਸੀਂ ਦੁਬਾਰਾ ਡਰਨਾ ਨਹੀਂ ਗਾ। ਬਸ ਇੰਨਾ ਹੀ ਦੱਸਣਾ ਗੁਰੂ ਨੇ। ਬਿਲਕੁਲ। ਬਾਕੀ ਤੁਸੀਂ ਆਪ ਵੇਖਣਾ ਸਾਰਾ ਕੁਛ। ਗੁਰੂ ਤਾਂ ਸਿਰਫ ਤੁਹਾਨੂੰ ਇੱਕ ਗਾਈਡਲਾਈਨ ਦੇ ਸਕਦਾ ਮਾੜੀ ਜੀ। ਸੋ ਅੱਜ ਆਪਾਂ ਇੰਨੀਆਂ ਕੁ ਸੂਚਨਾਵਾਂ ਦੇ ਨਾਲ ਹੀ ਇੱਥੇ ਸਮਾਪਤੀ ਕਰਦੇ ਹਾਂ। ਸਾਰਿਆਂ ਦਾ ਅੱਜ ਇੱਥੇ ਇਕੱਤਰਿਤ ਹੋਣ ਲਈ ਬਹੁਤ ਬਹੁਤ ਧੰਨਵਾਦ। ਆਪਾਂ ਫਿਰ ਹਾਜ਼ਰ ਹੋਵਾਂਗੇ ਹੋਰ ਵਿਸ਼ਿਆਂ 'ਤੇ ਚਰਚਾ ਕਰਨ ਲਈ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।